ਤਿਸ ਨਾ ਜਾਣਈ, ਦਿੱਤੇ ਕਹੋ ਲਪਟਾਏ। ਨਾਨਕ ਪੂਰਬ ਲਿਖਿਆ ਕਮਾਵਣਾ, ਅਵਰ ਨਾ ਕਰਨਾ ਜਾਏ। ਮਹਲਾ ਤੀਜਾ। ਸਤਿਗੁਰ ਮਿਲਿਆ ਸਦਾ ਸੁਖ, ਜਿਸਨੋ ਆਪੇ ਮਿਲੇ ਸੋਏ। ਸੁਖੈ ਇਹੋ ਵਿਵੇਕ ਹੈ, ਅੰਤਰ ਨਿਰਮਲ ਹੋਏ। ਅਗਿਆਨ ਕਾ ਭ੍ਰਮ ਕਟਿਐ, ਗਿਆਨ ਪ੍ਰਾਪਤ ਹੋਏ। ਨਾਨਕ ਏਕੋ ਨਦਰੀ ਆਇਆ, ਜਹ ਦੇਖਾ ਤੈ ਸੋਏ। ਪੌੜੀ। ਸਚੈ ਤਖਤ ਰਚਾਇਆ, ਬੈਸਣ ਕੋ ਜਾਈ। ਸਭ ਕੁਛ ਆਪੇ ਆਪ ਹੈ, ਗੁਰ ਸ਼ਬਦ ਸੁਣਾਏ। ਆਪੇ ਕੁਦਰਤ ਸਾਜੀਅਨ, ਕਰ ਮਹਿਲ ਸਰਾਈ। ਚੰਦ ਸੂਰਜ ਦੋਇ ਚਾਨਣੇ, ਪੂਰੀ ਬੰਤ ਬਣਾਈ। ਆਪੇ ਵੇਖੈ ਸੁਣੇ ਆਪ, ਗੁਰ ਸ਼ਬਦ ਧਿਆਈ। ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੇ ਨਾਇ ਰਹਾਉ ਸਲੋਕ। ਕਬੀਰ ਮਹਿੰਦੀ ਕਰ ਕੈ ਘਾਲਿਆ, ਆਪ ਪਿਸਾਹੇ ਪਿਸਾਏ। ਤੈਸਾ ਬਾਤ ਨਾ ਪੁੱਛੀਆਂ, ਕਬਹੂ ਨਾ ਲਾਈ ਪਾਏ। ਮਹਲਾ ਤੀਜਾ। ਨਾਨਕ ਮਹਿੰਦੀ ਕਰ ਕੈ ਰਖਿਆ, ਸੋ ਸੋ ਨਦਰ ਕਰੇ। ਆਪੇ ਪੀਸੈ ਆਪੇ ਘਸੈ, ਆਪੇ ਹੀ ਲਾਇ ਲਏ। ਇਹੋ ਪਿਰਮ ਪਿਆਲਾ ਖਸਮ ਕਾ, ਜੈ ਪਾਵੈ ਤੈ ਦੇ। ਪੌੜੀ। ਵੇਖੀ ਸਿਸ਼ਟ ਉਪਾਇ ਨਾ, ਸਭ ਹੁਕਮ ਆਵੈ ਜਾਇ ਸਮਾਹੀ। ਆਪੇ ਵੇਖ ਵਿਗਸਦਾ, ਦੂਜਾ ਕੋ ਨਾਹੀ। ਜਾਉ ਭਾਵੈ ਤੋ ਰਖ ਤੂ, ਗੁਰ ਸ਼ਬਦ ਬੁਝਾਹੀ। ਸਭਨਾ ਤੇਰਾ ਜੋਰ ਹੈ, ਜੋ ਪਾਵੈ ਤਿਵੇਂ ਚਲਾਹੀ। ਤੁਧ ਜਿਵੜ ਮੈਂ ਨਾਹਿ ਕੋ, ਕਿਸ ਆਖ ਸੁਣਾਈ। ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਸਲੋਕ ਮਹਲਾ ਤੀਜਾ। ਭਰਮ ਭੁਲਾਈ ਸਭ ਜਗ ਫਿਰੀ, ਫਾਵੀ ਹੋਈ ਭਾਲ। ਸੋ ਸਹੁ ਸ਼ਾਂਤ ਨ ਦੇਵਈ, ਕਿਆ ਚੱਲੈ ਤਿਸ ਨਾਲ। ਗੁਰ ਪ੍ਰਸਾਦੀ ਹਰਿ ਧਿਆਈਐ, ਅੰਤਰ ਰਖੀਐ ਉਰ ਧਾਰ। ਨਾਨਕ ਘਰ ਬੈਠਿਆ ਸੋ ਪਾਇਆ, ਜਾ ਕਿਰਪਾ ਕੀਤੀ ਕਰਤਾਰ। ਮਹਲਾ ਤੀਜਾ। ਧੰਦਾ ਤਾਵਤ ਦਿਨ ਗਿਆ, ਰਹਿਣ ਗਵਾਈ ਸੋਏ। ਕੂੜ ਬੋਲ ਵੇਖਾਇਆ, ਮਨ ਮੁ ਚੱਲਿਆ ਰੋਏ। ਸਿਰੈ ਉਪਰ ਜਮ ਡੰਡ ਹੈ, ਦੂਜੈ ਭਾਏ ਪਤ ਖੋਏ। ਹਰਿ ਨਾਮ ਕਦੇ ਨਾ ਚੇਤਿਓ, ਫਿਰ ਆਵਣ ਜਾਣਾ ਹੋਏ। ਗੁਰ ਪ੍ਰਸਾਦੀ ਹਰਿ ਮਨ ਵਸੈ, ਜਮ ਡੰਡ ਨ ਲਾਗੈ ਕੋਇ। ਨਾਨਕ ਸਹਿਜੇ ਮਿਲ ਹੈ, ਕਰਮ ਪ੍ਰਾਪਤ ਹੋਏ। ਪੌੜੀ। ਇੱਕ ਆਪਣੀ ਸਿਫਤੀ ਲਾਏ ਅੰਦੇ ਸਤਿਗੁਰ ਮਤੀ। ਇਕ ਨਾ ਨੋ ਨਾ ਬਖਸ਼ਿਆਨ, ਅਸਤਰ ਸਤੀ। ਪੌਣ ਪਾਣੀ ਬੈ ਸੰਤਰ, ਹੁਕਮ ਕਰਹਿ ਭਗਤੀ। ਇਹ ਨਾ ਨੋ ਪਉ ਅਗਲਾ, ਪੂਰੀ ਬਣਤ ਬਣਤੀ। ਸਭ ਇੱਕ ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੇ ਨਾਈ। ਸਲੋਕ। ਕਬੀਰ ਕਸੌਟੀ ਰਾਮ ਕੀ, ਝੂਠਾ ਟਿਕੈ ਨ ਕੋਇ। ਰਾਮ ਕਸੌਟੀ ਸੋ ਸਹੈ, ਜੋ ਮਰ ਜੀਵਾ ਹੋਏ। ਮਹਲਾ ਤੀਜਾ। ਕਿਉ ਕਰੇ ਮਨ ਮਾਰੀਐ, ਕਿਉ ਕਰ ਮ੍ਰਿਤਕ ਹੋਏ।
ਕਹਿਆ ਸ਼ਬਦ ਨਾ ਮਾਨਈ ਹਉ ਮੈਂ ਛੱਡੈ ਨਾ ਕੋਈ। ਗੁਰ ਪ੍ਰਸਾਦੀ ਹਉ ਮੈਂ ਛੁਟੈ ਜੀਵਨ ਮੁਕਤ ਸੋ ਹੋਏ। ਨਾਨਕ ਜਿਸਨੋ ਬਖਸ਼ੇ ਤਿਸ ਮਿਲੈ ਤਿਸ ਬਿਗੜ ਨ ਲਾਗੈ ਕੋਇ। ਮਹੱਲਾ ਤੀਜਾ। ਜੀਵਤ ਮਰਨਾ ਸਭ ਕੋ ਕਹੈ ਜੀਵਨ ਮੁਕਤ ਕਿਉ ਹੋਏ। ਭੈ ਕਾ ਸੰਜਮ ਜੇ ਕਰੇ ਦਾਰੂ ਪਾਉ ਲਾਏ। ਅੰਦਨ ਗੁਣ ਗਾਵੈ ਸੁਖ ਸਹਿਜੇ ਬਿਗ ਪਉਜਲ ਨਾਮ ਤਰੇ। ਨਾਨਕ ਗੁਰਮੁਖ ਪਾਈਐ ਜਾ ਕੋ ਨਰ ਕਰੇ ਪੌੜੀ। ਦੂਜਾ ਭਾਉ ਰਚਾਇਨ ਤ੍ਰੈ ਗੁਣ ਵਰਤਾਰਾ। ਬ੍ਰਹਮਾ ਵਿਸ਼ਨੂੰ ਮਹੇਸ਼ ਉਪਾਇਨ ਹੁਕਮ ਕਮਾਵਨ ਕਾਰ। ਪੰਡਤ ਪੜਦੇ ਜੋਤ ਕੀ ਨਾ ਬੂਝੈ ਵਿਚਾਰਾ। ਸਭ ਕੁਛ ਤੇਰਾ ਖੇਲ ਹੈ ਸੱਚ ਸਿਰਜਣਹਾਰਾ। ਜਿਸ ਭਾਵੈ ਤਿਸ ਬਖਸ਼ ਲਹੈ ਸੱਚ ਸ਼ਬਦ ਸਮਾਈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੇ ਨਾਈ। ਸ਼ਲੋਕ ਮਹੱਲਾ ਤੀਜਾ। ਮਨ ਕਾ ਝੂਠਾ ਝੂਠ ਕਮਾਵੈ ਮਾਇਆ ਨੋ ਫਿਰੈ ਤਪਾ ਸਦਾਵੈ। ਭਰਮੈ ਭੂਲਾ ਸਭ ਤੀਰਥ ਗਹੈ ਔ ਤਪਾ ਕੈਸੇ ਪਰਮਗਤ ਲਹੈ। ਗੁਰ ਪ੍ਰਸਾਦੀ ਕੋ ਸੱਚ ਕਮਾਵੈ ਨਾਨਕ ਸੋ ਤਪਾ ਮੁਖੰਤਰ ਪਾਵੈ। ਮਹੱਲਾ ਤੀਜਾ। ਸੋ ਤਪਾ ਜੇ ਇਹ ਤਪ ਘਾਲੇ ਸਤਿਗੁਰ ਨੋ ਮਿਲੈ ਸ਼ਬਦ ਸਮਾਲੇ। ਸਤਿਗੁਰ ਕੀ ਸੇਵਾ ਇਹੋ ਤਪ ਪਰਵਾਨ। ਨਾਨਕ ਸੋ ਤਪਾ ਦਰਗਹਿ ਪਾਵੈ ਮਾਨ ਪੌੜੀ। ਰਾਤ ਦਿਨ ਸਿਉ ਪਾਇਨ ਸੰਸਾਰ ਕੀ ਵਰਤਣ। ਗੁਰਮਤੀ ਕਟ ਚਾਨਣਾ ਆ ਨੇਰ ਬਿਨਾਸਣ। ਹੁਕਮੇ ਹੀ ਸਭ ਸਾਜੀਅਨ ਰਵਿਆ ਸਭ ਵਨ ਤ੍ਰਿਣਾ। ਸਭ ਕਿਸ ਆਪੇ ਆਪ ਹੈ ਗੁਰਮੁਖ ਸਦਾ ਹਰਿ ਭਾਣਾ। ਸਭ ਦੇਹੀ ਸੋਜੀ ਪਈ ਸੱਚਾ ਆਪ ਬੁਝਾਈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੇ ਨਾਈ। ਸ਼ਲੋਕ ਮਹੱਲਾ ਤੀਜਾ। ਅਭਿਆਗਤ ਇਹ ਨਾ ਆਖੀਨ ਜਿਨ ਕੇ ਚਿਤ ਮੈਂ ਭਰਮ। ਤਿਸ ਦਾ ਦਿੱਤਾ ਨਾਨਕਾ ਤੇ ਹੋ ਜਿਆ ਧਰਮ। ਅਭੈ ਨਿਰੰਜਨ ਪਰਮ ਪਦ ਤਾ ਕਾ ਭੂਖਾ ਹੋਏ। ਤਿਸ ਕਾ ਭੋਜਨ ਨਾਨਕਾ ਵਿਰਲਾ ਪਾਏ ਕੋਇ। ਮਹੱਲਾ ਤੀਜਾ। ਅਭਿਆਗਤ ਇਹ ਨਾ ਆਖੀਨ ਜੇ ਭਰ ਕਰ ਭੋਜਨ ਕਰੇਨ। ਉਦਰੈ ਕਾਰਣ ਆਪਣੇ ਬਹਿਲੇ ਪੇਹ ਕਰੇਨ। ਅਭਿਆਗਤ ਸੇ ਹੀ ਨਾਨਕਾ ਜੇ ਆਤਮ ਗੌਣ ਕਰੇਨ। ਭਾ ਲਹਿਣ ਸੋ ਆਪਣਾ ਨਿ ਕਰਹਿਨ ਕਰੇਨ ਪੌੜੀ। ਅੰਬਰ ਧਤ ਵਿਛੋੜਿਆਨ ਵਿੱਚ ਸੱਚਾ ਅਸਰਾਓ। ਘਰ ਦਾ ਸਭੋ ਸੱਚ ਹੈ ਜਿਸ ਵਿੱਚ ਸੱਚਾ ਨਾਉ। ਸਭ ਸੱਚਾ ਹੁਕਮ ਵਰਤਦਾ ਗੁਰਮੁਖ ਸੱਚ ਸਮਾਉ। ਸੱਚਾ ਆਪ ਤਖ ਸੱਚਾ ਬੈ ਸੱਚਾ ਕਰੇ ਨਿਆਉ। ਸਭ ਸੱਚੋ ਸੱਚ ਵਰਤਦਾ ਗੁਰਮੁਖ ਅਲਖ ਲਖਾਈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੇ ਨਾਇ। ਸ਼ਲੋਕ ਮਹੱਲਾ ਤੀਜਾ। ਰਹਿਣਾ ਰਮਾਏ ਅਨੰਤ ਹੈ ਕੂੜੀ ਆਵੈ ਜਾਏ। ਪਾਣੈ ਚੱਲੈ ਆਪਣੈ ਬਹੁਤੀ ਲੈ ਸਜਾਏ। ਰਹਿਣਾ ਹਰ ਮੈਂ ਸਭ ਕਿਛ ਹੈ ਕਰਮੀ ਪੱਲੇ ਪਾਏ। ਨਾਨਕ ਨੌ ਨਿਧ ਪਾਈਐ ਜੇ ਚੱਲੈ ਤਿਸੈ ਰਜਾਏ। ਮਹੱਲਾ ਤੀਜਾ। ਸਹਿਜੇ ਸਤਿਗੁਰ ਨਾ ਸੇਵਿਓ ਵਿੱਚ ਹਉ ਮੈਂ ਜਨਮ ਬਿਨਾਸ਼। ਰਸਨਾ ਰਸਨਾ ਚਖਿਓ ਕਮਲ ਨਾ ਹੋਇਓ ਪਰਗਾਸ। ਬੇਖਾਦੀ ਮਨ ਮੁਖ ਮੁਆ ਮਾਇਆ ਮੋਹ ਵਿਨਾਸ਼। ਇਕ ਹਜ਼ਾਰ ਕੇ ਨਾਮ ਵਿਣ ਤ੍ਰਿਗ ਜੀਵਨ ਤ੍ਰਿਗ ਵਾਸ।
ਜਾ ਆਪੇ ਨਦਰ ਕਰੇ ਪ੍ਰਭ ਸੱਚਾ, ਤਾ ਹੋਵੇ ਦਾਸਨ ਦਾਸ। ਤਾ ਅੰਦਿਨ ਸੇਵਾ ਕਰੇ ਸਤਿਗੁਰੂ ਕੀ, ਕਹਵੇ ਨ ਛੋੜੈ ਪਾਸ। ਜੋ ਜਲ ਮੈਂ ਕਮਲ ਅਲਿਪ ਤੋ ਵਰਤੈ, ਤਿਉ ਵਿੱਚੇ ਗਿਰਹਿ ਉਦਾਸ। ਜਨ ਨਾਨਕ ਕਰੇ ਕਰਾਇਆ ਸਭ ਕੋ, ਜੋ ਪਾਵੈ ਤਿਵ ਹਰ ਗੁਣ ਤਾਸ। ਪੌੜੀ 36 ਜੁਗ ਗੁਬਾਸਾ, ਆਪੇ ਗਣਤ ਕੀਨੀ। ਆਪੇ ਸਿਸ਼ਟ ਸਭ ਸਾਜਨ, ਆਪ ਮਤ ਦੀਨੀ। ਸਿਮਰ ਸਾਜ ਸਾਜਨ, ਪਾਪਨ ਗਣਤ ਗਣੀਨੀ। ਜਿਸ ਬੁਝਾਏ ਸੋ ਬੁਝਸੀ, ਸੱਚਾ ਸ਼ਬਦ ਪਤੀਨੀ। ਸਭ ਆਪੇ ਆਪ ਵਰਤਦਾ, ਆਪੇ ਬਖਸ਼ ਮਿਲਾਏ। ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਸ਼ਲੋਕ ਮਹਲਾ ਤੀਜਾ। ਇਹ ਤਨ ਸਭੋ ਰਤ ਹੈ, ਰਤ ਬਿਨ ਤਨ ਨ ਹੋਏ। ਜੋ ਸ਼ਹਿ ਰਤੇ ਆਪਣੇ, ਤਿਨ ਤਨ ਲੋਭ ਰਤ ਨ ਹੋਏ। ਭੈ ਪੈ ਤਨ ਖੀਣ ਹੋਏ, ਲੋਭ ਰਤ ਵਿੱਚੋਂ ਜਾਏ। ਜੋ ਬੈਸੰਤਰ ਧਾਤ ਸੁਧ ਹੋਏ, ਤਿਉ ਹਰ ਕਾ ਭਾਉ ਦੁਰਮਤ ਮੈਲ ਗਵਾਏ। ਨਾਨਕ ਤੇਜਨ ਸੋਹਣੇ, ਜੋ ਰਤੇ ਰੰਗ ਲਾਏ। ਮਹੱਲਾ ਤੀਜਾ। ਰਾਮ ਕਲੀ ਰਾਮ ਮਨ ਵਸਿਆ, ਤਾ ਬਣਿਆ ਸਿੰਗਾਰ। ਗੁਰ ਕਾ ਸ਼ਬਦ ਕਮਲ ਬਿਗਸਿਆ, ਤਾ ਸੌਪਿਆ ਭਗਤ ਭੰਡਾਰ। ਭਰਮ ਗਿਆ ਤਾ ਜਾਗਿਆ, ਚੁਕਾ ਅਗਿਆਨ ਅੰਧਾਰ। ਤਿਸਨੋ ਰੂਹ ਪਤ ਅਗਲਾ, ਜਿਸਰ ਨਾਲ ਪਿਆਰ। ਸਦਾ ਰਵੈ ਪਿਰ ਆਪਣਾ, ਸੋਭਾਵੰਤੀ ਨਾਰ। ਮਨਮੁਖ ਸਿੰਗਾਰ ਨਾ ਜਾਣੀ, ਜਾਸਨ ਜਨਮ ਸਵਿਹਾਰ। ਬਿਨ ਹਰ ਭਗਤੀ ਸ਼ਿਗਾਰ ਕਰੈ, ਨੇ ਜੰਮੈ ਹੋਏ ਖੁਆਰ। ਸਹਿਸਾ ਰਹਿ ਵੇ ਸੋਭ ਨਾ ਪਾਏ, ਨੀ ਅੱਗੇ ਜੇ ਕਰੇ ਜਾਣੈ ਕਰਤਾਰ। ਨਾਨਕ ਸੱਚਾ ਏਕ ਹੈ, ਦੋਹ ਵਿੱਚ ਹੈ ਸੰਸਾਰ। ਚੰਗਾ ਮੰਦੇ ਆਪ ਲਾਏ, ਸੋ ਕਰਨ ਜੇ ਆਪ ਕਰਾਏ ਕਰਤਾਰ। ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸ਼ਾਂਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ, ਬਿਨ ਕਰਮਾ ਪਾਇਆ ਨਾ ਜਾਏ। ਅੰਤਰ ਲੋਭ ਵਿਕਾਰ ਹੈ, ਦੂਜੈ ਪਾਏ ਖੁਆਏ। ਤਿਨ ਜੰਮਣ ਮਰਨ ਨਾ ਚੁਕਈ, ਹਉਮੈ ਵਿੱਚ ਦੁਖ ਪਾਏ। ਜਿਨੀ ਸਤਿਗੁਰ ਸਿਉ ਚਿਤ ਲਾਇਆ, ਸੋ ਖਾਲੀ ਕੋਈ ਨਾਏ। ਤਿਨ ਜਮ ਕੀ ਤਲਬ ਨਾ ਹੋਵੇ, ਨਾ ਹੋਏ ਦੁਖ ਸਹਾਏ। ਨਾਨਕ ਗੁਰਮੁਖ ਉਬਰੇ, ਸੱਚਾ ਸ਼ਬਦ ਸਮਾਹੇ। ਪੌੜੀ ਆਪ ਅਲਿਵਸਾ ਰਹਿ, ਔਰ ਧੰਦਾ ਸਭ ਤਹਾਵੈ। ਆਪ ਨੇਚਰਾ ਚੱਲ ਹੈ, ਔਰ ਆਵੈ ਜਾਵੈ। ਸਦਾ ਸਦਾ ਹਰ ਧਿਆਈਐ, ਗੁਰਮੁਖ ਸੁਖ ਪਾਵੈ। ਨਿਜ ਕਰ ਵਾਸਾ ਪਾਈਐ, ਸਾ ਸਿਵ ਸਮਾਵੈ। ਸੱਚਾ ਗਹਿਰ ਗੰਭੀਰ ਹੈ, ਉਹ ਸ਼ਬਦ ਬੁਝਾਈ। ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਸ਼ਲੋਕ ਮਹੱਲਾ ਤੀਜਾ। ਸੱਚਾ ਨਾਮ ਧਿਆਏ ਤੂੰ, ਸਭ ਵਰਤੈ ਸੱਚ। ਨਾਨਕ ਹੁਕਮੈ ਜੋ ਬੁਝੈ, ਸੋ ਫਲ ਪਾਹੇ ਸੱਚ। ਕਤਨੀ ਬਦਨੀ ਕਰਤਾ ਫਿਰੈ, ਹੁਕਮ ਨ ਬੂਝੈ ਸੱਚ। ਨਾਨਕ ਹਰਿ ਕਾ ਭਾਣਾ ਮੰਨੇ, ਸੋ ਭਗਤ ਹੋਏ ਬਿਨ ਮੰਨੇ। ਕਛ ਨੀ ਕਛ। ਮਹੱਲਾ ਤੀਜਾ। ਮਨ ਕੋ ਬੋਲ ਨਾ ਜਾਣਨੀ, ਉਹਨਾਂ ਅੰਦਰ ਕਾਮ ਕ੍ਰੋਧ ਅਹੰਕਾਰ। ਓਏ ਤਾਉ ਕਥਉ ਨਾ ਜਾਣਨੀ, ਉਹਨੇ ਅੰਤਰ ਲੋਭ ਵਿਕਾਰ। ਓਏ ਆਪਣੇ ਸੁਆਏ ਆਏ ਬਹਿ ਗੱਲਾਂ ਕਰੈ, ਉਹਨਾਂ ਮਾਰੇ ਜਮ ਜੰਦਾਰ। ਅੱਗੇ ਦਰਗਹਿ ਲੇਖੈ ਮੰਗਿਆ, ਮਾਰ ਖੁਆਰ। ਕੀਚੈ ਕੂੜਿਆਰ, ਇਹ ਕੂੜੈ ਕੀ ਮਲ ਕਿਉ ਉਤਰੈ। ਕੋਈ ਕੱਢੋ ਇਹੋ ਵਿਚਾਰ। ਸਤਿਗੁਰੂ ਦਾ ਤਾ ਨਾਮ ਦਿੜਾਏ, ਸਭ ਕਿਲਵੇ ਕੱਟਣ ਹਾਰ। ਨਾਮ ਜਪੇ ਨਾ ਮੋਹ ਆਰਾਧੇ, ਤੇ ਜਨ ਕੋ ਕਰੋ ਸਭ ਨਮਸਕਾਰ। ਮਲ ਕੂੜੀ ਨਾਮ ਉਤਾਰਿਆ, ਜਪ ਨਾਮ ਵਾ ਸਚਿਆਰ। ਜਦ ਨਾਨਕ ਜਿਸ ਦੇ ਚਲਤਾ ਹੈ, ਸੋ ਜੀਵੋ ਦੇਵਨ ਹਾਰ। ਪੌੜੀ ਤੁਧ ਜੇਵੜ ਦਾਤਾ ਨਾਹੀਂ, ਕਿਸ ਆਖ ਸੁਣਾਈਐ। ਗੁਰ ਪ੍ਰਸਾਦੀ ਪਾਏ, ਜਿਤੋ ਹਉਮੈ ਜਾਈਐ। ਰਸ ਕਾ ਸਾਦਾ ਬਹਾਰਾ, ਸੱਚੀ ਵਡਿਆਈਐ। ਜਿਸਨੋ ਬਖਸ਼ੇ ਤਿਸ ਦੇ, ਆਪ ਲੈ ਮਿਲਾਈਐ। ਕਾਟੇ ਅੰਤਰ ਅੰਮ੍ਰਿਤ ਰਖਿਓ ਨ, ਗੁਰਮੁਖ ਕਿਸੈ ਪਿਆਈ। ਵਾਹ ਵਾਹ ਸੱਚੇ ਪਾਤਸ਼ਾਹ,
ਤੂੰ ਸੱਚੀ ਨਾਈ। ਲੋਕ ਮਹੱਲਾ ਤੀਜਾ। ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ ਨ। ਜੇ ਸਤਿਗੁਰ ਭਾਵੇ ਸੋ ਮੰਨ ਲੈਨ, ਸਈ ਕਰਮ ਕਰੇ ਨ। ਜਾਏ ਪੁੱਛੋ ਸਿਮਰਤ ਸਾਸਤ ਬਿਆਸ, ਸੁਖ ਨਾਰਦ ਬਚਨ ਸਭ ਸ੍ਰਿਸ਼ਟ ਕਰੇ ਨ। ਸੱਚੇ ਲਾਏ ਸੱਚ ਲਗੇ, ਸਦਾ ਸੱਚ ਸੰਭਾਲੇ ਨ। ਨਾਨਕ ਆਏ ਸੇ ਪ੍ਰਵਾਨ ਭਏ, ਜੇ ਸਗਲੇ ਕੁਲ ਡੋ ਤਾਰੇ ਨ। ਮਹੱਲਾ ਤੀਜਾ। ਗੁਰੂ ਜਿਨਾ ਕਾ ਅੰਧਲਾ, ਸਿੱਖ ਭੀ ਅੰਧੇ ਕਰਮ ਕਰੇ ਨ। ਓਏ ਭਾਣੇ ਚੱਲਣ ਆਪਣੇ, ਨਿਤ ਨਿਤ ਝੂਠੋ ਝੂਠ ਬੋਲੇ ਨ। ਕੂੜ ਕੁਸਤ ਕਮਾਵੰਦੇ, ਪਰ ਨਿੰਦਾ ਸਦਾ ਕਰੇ ਨ। ਓਏ ਆਪ ਡੁੱਬੇ ਪਰ ਨਿੰਦਕਾਂ, ਸਗਲੇ ਕੁਲ ਡੋਬੇ ਨ। ਨਾਨਕ ਜਿਤ ਓਏ ਲਾਏ ਤਿਤ ਲਗੇ, ਓਏ ਬਪੜੇ ਕਿਆ ਕਰੇ ਨ ਪੌੜੀ। ਸਭ ਨਦਰੀ ਅੰਦਰ ਰੱਖਦਾ, ਜੇਤੀ ਸ੍ਰਿਸ਼ਟ ਸਭ ਕੀਤੀ। ਇਕ ਕੂੜ ਕੁਸਤ ਲਾਇਨ, ਮਨਮੁਖ ਵਿਗੁਤੀ। ਗੁਰਮੁਖ ਸਦਾ ਧਿਆਈਐ, ਅੰਦਰ ਹਰ ਪ੍ਰੀਤੀ। ਜਿਨ ਕੋ ਪੋਤੇ ਪੁੰਨ ਹੈ, ਤਿਨ ਬਾਤ ਸਪੀਤੀ। ਨਾਨਕ ਨਾਮ ਧਿਆਈਐ, ਸਚ ਸਿਫਤ ਸਨਾਈ। ਵਾਹੋ ਵਾਹੋ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਸ਼ਲੋਕ ਮਹੱਲਾ ਪਹਿਲਾ। ਸਤੀ ਭਾਵ ਕਰ ਸਤ ਕਮਾਹੇ, ਗੁਰ ਦਿਖਿਆ ਕਰ ਦੇਵਣ ਜਾਹੇ। ਇਸਤਰੀ ਪੁਰਖੈ ਖਟਿਐ ਭਾਉ, ਭਾਵੇ ਆਵੋ ਭਾਵੇ ਜਾਉ। ਸਾਸਤ ਭੇਦ ਨਾ ਮਾਨੈ ਕੋਇ, ਆਪੋ ਆਪੇ ਪੂਜਾ ਹੋਇ। ਕਾਜੀ ਹੋਏ ਕੈ ਬਹੇ ਨਿਆਏ, ਫੇਰੇ ਤਸਬੀ ਕਰੇ ਖੁਦਾਏ। ਵੱਡੀ ਲੈ ਕੇ ਹੱਕ ਗਵਾਏ, ਜੇ ਕੋ ਪੁੱਛੇ ਤਾਂ ਪੜ ਸੁਣਾਏ। ਤੁਰਕ ਮੰਤਰ ਕੰਨ ਹਿਰਦੈ ਸਮਾਹੇ, ਲੋਕ ਮੁਹਾਵੈ ਝਾੜੀ ਖਾਹੇ। ਚੌਕਾ ਦੇ ਕੈ ਸੂਚਾ ਹੋਏ, ਐਸਾ ਹਿੰਦੂ ਵੇਖੋ ਕੋਇ। ਜੋਗੀ ਗ੍ਰਹੀ ਜਟਾ ਵਿਭੂਤ, ਆਗੇ ਪਾਛੇ ਰੋਵਹਿ ਪੂਤ। ਜੋਗ ਨਾ ਪਾਇਆ ਜੁਗਤ ਗਵਾਈ, ਕਿਤ ਕਾਰਣ ਸਿਰ ਛਾਈ ਪਾਈ। ਨਾਨਕ ਕਲ ਕਾ ਇਹੋ ਪ੍ਰਵਾਣ, ਆਪੇ ਆਖਣ ਆਪੇ ਜਾਣ। ਮਹੱਲਾ ਪਹਿਲਾ। ਹਿੰਦੂ ਕੈ ਘਰ ਹਿੰਦੂ ਆਵੈ, ਸੂਤ ਜਨੇਊ ਪੜ ਗਲ ਪਾਵੈ। ਸੂਤ ਪਾਏ ਕਰੇ ਬੁਰਿਆਈ, ਨਾਤਾ ਧੋਤਾ ਥਾਏ ਨਾ ਪਾਈ। ਮੁਸਲਮਾਨ ਕਰੇ ਵਡਿਆਈ, ਵਿਣ ਗੁਰ ਪੀਰੈ ਕੋ ਥਾਏ ਨਾ ਪਾਈ। ਰਾਹੋ ਦਸਾਏ ਓਥੇ ਕੋ ਜਾਏ, ਕਰਨੀ ਬਾਝੋ ਪਿਸਤ ਨਾ ਪਾਏ। ਜੋਗੀ ਕੈ ਘਰ ਜੁਗਤ ਦਸਾਈ, ਤਿਤ ਕਾਰਣ ਕਨ ਮੁੰਦਰਾ ਪਾਈ। ਮੁੰਦਰਾ ਪਾਏ ਫਿਰੈ ਸੰਸਾਰ, ਜਿਥੈ ਕਿਥੈ ਸਿਰਜਣਹਾਰ। ਜੇਤੇ ਜੀ ਤੇਥੇ ਵਾਟਾਉ, ਚੀਰੀ ਆਈ ਢਿਲ ਨਾ ਕਾਉ। ਐਥੇ ਜਾਣੈ ਸੋ ਜਾਏ ਸਿਆਣੈ, ਹੋਰ ਫੱਕੜ ਹਿੰਦੂ ਮੁਸਲਮਾਨੈ। ਸਭਨਾ ਕਾ ਦਰ ਲੇਖਾ ਹੋਏ, ਕਰਨੀ ਬਾਝੋ ਤਰੇ ਨਾ ਕੋਇ। ਸਚੋ ਸੱਚ ਵਖਾਣੈ ਕੋਇ, ਨਾਨਕ ਅੱਗੇ ਪੁੱਛ ਨਾ ਹੋਏ ਪੌੜੀ। ਹਰ ਕਾ ਮੰਦਰ ਆਖੀਐ ਕਾਇਆ ਕੋਟ ਗੜ, ਅੰਦਰ ਲਾਲ ਜਵੇਹਰੀ ਗੁਰਮੁਖ ਹਰ ਨਾਮ ਪੜ। ਹਰ ਕਾ ਮੰਦਰ ਸਰੀਰ ਅਤ ਸੋਹਣਾ, ਹਰ ਹਰ ਨਾਮ ਦ੍ਰਿੜ। ਮਨਮੁਖ ਆਪ ਖੁਆਇਨ, ਮਾਇਆ ਮੋਹ ਨਿਤ ਕੜ। ਸਭਨਾ ਸਾਹਿਬ ਏਕ ਹੈ, ਪੂਰੇ ਭਾਗ ਪਾਇਆ ਜਾਈ। ਵਾਹੋ ਵਾਹੋ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਸ਼ਲੋਕ ਮਹੱਲਾ ਪਹਿਲਾ। ਨਾ ਸਤ ਦੁਖੀਆ ਨਾ ਸਤ ਸੁਖੀਆ, ਨਾ ਸਤ ਪਾਣੀ ਜੰਤ ਫਿਰਹਿ। ਨਾ ਸਤ ਮੂੰਡ ਮੁੰਡਾਈ ਕੇਸੀ, ਨਾ ਸਤ ਪੜਿਆ ਦੇਸ ਫਿਰੈ।
ਨਾ ਸਤ ਰੁਖੀ ਬਿਰਖੀ ਪੱਥਰ, ਆਪ ਤਛਾਵੈ ਦੁਖ ਸਹੈ। ਨਾ ਸਤ ਹਸਤੀ ਬੱਧੇ ਸੰਗਲ, ਨਾ ਸਤ ਗਾਈ ਘਾਉ ਚਰਹਿ। ਜਿਸ ਹੱਥ ਸਿਧ ਦੇਵੇ ਜੇ ਸੋਈ, ਜਿਸਨੋ ਦੇ ਤਿਸ ਆਇ ਮਿਲੈ। ਨਾਨਕ ਤਾਂ ਕੋ ਮਿਲੈ ਬਡਾਈ, ਜਿਸ ਘਟ ਪੀਤਰ ਸ਼ਬਦ ਰਵੈ। ਸਭ ਘਟ ਮੇਰੇ ਹੋਂ ਸਭਨਾ ਅੰਦਰ, ਜਿਸੈ ਬੁਝਾਈ ਤਿਸ ਕੌਣ ਕਹਿ। ਜਿਸ ਹੈ ਦਿਖਾਲਾ ਵਾਟੜੀ, ਤਿਸ ਹੈ ਭੁਲਾਵੇ ਕੌਣ। ਜਿਸ ਹੈ ਭੁਲਾਈ ਪੰਧ ਸਿਰ, ਤਿਸ ਹੈ ਦਿਖਾਵੇ ਕੌਣ। ਮਹੱਲਾ ਪਹਿਲਾ। ਸੋ ਗਿਰਹੀ ਜੋ ਨਿਗ੍ਰਹਿ ਕਰੇ, ਜਪ ਤਪ ਸੰਜਮ ਭਿਖਿਆ ਕਰੈ। ਪੁੰਨ ਦਾਨ ਕਾ ਕਰੇ ਸਰੀਰ, ਸੋ ਗਿਰਹੀ ਗੰਗਾ ਕਾ ਨੀਰ। ਬੋਲੇ ਈਸਰ ਸਤ ਸਰੂਪ, ਪਰਮ ਤੰਤ ਮਹਿ ਰੇਖ ਨਾ ਰੂਪ। ਮਹੱਲਾ ਪਹਿਲਾ। ਸੋ ਅਦੂਤੀ ਜੋ ਧੂਪੇ ਆਪ, ਭਿਖਿਆ ਭੋਜਨ ਕਰੈ ਸੰਤਾਪ। ਓ ਹਠ ਪਟਣ ਮੈਂ ਭਿਖਿਆ ਕਰੈ, ਸੋ ਅਦੂਤੀ ਸੇ ਪਰ ਚੜੈ। ਬੋਲੇ ਗੋਰਖ ਸਤ ਸਰੂਪ, ਪਰਮ ਤੰਤ ਮਹਿ ਰੇਖ ਨਾ ਰੂਪ। ਮਹੱਲਾ ਪਹਿਲਾ। ਸੋ ਉਦਾਸੀ ਜੇ ਪਾਲੇ ਉਦਾਸ, ਅਰਧ ਉਰਧ ਕਰੇ ਨਿਰੰਜਨ ਵਾਸ। ਚੰਦ ਸੂਰਜ ਕੀ ਪਾਏ ਗੰਢ, ਤਿਸ ਉਦਾਸੀ ਕਾ ਪੜੇ ਨਾ ਕੰਧ। ਬੋਲੇ ਗੋਪੀ ਚੰਦ ਸਰੂਪ ਸਤ ਸਰੂਪ, ਪਰਮ ਤੰਤ ਮਹਿ ਰੇਖ ਨਾ ਰੂਪ। ਮਹੱਲਾ ਪਹਿਲਾ। ਸੋ ਪਾਖੰਡੀ ਜੇ ਕਾਇਆ ਪਖਾਲੇ, ਕਾਇਆ ਕੀ ਅਗਨ ਬ੍ਰਹਮ ਪਰਜਾਲੇ। ਸੁਪਨੇ ਬਿੰਦ ਨਾ ਦੇਈ ਝਰਣਾ, ਤਿਸ ਪਾਖੰਡੀ ਜਰਾ ਨ ਮਰਣਾ। ਬੋਲੇ ਚਰਪਟ ਸਤ ਸਰੂਪ, ਪਰਮ ਤੰਤ ਮਹਿ ਰੇਖ ਨਾ ਰੂਪ। ਮਹੱਲਾ ਪਹਿਲਾ। ਸੋ ਬੈਰਾਗੀ ਜੇ ਉਲਟੇ ਬ੍ਰਹਮ, ਗਗਨ ਮੰਡਲ ਮੈਂ ਰੂਪੇ ਥੰਮ। ਐਨਸ ਅੰਤਰ ਰਹੇ ਧਿਆਨ, ਤੇ ਬੈਰਾਗੀ ਸਤ ਸਮਾਨ। ਬੋਲੇ ਪਰਥਰ ਸਤ ਸਰੂਪ, ਪਰਮ ਤੰਤ ਮਹਿ ਰੇਖ ਨਾ ਰੂਪ। ਮਹੱਲਾ ਪਹਿਲਾ। ਕਿਉ ਮਰੈ ਮੰਦਾ ਕਿਉ ਜੀਵੈ ਜੁਗਤ, ਕੰਨ ਪੜਾਏ ਕਿਆ ਖਾਜੇ ਭੁਗਤ। ਆਸਤ ਨਾਸਤ ਏਕੋ ਨਾਉ, ਕੌਣ ਸੋ ਅੱਖਰ ਜਿਤ ਰਹੇ ਹਿਆਉ। ਧੂਪ ਛਾਉ ਜੇ ਸਮ ਕਰ ਸਹੈ, ਤਾ ਨਾਨਕ ਆਖੇ ਗੁਰ ਕੋ ਕਹੈ। ਛੇ ਵਰਤਾਰੈ ਵਰਤੈ ਪੂਤ, ਨਾ ਸੰਸਾਰੀ ਨਾ ਦੂਤ। ਨਿਰੰਕਾਰ ਜੋ ਰਹੇ ਸਮਾਏ, ਕਾਹੇ ਭਿਖਿਆ ਮੰਗਣ ਜਾਏ। ਪੌੜੀ। ਮਾਨਸ ਦੇਹ ਗੁਰਬਚਨੀ, ਪਾਇਆ ਸਭ ਆਤਮ ਰਾਮ ਪਛਾਤਾ। ਬਾਹਰ ਮੂਲ ਨਾ ਖੋਜੀਐ, ਕਰ ਮਾਹੇ ਵਧਾਤਾ। ਮਨਮੁਖ ਹਰ ਮੰਦਰ ਕੀ, ਸਾਰ ਨ ਜਾਣਨੀ ਤੇ ਜਨਮ ਗਵਾਤਾ। ਸਮੇਕ ਬਰਦਾ ਗੁਰ ਸਬਦੀ, ਪਾਇਆ ਜਾਈ। ਬਾਵਾ ਸੱਚੇ ਪਾਤਸ਼ਾਹ, ਤੂੰ ਸਾਚੀ ਨਾਈ। ਸ਼ਲੋਕ ਮਹਲਾ ਤੀਜਾ। ਮੂਰਖ ਹੋਵੇ ਸੋ ਸੁਣੇ, ਮੂਰਖ ਕਾ ਕਹਿਣਾ। ਮੂਰਖ ਕੇ ਗੁਣ ਲਖਣ ਹੈ, ਕਿਆ ਮੂਰਖ ਕਾ ਕਰਣਾ। ਮੂਰਖ ਕੋ ਜੇ ਮੁਗਧ ਹੈ ਅੰਕਾਰੇ ਮਰਣਾ। ਏਤ ਕਮਾਣੇ ਸਵ ਦੁਖ, ਦੁਖ ਹੀ ਮੈਂ ਰਹਿਣਾ। ਅਤ ਪਿਆਰਾ ਪਵੇ ਖੋ, ਕੇ ਸੰਜਮ ਕਰਨਾ। ਗੁਰਮੁਖ ਹੋਏ ਸੋ ਕਰੇ ਵਿਚਾਰ, ਹੋ ਅਲਿਪਤੋ ਰਹਿਣਾ। ਹਰ ਨਾਮ ਜਪੇ ਆਪ ਉਧਰੇ, ਪੀਛੇ ਡੁਬਦੇ ਪੀ ਤਰਣਾ। ਜੋ ਤੇ ਪਾਵੇ ਸੋ ਕਰੇ, ਜੋ ਦੇ ਸੋ ਸਹਿਣਾ। ਮਹੱਲਾ ਪਹਿਲਾ। ਨਾਨਕ ਆਖੇ ਰੇ ਮਨਾ, ਸੁਣੀਏ ਸਿੱਖ ਸਹੀ। ਲੇਖਾ ਰੱਬ ਮੰਗੇਸੀਆ, ਬੈਠਾ ਕੱਢ ਬਹੀ। ਤਲਵਾ ਪਹੁੰਚ ਨਾ ਕੀਆ, ਬਾਕੀ ਨਾ ਰਹੀ। ਅਜ਼ਰਾਈਲ ਫਰੇਸ਼ਤਾ, ਹੋਸੀ ਆਏ ਤਈ। ਆਵਣ ਜਾਣ ਨ ਸੁਝੀ, ਪੀੜੀ ਗਲੀ ਪਈ। ਕੂੜੇ ਨ ਖੁਟੇ ਨਾਨਕਾ, ਊੜ ਕੇ ਸੱਚ ਰਹੀ। ਪੌੜੀ। ਹਰ ਕਾ ਸਭ ਸਰੀਰ ਹੈ, ਰਵ ਰਿਹਾ ਸਭ ਆਪੈ। ਹਰ ਕੀ ਕੀਮਤ ਨਾ ਪਵੈ, ਕਿਛ ਕਹਿ ਨ ਜਾਪੈ। ਗੁਰ ਪ੍ਰਸਾਦੀ ਸਲਾਹੀਏ, ਹਰ ਭਗਤੀ ਰਾਪੈ।
ਸਭ ਮਨ ਤਨ ਹਰਿਆ ਹੋਇਆ ਅਹੰਕਾਰ ਗਵਾਪੈ। ਸਭ ਕੁਛ ਹਰ ਕਾ ਖੇਲ ਹੈ ਗੁਰਮੁਖ ਕਿਥੇ 부ਝਾਈ। ਬਾਵਾ ਸੱਚੇ ਪਾਤਸ਼ਾਹ ਤੂੰ ਸਾਚੀ ਨਾਈ। ਸ਼ਲੋਕ ਮਹਲਾ ਪਹਿਲਾ। ਸੈਂਸਰ ਦਾਨ ਦੇ ਦਰਵਾਇਆ ਪਰਸ਼ੁਰਾਮ ਰੋਵੇ ਕਰ ਆਇਆ। ਅਜੇ ਸੁਰੋਵੇ ਭਿਖਿਆ ਖਾਏ ਐਸਾ ਦਰਗਾਹ ਮਿਲੇ ਸਜਾਏ। ਰੋਵੇ ਰਾਮ ਨਿਕਾਲਾ ਭਇਆ ਸੀਤਾ ਲਕਮਣ ਵਿਛੜ ਗਿਆ। ਰੋਵੇ ਦੈਸਰ ਲੰਕ ਗਵਾਏ। ਰੋਵੇ ਦੈਸਰ ਲੰਕ ਗਵਾਏ ਜੇ ਸੀਤਾ ਆਦਿ ਲਉ ਰੁਬਾਏ। ਰੋਵੇ ਪਾਂਡਵ ਭੈ ਮਜ਼ੂਰ ਜਿਨ ਕੇ ਸੁਆਮੀ ਰਹਿਤ ਦੂਰ। ਰੋਵੇ ਜਨਮੇ ਜਾ ਕੋਈ ਗਿਆ ਏਕਾ ਕਾਰਨ ਪਾਪੀ ਭਇਆ। ਰੋਵੇ ਸੇਖ ਮਸੈ ਕਪੀਰ ਅੰਤਕਾਲ ਮਤ ਲਾਗੇ ਭੀੜ। ਰੋਵੇ ਰਾਜੇ ਕੰਨ ਪੜਾਏ ਕਰ ਕਰ ਮਾਂਗੇ ਭੀਖਿਆ ਜਾਏ। ਰੋਵੇ ਕਿਰਪਨ ਸੰਚੇ ਧਨ ਜਾਏ ਪੰਡਿਤ ਰੋਵੇ ਗਿਆਨ ਗਵਾਏ। ਬਾਲੀ ਰੋਵੇ ਨਹੀਂ ਪਤਾ ਨਾਨਕ ਦੁਖੀਆ ਸਭ ਸੰਸਾਰ। ਮਾਨੋ ਸੋਈ ਜਨ ਜਾਏ ਔਰ ਕਰਮ ਨਾ ਲਿਖੇ ਲਾਏ। ਮਹਲਾ ਦੂਜਾ। ਜਬ ਤਬ ਸਭ ਕੁਛ ਮੰਨੀਏ ਅਵਰ ਕਾਰਾ ਸਭ ਬਾਦ। ਨਾਨਕ ਮੰਨਿਆ ਮੰਨੀਏ ਬੂਝੀਏ ਗੁਰ ਵਿਚਾਰ। ਪੌੜੀ ਕਾਇਆ ਹਾਂ ਧੁਰ ਮੇਲ ਕਰਤੈ ਲਿਖ ਪਾਇਆ। ਸਭ ਮੈਂ ਗੁਪਤ ਵਰਤਦਾ ਗੁਰਮੁਖ ਪ੍ਰਗਟਾਇਆ। ਮੁੰਗਾ ਵਿਗੁਣ ਉਚਰੇ ਗੁਣ ਮਾਏ ਸਮਾਇਆ। ਸੱਚੀ ਬਾਣੀ ਸਾਚੈ ਸੱਚ ਮੇਲ ਮਲਾਇਆ। ਸਭ ਕੁਛ ਆਪੇ ਆਪੈ ਆਪੇ ਦੇ ਬੜਿਆਈ। ਬਾਵਾ ਸੱਚੇ ਪਾਤਸ਼ਾਹ ਤੂੰ ਸਾਚੀ ਨਾਈ। ਸ਼ਲੋਕ ਮਹਲਾ ਦੂਜਾ। ਨਾਨਕ ਆਂਦਾ ਹੋਏ ਕੈ ਰਤਨਾ ਪਰਖਣ ਜਾਏ। ਰਤਨਾ ਸਾਰ ਨਾ ਜਾਣੀ ਆਵੇ ਆਪ ਲਿਖਾਏ। ਮਹਲਾ ਦੂਜਾ। ਰਤਨਾ ਕੀ ਗੁਥਲੀ ਰਤਨੀ ਖੋਲੇ ਆਏ। ਬਖਰ ਤੈ ਬਣਜਾਰਿਆ ਦੁਹਾਂ ਰਹੀ ਸਮਾਏ। ਜਿਨ ਗੁਣ ਪੱਲੇ ਨਾਨਕਾ ਮਾਣ ਕਵਣ ਜੀ ਸੇ। ਰਤਨਾ ਸਾਰ ਨ ਜਾਣੀ ਅੰਧੇ ਬਤੇ ਹੇਲੇ। ਪੌੜੀ ਨੌ ਦਰਵਾਜੇ ਕਾ ਕੋਟ ਹੈ 10ਵੇਂ ਗੁਪਤ ਰਖੀਜੈ। ਬਜਰ ਕਪਾਟ ਨ ਖੁੱਲਣੀ ਗੁਰ ਸ਼ਬਦ ਖੁੱਲੀ ਜੈ। ਆਨ ਦਰਵਾਜੇ ਤੁਨ ਵੱਜਦੇ ਗੁਰ ਸ਼ਬਦ ਸੁਣੀ ਜੈ। ਜਿਤ ਕੜੇ ਅੰਤਰ ਚਾਨਣਾ ਕਰ ਭਗਤ ਮਿਲੀ ਜੈ। ਸਾਮੇਕ ਬਾਟਲਾ ਜਿਨ ਆਪੇ ਰਚਨ ਰਚਾਈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸਾਚੀ ਨਾਈ। ਸ਼ਲੋਕ ਮਹਲਾ ਦੂਜਾ। ਅੰਧੇ ਕਹਿਰਾ ਦਸੀਏ ਅੰਧਾ ਹੋਏ ਸੁਜਾਏ। ਹੋਏ ਸਜਾਖਾ ਨਾਨਕਾ ਸੋ ਕਿਉ ਜੜ ਪਾਏ। ਅੰਧੇ ਇਹ ਨਾ ਆਖੀਆਂ ਜਿਨ ਮੁਖ ਮੋਲ ਨਾਹੀ। ਅੰਧੇ ਸਹੀ ਨਾਨਕਾ ਖਸਮੋ ਕੁੱਤੇ ਜਾਏ। ਮਹਲਾ ਦੂਜਾ। ਸਾਹਿਬ ਅੰਦਾ ਜੋ ਕੀਆ ਕਰੇ ਰਜਾਖਾ ਹੋਏ। ਜਿਹਾ ਜਾਣੇ ਤਿਹੋ ਵਰਤੇ ਜਿਥੋ ਆਖੇ ਕੋਇ। ਜਿੱਥੇ ਸੁਭਤ ਨ ਜਾਪੀ ਆਪੇ ਵਰਤੋ ਜਾਣ। ਨਾਨਕਾ ਕਿਉ ਮਿਲੇ ਸਕੇ ਨ ਵਰਤ ਪਛਾਣ। ਮਹਲਾ ਦੂਜਾ। ਸੋ ਕਿਉ ਅੰਧਾ ਆਖੀਏ ਜੇ ਹੁਕਮੋ ਅੰਧਾ ਹੋਏ। ਨਾਨਕ ਹੁਕਮ ਨ ਬੂਝੇ ਅੰਧਾ ਕਹੀਏ ਸੋਏ। ਪੌੜੀ ਕਾਇਆ ਅੰਦਰ ਗੜ ਕੋਟ ਹੈ ਸ਼ਬਦ ਸੰਤਰ ਦੇਸਾ। ਆਪੇ ਤਾੜੀ ਲਾਇਨ ਸਮੇ ਪਰਵੇਸਾ। ਆਪੇ ਸੀ ਸਾਜੇ ਨੇ ਆਪ ਗੁਪਤ ਰਖੇਸਾ। ਗੁਰ ਸੇਵਾ ਤੇ ਜਾਣਿਆ ਸਚ ਪ੍ਰਗਟੀ ਐਸਾ। ਸਭ ਕੁਛ ਸੱਚੋ ਸੱਚ ਹੈ ਗੁਰ ਸੋਝੀ ਪਾਈ। ਵਾਹ ਸੱਚੇ ਪਾਤਸ਼ਾਹ ਤੂੰ ਸਾਚੀ ਨਾਈ। ਸ਼ਲੋਕ ਮਹਲਾ ਪਹਿਲਾ। ਸਾਵਣ ਰਾਤ ਆਹਾਰ ਦੇ ਕਾਮ ਕ੍ਰੋਧ ਦੋਇ ਖੇਤ। ਲਾਭਤ ਰੋਗ ਬਿਓ ਹਾਲੀ ਰਾਖ ਹੇਤ। ਅਲ ਵਿਚਾਰ ਵਿਕਾਰ ਮਨ ਹੁਕਮੀ ਖੱਟੇ ਖਾਏ। ਨਾਨਕ ਲੇਖੇ ਮੰਗੀਐ ਔਰ ਜਾਣਦਾ ਜਾਏ। ਮਹਲਾ ਪਹਿਲਾ। ਭਉ ਭੋਏ ਪਵਿੱਤ ਪਾਣੀ ਸਾਧ ਸੰਤੋਖ ਬਲੇਦ। ਹਲ ਹਲੇ ਮੇ ਹਾਲੀ ਚਿਤ ਵੇਤਾ ਬਤਲ ਸਖਤ ਸੁਜੋਗ। ਨੌ ਬੀਜ ਬਖਸ਼ੀਸ਼ ਬੋਲ ਦੁਨੀਆ ਸਗਲ ਦਰੋਗ। ਨਾਨਕ ਨਜ਼ਰੀ ਕਰਮ ਹੋਏ ਜਾਵੇ ਸਗਲ ਬਜੋਗ। ਪੌੜੀ ਮਨਮੁਖ ਮੋਗ ਵਾਰ ਹੈ ਦੂਜੇ ਭਾਈ ਬੋਲੇ। ਦੂਜੇ ਭਾਏ ਸਾ ਦੁਖ ਹੈ ਨਿਤ ਨੀਰ ਬਰੋਲੇ। ਗੁਰਮੁਖ ਨਾਮ ਧਿਆਈਏ ਮਤ ਤਤ ਕਢੋਲੇ।
ਅੰਤਰ ਬਰਗਾਸ ਕੜ ਚਾਨਣਾ ਹੈ ਲੱਦਾ ਟੋਲਾ ਹੈ ਆਪੇ ਪਰਮ ਭੁਲਾਇਂਦਾ ਕਿਛ ਕਹਿ ਨ ਜਾਏ ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸਾਚੀ ਨਾਈ ਸ਼ਲੋਕ ਮਹਲਾ ਦੂਜਾ ਨਾਨਕ ਚਿੰਤਾ ਮਤ ਕਰੋ ਚਿੰਤਾ ਤਸੀ ਜਲ ਮੈਂ ਜੰਤੋ ਪਾਇਆਂ ਤਿਨਾ ਪੀਰੋ ਜੀ ਦੇ ਉਤੇ ਹਟ ਨ ਚੱਲੀ ਨਾ ਕੋ ਕਿਸ ਕਰੇ ਸੌਦਾ ਮੂਲ ਨਾ ਹੋਵੇ ਨਾ ਕੋ ਲੈ ਨ ਦੇ ਜੀਆਂ ਕਾ ਹਾਰ ਜੀ ਖਾਣਾ ਏ ਕਰੇ ਵਿੱਚੋਂ ਪਾਏ ਸਾਇਰਾ ਤਿਨਾ ਪਿਸਾਰ ਕਰੇ ਨਾਨਕ ਚਿੰਤਾ ਮਤ ਕਰੋ ਚਿੰਤਾ ਤਸੀ ਮਹਲਾ ਪਹਿਲਾ ਨਾਨਕੇ ਜਿਉ ਮਛਲੀ ਚੀਵ ਤਿਸ਼ਨਾ ਕਾਲ ਮਨੁਆਂਦ ਨ ਚੇਤੀ ਪੜੇ ਅਚਿੰਤਾ ਜਾਲ ਨਾਨਕ ਚਿਤ ਚੇਤ ਹੈ ਚਿੰਤਾ ਬਦਾ ਜਾਏ ਨਜ਼ਰ ਕਰੇ ਜੇ ਆਪਣੀ ਤਾਂ ਆਪੇ ਲੈ ਮਿਲਾ ਪੌੜੀ ਸੇ ਜਨ ਸਾਚੇ ਸਦਾ ਸਦਾ ਜਨ ਹਰ ਸਸ ਪੀਤਾ ਗੁਰਮੁਖ ਸੱਚਾ ਮਨ ਬਸੇ ਸੌਦਾ ਕੀਤਾ ਸਭ ਕੁਝ ਕਰੀ ਮਾਇ ਹੈ ਬੜ ਭਾਗੀ ਲੀਤਾ ਅੰਤ ਤਿਸਨਾ ਮਰ ਗਈ ਹਰ ਗੁਣ ਗਾਵੀਤਾ ਆਪੇ ਮੇਲ ਮਲਾਇਨ ਆਪੇ ਦੇ ਬੁਝਾਈ ਵਾਹ ਸੱਚੇ ਪਾਤਸ਼ਾਹ ਤੂੰ ਸਾਚੀ ਨਾਈ ਸ਼ਲੋਕ ਮਹਲਾ ਪਹਿਲਾ ਵੇਲ ਪੰਜਾਇਆ ਕਤ ਬੁਣਾਇਆ ਕਟਕਟ ਕਰ ਖੁੰਭ ਚੜਾਇਆ ਲੋਹਾ ਵੱਡੇ ਦਰਜੀ ਪਾੜੇ ਸੂਈ ਧਾਗਾ ਸੀਵੈ ਯੋ ਪਤ ਪਾਟੀ ਸਿਫਤ ਛਿਪੈ ਨਾਨਕ ਜੀਵਤ ਜੀਵੈ ਹੋਏ ਪੁਰਾਣਾ ਕੱਪੜ ਪਾਟੇ ਸੂਈ ਧਾਗਾ ਗੰਢੈ ਮਹਾ ਪਗ ਕਿਉ ਚੱਲੇ ਨਾਹੀ ਕੜੀ ਮੌਤ ਕੁਛ ਹੰਡੈ ਸੱਚ ਪੁਰਾਣਾ ਹੋਵੇ ਨਾਹੀ ਸੀਤਾ ਕਦੇ ਨ ਪਾਟੈ ਨਾਨਕ ਸਾਹਿਬ ਸੱਚੋ ਸੱਚਾ ਤੇ ਚਿਰ ਜਾਪੀ ਜਾਪੈ ਮਹਲਾ ਪਹਿਲਾ सच की काती सच सब सार काड़ तिसकी अपरे अपार सब दी सान रखाई लाए गुण की ठेकै बिच समाए तिसदा कुठा होवे सेख लोहू लब निकथा बेख होए हला लगे हक जाए नानक दा दीदार समाए महला पहला कमर कटारा बंकड़ा बंके का सवार गर्भ कीजे नानका मल सिर आवे भार पौड़ी सो सत्संगत साध मिले जे गुरमुख चलै सच ते आए जे सच्चे जिन हर खच धन पल्लै भगत सोइन गुण गावदे गुरमति आ चलै रतन बचार मन बसिया गुर के शब्द भल्लै आपे मेल मलाएंदा आपे दे बड़ियाई वाह वाह सच्चे पातशाह तू साची नाई शलोक महला तीजा ਰਾਮ ਕਲੀ ਕੀ ਵਾਰ ਮਹਿਲਾ ਪੰਜਵਾਂ ਏਕ ਓੰਕਾਰ ਸਤਿਗੁਰ ਪ੍ਰਸਾਦ ਸ਼ਲੋਕ ਮਹਿਲਾ ਪੰਜਵਾਂ ਜੈਸਾ ਸਤਿਗੁਰ ਸੋਈਂਦਾ ਤੈਸੋ ਹੀ ਮੈਂ ਡੀਠ ਵਿਛੜਿਆ ਮੇਰੇ ਪ੍ਰਭੂ ਹਰ ਦਰਗਹਿ ਕਾ ਵਸੀਠ ਹਰ ਨਾਮੋ ਮੰਤਰ ਦੜਾਇਂਦਾ ਕੱਟੇ ਹੋ ਮੈਂ ਰੋਗ ਨਾਨਕ ਸਤਿਗੁਰੂ ਤਿਨਾ ਮਿਲਾਇਆ ਜਿਨਾ ਤੁਰੇ ਭਇਆ ਸੰਜੋਗ ਮਹਲਾ ਪੰਜਵਾਂ ਇੱਕ ਸੱਜਣ ਸਭ ਸੱਜਣਾ ਇੱਕ ਵੈਰੀ ਸਵਾਦ ਗੁਰ ਪੂਰੇ ਦੇਖਾ ਲਿਆ ਵਿਰਨਾਵੈ ਸਵਾਦ ਸਾਖਤ ਦੁਰਜਨ ਭਰਮਿਆ ਜੋ ਲੱਗੇ ਦੂਜੇ ਸਾਧ ਜਨ ਨਾਨਕ ਹਰ ਪ੍ਰਭੂ ਜਿਆ ਗੁਰ ਸਤਿਗੁਰ ਕੇ ਪ੍ਰਸਾਦ ਪੌੜੀ ਟਠਾਰੇ ਠਾਟ ਆਪੇ ਹੀ ਥਟਿਆ ਆਪੇ ਪੂਰਾ ਸਾਉ ਆਪੇ ਹੀ ਖਟਿਆ ਆਪੇ ਕਰ ਪਸਾਰ ਆਪੇ ਰੰਗ ਰਟਿਆ ਕੁਦਰਤ ਕੀਮ ਨ ਪਾਏ ਅਲਖ ਬ੍ਰਹਮਟਿਆ ਅਗਮ ਅਥਾ ਵਿਅੰਤ ਪਰੇ ਪਰਟਿਆ ਆਪੇ ਵੱਡਾ ਪਾਤਸ਼ਾਹ ਆਪੇ ਵੀ ਰਟਿਆ ਕੋਈ ਨ ਜਾਣੇ ਕੀਮ ਕੇ ਵਡ ਮਟਿਆ ਸੱਚਾ ਸਾਹਿਬ ਆਪ ਗੁਰਮੁਖ ਪ੍ਰਗਟਿਆ ਸ਼ਲੋਕ ਮਹਲਾ ਪੰਜਵਾਂ ਸੋ ਸੱਜਣ ਪੀਤ ਮੇਰਿਆ ਮੈਂ ਸਤਿਗੁਰ ਦਿਓ ਦਖਾਲ ਹੋ ਤੁਸ ਦੇਵਾ ਮਨ ਆਪਣਾ ਨਿਤ ਹਿਰਦੇ ਰਖਾ ਸੰਭਾਲ ਏਕ ਸਤਿਗੁਰ ਬਾਹਰਾ ਤ੍ਰਿਗ ਜੀਵਨ ਸੰਸਾਰ ਜਨ ਨਾਨਕ ਸਤਿਗੁਰ ਤੇਰਾ ਮਿਲਾਇਨ ਜਨ ਸਾਧੀ ਵਰਤੈ ਨਾਲ ਮਹਲਾ ਪੰਜਵਾਂ ਮੇਰੇ ਅੰਤਰ ਲੋਚਾ ਮਿਲਣ ਕੀ ਕਿਉਂ ਪਾਵਾਂ ਪ੍ਰਭ ਤੋਹੇ ਕੋਈ ਐਸਾ ਸੱਜਣ ਲੋੜ ਲਓ ਜੋ ਮੇਲੇ ਪ੍ਰੀਤਮ ਮੋਹੈ ਗੁਰ ਪੂਰੇ ਮਿਲਾਇਆ ਜਤ ਦੇਖਾ ਤਤ ਸੋਏ
ਜਾਂ ਨਾਨਕ ਸੋ ਪ੍ਰਭ ਸੇਵਿਆ ਤਿਸ ਜੀਵੜ ਅਵਰ ਨ ਕੋਏ ਪੌੜੀ। ਦੇਵਨ ਹਾਰਦ ਧਾਰ ਕਿਤ ਮੁਖ ਸਲਾਈਏ ਜਿਸ ਰੱਖੇ ਕਿਰਪਾ ਧਾਰ ਰਿਜਕ ਸਮਾਈਐ। ਕੋਈ ਨ ਕਿਸੀ ਵਸ ਸਭਨਾ ਇਕ ਧਰ ਪਾਲੇ ਬਾਲਕ ਭਾਗ ਦੇਖੈ ਆਪ ਕਰ। ਕਰਦਾ ਅਨੰਦ ਵਿਨੋਦ ਕਛੂ ਨ ਜਾਣੀਐ ਸਰਬ ਧਾਰ ਸਮਰਤ ਹੋ ਤਿਸ ਕਰਵਾਣੀਐ। ਗਾਈਏ ਰਾਤ ਦਿਨੰਤ ਗਾਵਣ ਜੋਗਿਆ ਜੋ ਗੁਰ ਕੀ ਪੈਰੀ ਪਾਹੇ ਤਿਨੀ ਹਰ ਰਸ ਭੋਗਿਆ। ਸ਼ਲੋਕ ਮਹੱਲਾ ਪੰਜਵਾਂ। ਪੀੜੋ ਮੁਗਲਾਈ ਕੀਤੀਨ ਸਭ ਰੱਖੇ ਕੁਟੰਬੈ ਨਾਲ ਕਾਰਜ ਆਪ ਸਵਾਰੀਨ ਸੋ ਪ੍ਰਭ ਸਦਾ ਸੰਭਾਲ। ਪ੍ਰਭ ਮਾਤ ਪਿਤਾ ਕੰਠ ਲਾਇੰਦਾ ਲੋਹੜੀ ਬਾਲਕ ਪਾਲ ਦਿਆਲ ਹੋਏ ਸਭ ਜੀਆ ਜੰਤਰ ਹਰ ਨਾਨਕ ਨਦਰ ਨਿਹਾਰ। ਮਹੱਲਾ ਪੰਜਵਾਂ। ਬਿਨਤਦ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ ਦਿਓ ਨਾਮ ਸੰਤੋਖੀਐ ਉਤਰੈ ਮਨ ਕੀ ਭੁਖ। ਗੁਰ ਅਣਦਿਨ ਹਰਿਆ ਕੀਤਿਆ ਨਾਨਕ ਕਾ ਮਨੁਖ ਪੌੜੀ। ਸੋ ਐਸਾ ਦਾਤਾਰ ਮਨੋ ਨ ਬਿਸਰੈ ਘੜੀ ਨ ਮੋਹਤ ਚਸਾ ਤਿਸ ਬਿਨ ਨ ਸਰੈ। ਅੰਤਰ ਬਾਹਰ ਸੰਗ ਕਿਆ ਕੋ ਲੁਕ ਕਰੇ ਜਿਸ ਪਤ ਰਖੇ ਆਪ ਸੋ ਭਵ ਜਲ ਤਰੈ। ਭਗਤ ਗਿਆਨੀ ਤਪਾਉ ਜਿਸ ਕਿਰਪਾ ਕਰੇ ਸੋ ਪੂਰਾ ਪ੍ਰਧਾਨ ਜਿਸ ਨੂੰ ਬਲ ਧਰੇ। ਜਿਸੇ ਜਰਾਏ ਆਪ ਸੋਹੀ ਅਜਰ ਜਰੇ ਤਿਸ ਹੀ ਮਿਲਿਆ ਸੱਚ ਮੰਤਰ ਗੁਰ ਮਨ ਧਰੈ। ਸ਼ਲੋਕ ਮਹੱਲਾ ਪੰਜਵਾਂ। ਧਨ ਸੋ ਰਾਗ ਸੁਰੰਗੜੇ ਆਲਾਪਤ ਸਭ ਤਿਕ ਜਾਏ। ਧਨ ਸੋ ਜੰਤ ਸੁਹਾਵੜੇ ਜੋ ਗੁਰਮੁਖ ਜਪਦੇ ਨਾਉ। ਜਿਨੀ ਇਕ ਮਨ ਇਕ ਰਾਧਿਆ ਤਿਨ ਸਦ ਬਲਿਹਾਰੇ ਜਾਓ। ਤਿਨ ਕੀ ਧੂੜ ਹਮ ਵਾਂਚਦੇ ਕਰਮੀ ਪੱਲੇ ਪਾਏ। ਜੋ ਰਤੇ ਰੰਗ ਗੋਬਿੰਦ ਕੇ ਹੋ ਤਿਨ ਬਲਿਹਾਰੇ ਜਾਓ। ਆਖਾ ਬਿਰਥਾ ਜੀਆ ਕੀ ਹਰ ਸੱਜਣ ਮੇਲੋ ਰਾਏ। ਗੁਰਪੂਰੇ ਮਿਲਾਇਆ ਜਨਮ ਮਰਨ ਦੁਖ ਜਾਏ। ਜਾਂ ਨਾਨਕ ਪਾਇਆ ਅਗਮ ਰੂਪ ਅੰਤ ਨ ਕਾਹੂ ਜਾਏ। ਮਹਲਾ ਪੰਜਵਾਂ। ਧਨ ਸੋ ਵੇਲਾ ਘੜੀ ਧਨ ਧਨ ਮੂਰਤ ਪਲ ਸਾਰ। ਧਨ ਸੋ ਦਿਨ ਸੰਜੋਗੜਾ ਜਿਤ ਡਿਠਾ ਗੁਰ ਦਰਸਾਰ। ਮਨ ਕੀਆਂ ਇੱਛਾ ਪੂਰੀਆਂ ਹਰ ਪਾਇਆ ਅਗਮ ਅਪਾਰ। ਹੋਮ ਮੈਂ ਟੁੱਟਾ ਮੋਹੜਾ ਇਕ ਸੱਚ ਨਾਮ ਆਧਾਰ। ਜਾਂ ਨਾਨਕ ਲੱਗਾ ਸੇਵ ਹਰ ਉਧਰਿਆ ਸਗਲ ਸੰਸਾਰ ਪੌੜੀ। ਸਿਫਤ ਸਲਾਹਾਂ ਭਗਤ ਬਿਰਲੇ ਦਿੱਤੀਆਂ ਸੌਂਪੈ ਜਿਸ ਭੰਡਾਰ ਫਿਰ ਪੁੱਛ ਨਾ ਲਿੱਤੀਆਂ। ਜਿਸ ਨੂੰ ਲੱਗਾ ਰੰਗ ਸੇ ਰੰਗ ਰਤਿਆ ਉਹਨਾਂ ਇੱਕੋ ਨਾਮ ਆਧਾਰ। ਇਕਾ ਉਨ ਭਤਿਆ ਉਹਨਾਂ ਪਿੱਛੇ ਜਗ ਪਹੁੰਚੇ ਭੋਗਹੀ। ਉਹਨਾਂ ਪਿਆਰਾ ਰੱਬ ਉਹਨਾਂ ਹਾ ਜੋਗਹੀ। ਜਿਸ ਮਿਲਿਆ ਗੁਰ ਆਏ ਤਿਨ ਪ੍ਰਭ ਜਾਣਿਆ ਹੋ ਲਹਾਰੀ ਤਿਨ ਜੇ ਖਸਮੇ ਭਾਣਿਆ। ਸ਼ਲੋਕ ਮਹੱਲਾ ਪੰਜਵਾਂ। ਹਰ ਇੱਕ ਸੇ ਦੀਰਾ ਹਰ ਇੱਕ ਸੇ ਨਾਲ ਮੈਂ ਦੋਸਤੀ ਹਰ ਇੱਕ ਸੇ ਨਾਲ ਮੈਂ ਰੰਗ। ਹਰ ਇੱਕੋ ਮੇਰਾ ਸੱਜਣੋ ਹਰ ਇੱਕ ਸੇ ਨਾਲ ਮੈਂ ਸੰਗ। ਹਰ ਇੱਕ ਸੇ ਨਾਲ ਮੈਂ ਗੋਸ਼ਟੇ ਮੋਹ ਮੇਲਾ ਕਰੇ ਨਾ ਭੰਗ। ਜਾਣੇ ਬਿਰਥਾ ਜੀਆ ਕੀ ਕਦੇ ਨਾ ਮੋੜੇ ਰੰਗ। ਹਰ ਇੱਕੋ ਮੇਰਾ ਮਸਲਤੀ ਭੰਨਣ ਘੜਨ ਸਮਰੱਥ। ਹਰ ਇੱਕੋ ਮੇਰਾ ਦਾਤਾ ਰਹੇ ਸਿਰ ਦਾਤਿਆਂ ਜਗ ਹੱਥ। ਹਰ ਇੱਕ ਸੇ ਦੀ ਮੈਂ ਟੇਕ ਹੈ ਜੋ ਸਿਰ ਸਭਨਾ ਦਾ ਸਭਨਾ ਸਮਰੱਥ। ਸਤਿਗੁਰ ਸੰਤ ਮਿਲਾਇਆ ਮਸਤਕ ਧਰ ਗਿਆ ਹੱਥ। ਵੱਡਾ ਸਾਹਿਬ ਗੁਰੂ ਮਿਲਾਇਆ ਜਿਨ ਤਾਰਿਆ ਸਗਲ ਜਗਤ। ਮਨ ਕੀਆਂ ਇੱਛਾ ਪੂਰੀਆਂ ਪਾਇਆ ਧੁਰ ਸੰਜੋਗ। ਨਾਨਕ ਪਾਇਆ ਸਚ ਨਾਮ ਸਦ ਹੀ ਭੋਗੈ ਭੋਗ। ਮਹਲਾ ਪੰਜਵਾਂ। ਮਨ ਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ। ਵੇਖਦਿਆਂ ਹੀ ਭੱਜ ਜਾਣ ਕਦੇ ਨਾ ਪਾਇਨ ਬੰਦ। ਜੇ ਚਿਰ ਪੈਨ ਖਾਵਣੇ ਤੇ ਚਿਰ ਰੱਖਣ ਗੰਢ। ਜਿਤ ਦਿਨ ਕਛ ਨ ਹੋਵੇ ਤਿਤ ਦਿਨ ਬੋਲਣ ਗੰਧ। ਜੀਆਂ ਕੀ ਸਾਰ ਨਾ ਜਾਣਨੀ ਮਨਮੁਖ ਅਗਿਆਨੀ ਅੰਧ।
ਕੂੜਾ ਗੰਢ ਨ ਚਲਹੀ, ਚਿੱਕੜ ਪੱਥਰ ਬੰਦ। ਅੰਧੇ ਆਪ ਨ ਜਾਣਣੀ, ਫੱਕੜ ਪਿੱਟਣ ਧੰਦ। ਝੂਠੇ ਮੋਹੇ ਲਪਟਾਇਆ, ਹੋ ਕਰਤ ਵਿਹੰਦ। ਕਿਰਪਾ ਕਰੇ ਜਿਸ ਆਪਣੀ, ਦਰਪੂਰਾ ਕਰਮ ਕਰੇ। ਜਨ ਨਾਨਕ ਸੇ ਜਨ ਉਬਰੈ, ਜੋ ਸਤਿਗੁਰ ਸਰਣ ਪਰੇ। ਪੌੜੀ। ਜੋ ਰਤੇ ਦੀਦਾਰ ਸੇਹੀ ਸਚ ਹਾਕ, ਜਿਨੀ ਜਾਤਾ ਖਸਮ ਕਿਉ ਲੱਭੇ ਤਿਨ੍ਹਾ ਖਾਕ। ਮਨ ਮੈਲਾ ਬੇਕਾਰ ਹੋਵੇ ਸੰਗ ਪਾਕ, ਦਿਸੇ ਸੱਚਾ ਮਹਲ ਖੁੱਲੇ ਭਰਮ ਤਾਕ। ਜਿਸੇ ਦਿਖਾਲੇ ਮਹਿਲ ਤਿਸ ਨਾ ਮਿਲੇ ਤਾਕ। ਮਨ ਤਨ ਹੋਏ ਨਿਹਾਲ ਬਿੰਦਕ ਨਦਰ ਝਾਕ। ਨੌ ਨਿਧ ਨਾਮ ਨਿਧਾਨ, ਗੁਰ ਕੇ ਸ਼ਬਦ ਲਾਗ। ਤਿਸੇ ਮਿਲੇ ਸੰਤ ਖਾਕ, ਮਸਤਕ ਜਿਸੇ ਭਾਗ। ਸ਼ਲੋਕ ਮਹਲਾ ਪੰਜਵਾਂ। ਸ਼ਲੋਕ ਮਹੱਲਾ ਪੰਜਵਾਂ। ਟੈਡੀ ਬੰਦਸ ਮੈਂ ਕੋਈ ਨਾ ਡਿਠਾ, ਤੂੰ ਨਾਨਕ ਮਨ ਭਾਣਾ। ਕੋਲ ਘੁਮਾਈ ਤਿਸ ਮਿੱਤਰ ਵਿਚੋਲੇ, ਜੈ ਮਿਲ ਕੰਤ ਪਛਾਣਾ। ਮਹੱਲਾ ਪੰਜਵਾ। ਪਾਵ ਸੁਹਾਵੇ ਜਾਂ ਤਾ ਫਿਰ ਜੁੜਦੇ, ਸੀਸ ਸੁਹਾਵਾ ਚਰਨੀ। ਮੁਖ ਸੁਹਾਵਾ ਜਾਂ ਤਉ ਜਸ ਗਾਵੈ, ਜੀਉ ਪਿਆ ਤਾਉ ਸਰਣੀ। ਪੌੜੀ। ਮਿਲ ਨਾਰੀ ਸਤ ਸੰਗ ਮੰਗਲ ਗਾਵੀਆਂ, ਘਰ ਕਾ ਹੋਆ ਬੰਧਾਨ ਬਾਹੜ ਨਾ ਧਾਵੀਆਂ। ਬਿਨਠੀ ਦੁਰਮਤ ਦੁਰਤ ਸੋਏ ਕੁੜਾਵੀਆਂ, ਸੀਲਵੰਤ ਪ੍ਰਧਾਨ ਹਿਰਦੈ ਸਚਾਵੀਆਂ। ਅੰਤਰ ਬਾਹਰ ਇਕ ਇਕ ਰਿਤਾਵੀਆਂ, ਮਨ ਦਰਸ਼ਨ ਕੀ ਪਿਆਸ ਚਰਨੂ ਦਾਸਾਵੀਆਂ। ਸੋਭਾ ਬਣੀ ਸਿਗਾਰ ਖਸਮ ਜਾਂ ਰਾਵੀਆਂ, ਮਿਲਿਆ ਆਏ ਸੰਜੋਗ ਜਾਂ ਤਿਸ ਭਾਵੀਆਂ। ਸ਼ਲੋਕ ਮਹੱਲਾ ਪੰਜਵਾ। ਹਬ ਗੁਣ ਟੈਡਾ ਨਾਨਕ ਜੀਆ, ਮੈਂ ਕੂ ਥੀਏ ਮੈਂ ਨਿਰਗੁਣ ਤੇ ਕਿਆ ਹੋਵੈ। ਤਾਉ ਜੇਵੜ ਦਾਤਾਰ ਨਾ ਕੋਈ, ਜਾਚਕ ਸਦਾ ਜਾਚੋਵੈ। ਮਹੱਲਾ ਪੰਜਵਾ। ਦੇਹ ਛਜੰਦੜੀ ਊਨ ਮਝੂਨਾ, ਗੁਰ ਸੱਜਣ ਜੀਉ ਤਰਾਇਆ। ਹੱਬੇ ਸੁਖ ਸੁਹੇਲੜਾ, ਸੁੱਤਾ ਜੁੱਤਾ ਜਗ ਸਬਾਇਆ। ਪੌੜੀ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ। ਚਿਰਸਾਹਾ ਪਾਤਸ਼ਾਹ, ਨਿਹਚਲ ਚਾਰ ਛਤ। ਜੋ ਭਾਵੈ ਪਾਰ ਬ੍ਰਹਮ, ਸੋਈ ਸਚ ਨਿਆਉ। ਜੇ ਭਾਵੈ ਪਾਰ ਬ੍ਰਹਮ, ਨਿਥਾਵੈ ਮਿਲੈ ਥਾਉ। ਜੋ ਕੀਨੀ ਕਰਤਾਰ, ਸਾਈ ਭਲੀ ਗੱਲ। ਜਿਨੀ ਪਛਾਤਾ ਖਸਮ, ਸੇ ਦਰਗਾਹ ਮਲ। ਸਹੀ ਤੇਰਾ ਫੁਰਮਾਨ, ਕਿਨੈ ਨਾ ਫੇਰੀਐ। ਕਾਰਨ ਕਰਨ ਕਰੀਮ, ਕੁਦਰਤ ਤੇਰੀਐ। ਸ਼ਲੋਕ ਮਹੱਲਾ ਪੰਜਵਾ। ਸੋਏ ਸੁਨੰਦੜੀ ਮੇਰਾ ਮਨ ਤਨ ਮੌਲਾ, ਨਾਮ ਜਪੰਦੜੀ ਲਾਲੀ। ਪੰਦ ਜੋ ਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਮਹੱਲਾ ਪੰਜਵਾ। ਹੱਠ ਮੰਜਾਹੂ ਮੈਂ ਮਾਨਕ ਲੱਦਾ, ਮੁੱਲ ਨਾ ਘਿਰਦਾ ਮੈਂ ਕੂ ਸਤਿਗੁਰ ਦਿੱਤਾ। ਢੂੰਡ ਵੰਜਾਈ ਥੀਆ ਥਿੱਤਾ, ਜਨਮ ਪਦਾਰਥ ਨਾਨਕ ਜਿੱਤਾ। ਪੌੜੀ। ਜਿਸ ਕੈ ਮਸਤਕ ਕਰਮ ਹੋਏ, ਸੋ ਸੇਵਾ ਲਾਗਾ। ਜਿਸ ਗੁਰ ਮਿਲ ਕਮਲ ਪ੍ਰਗਾਸਿਆ, ਸੋ ਅਣਦਿਨ ਜਾਗਾ। ਲੱਗਾ ਰੰਗ ਚਰਨਾਰ ਬਿੰਦ, ਸਭ ਭਰਮ ਭਾਉ ਭਾਗਾ। ਆਤਮ ਜਿੱਤਾ ਗੁਰਮਤੀ, ਆ ਗੰਜਤ ਪਾਗਾ। ਜਿਸ ਹੈ ਧਿਆਇਆ ਪਾਰ ਬ੍ਰਹਮ, ਸੋ ਕਲ ਮਹਿ ਤਾਗਾ। ਸਾਧੂ ਸੰਗਤ ਨਿਰਮਲਾ, 8 ਮਜਨਾਗਾ। ਜਿਸ ਪ੍ਰਭ ਮਿਲਿਆ ਆਪਣਾ, ਸੋ ਪੁਰਖ ਸਾ ਭਾਗਾ। ਨਾਨਕ ਤਿਸ ਬਲਿਹਾਰ ਨੈ, ਜਿਸ ਏਵੜ ਭਾਗਾ। ਸ਼ਲੋਕ ਮਹੱਲਾ ਪੰਜਵਾ।
ਜਾਂ ਫਿਰ ਅੰਦਰ ਤਾਂ ਧਨ ਬਾਹਰ, ਜਾਂ ਫਿਰ ਬਾਹਰ ਤਾਂ ਧਨ ਮਾਹਰੇ। ਬਿਨ ਨਾਮੈ ਬਹੁ ਫੇਰ ਫਿਰਾ ਹਰੇ, ਸਤਿਗੁਰ ਸੰਗ ਦਿਖਾਇਆ ਜਾ ਹਰੇ। ਜਨ ਨਾਨਕ ਸੱਚੇ ਸੱਚ ਸਮਾਹਰੇ, ਮਹੱਲਾ ਪੰਜਵਾ। ਆਹਰੇ ਸਭ ਕਰਦਾ ਫਿਰੈ, ਆਹਰ ਇੱਕ ਨਾ ਹੋਏ। ਨਾਨਕ ਜਿਤ ਆਹਰ ਜਗ ਉਧਰੈ, ਵਿਰਲਾ ਬੂਝੈ ਕੋਇ ਪੌੜੀ। ਵੱਡੇ ਹੂ ਵੱਡਾ ਅਪਾਰ ਤੇਰਾ ਮਰਤਬਾ, ਰੰਗ ਪਰੰਗ ਅਨੇਕ ਨਾ ਜਾਪਨ ਕਰਤਬਾ। ਜੀਆਂ ਅੰਦਰ ਜੀਆ ਸਭ ਕਿਛ ਜਾਣ ਲਾ, ਸਭ ਕਿਛ ਤੇਰਾ ਵਸ, ਤੇਰਾ ਘਰ ਭਲਾ। ਤੇਰਾ ਘਰ ਆਨੰਦ ਵਧਾਈ, ਤੁਧ ਘਰ ਮਨ ਮਹਿਤਾ ਤੇਜ ਆਪਣਾ ਆਪ ਜਾਰੇ। ਸਰਬ ਕਲਾ ਭਰਪੂਰ ਦਿਸੈ ਜਤ ਕਤਾ, ਨਾਨਕ ਦਾਸਨ ਦਾਸ ਤੁਧ ਆਗੈ ਬਿਨਵਤਾ। ਸਲੋਕ ਮਹੱਲਾ ਪੰਜਵਾ। ਛਤੜੇ ਬਾਜ਼ਾਰੇ ਸੋਹਣ ਵਿੱਚ ਵਪਾਰੀਏ, ਵੱਖਰੇ ਹਿੱਕ ਅਪਾਰ ਨਾਨਕ ਖੱਟੇ ਸੋ ਧਨੀ। ਮਹੱਲਾ ਪੰਜਵਾ। ਕਬੀਰਾ ਹਮਰਾ ਕੋ ਨਹੀਂ, ਹਮ ਕਿਸਹੂ ਕੇ ਨਾ ਹੈ। ਜਿਨੇ ਰਚਨ ਰਚਾਇਆ, ਤਿਸ ਹੀ ਮਾਹੈ ਸਮਾਹੈ ਪੌੜੀ। ਸਫਲਿਓ ਬਿਰਖ ਸੁਹਾਵੜਾ, ਹਰ ਸਫਲ ਅੰਮ੍ਰਿਤਾ। ਮਨ ਲੋਚੈ ਉਨ ਮਿਲਣ ਕਾਉ, ਕਿਉ ਵੰਜੈ ਕਿੱਤਾ। ਵਰਨਾ ਚਿਹਨਾ ਬਾਹਰਾ, ਉਹ ਅਗਮ ਅਜਿਤਾ। ਉਹ ਪਿਆਰਾ ਜਿਆ ਕਾ, ਜੋ ਖੋਲੈ ਪਿਤਾ। ਸੇਵਾ ਕਰੀ ਤੁਸਾੜੀਆਂ, ਮੈਂ ਦਸਿਆ ਮਿਤਾ। ਕੁਰਬਾਨੀ ਵੁੰਝਾ ਵਾਰਨੈ, ਬਲਿਹ ਬਲ ਕੀਤਾ। ਦਸਣ ਸੁਨਤ ਪਿਆਰਿਆਂ, ਸੁਣਹੁ ਲਾਏ ਚਿਤਾ। ਜਿਸ ਲਿਖਿਆ ਨਾਨਕ ਦਾਸ, ਤਿਸ ਨਾਉ ਅੰਮ੍ਰਿਤ ਸਤਿਗੁਰ ਦਿੱਤਾ। ਸਲੋਕ ਮਹੱਲਾ ਪੰਜਵਾ। ਕਬੀਰ ਧਰਤੀ ਸਾਧ ਕੇ, ਤਸਕਰ ਬੈਸੈ ਗਾਹੈ। ਧਰਤੀ ਭਾਰ ਨ ਵਿਆਪੈ, ਉਨ ਕਉ ਲਾਹੂ ਲਾਹੈ। ਮਹੱਲਾ ਪੰਜਵਾ। ਕਬੀਰ ਚਾਵਲ ਕਾਰਨੇ, ਤੁਖ ਕਾ ਮੋਹਲੀ ਲਾਏ। ਸੰਗ ਕੋ ਸੰਗੀ ਬੈਸ ਤੇ, ਤਬ ਪੁੱਛੈ ਧਰਮ ਰਾਏ। ਪੌੜੀ। ਆਪੇ ਹੀ ਵੱਡ ਪਰਿਵਾਰ, ਆਪ ਇਕਾਤੀਆਂ। ਆਪਣੀ ਕੀਮਤ ਆਪ, ਆਪੇ ਹੀ ਜਾਤੀਆਂ। ਸਭ ਕਿਛ ਆਪੇ ਆਪੇ, ਆਪ ਉਪੰਨਿਆ। ਆਪਣਾ ਕੀਤਾ ਆਪ, ਆਪ ਵਰਨਿਆ। ਧਨ ਸੋ ਤੇਰਾ ਥਾਨ, ਜਿਥੈ ਤੂੰ ਵਠਾ। ਧਨ ਸੋ ਤੇਰੇ ਭਗਤ, ਜਿਨੀ ਸੱਚ ਤੂੰ ਡਿਠਾ। ਜਿਸ ਨੂੰ ਤੇਰੀ ਦਇਆ ਸਲਾਹੇ, ਸੋਏ ਤੁਧ। ਜਿਸ ਗੁਰ ਭੇਟੇ ਨਾਨਕ, ਨਿਰਮਲ ਸੋਏ ਸੁਧ। ਸਲੋਕ ਮਹੱਲਾ ਪੰਜਵਾ। ਫਰੀਦਾ ਭੂਮ ਰੰਗਾਵਲੀ, ਮੰਝ ਵਸੂਲਾ ਬਾਗ। ਜੋ ਨਰ ਪੀਰ ਨਿਵਾਜਿਆ, ਤੰਨਾ ਅੰਤ ਨ ਲਾਗ। ਮਹੱਲਾ ਪੰਜਵਾ। ਫਰੀਦਾ ਉਮਰ ਸੁਹਾਵਣੀ, ਸੰਗ ਸੁਵੰਦੜੇ ਦੇਹ। ਵਿਰਲੇ ਕੇਈ ਪਾਇਣ, ਜਿਨਾ ਪਿਆਰੇ ਨੇਹ। ਪੌੜੀ। ਜਾਪੇ ਤਪ ਸੰਜਮ ਦਇਆ ਧਰਮ, ਜਿਸ ਦੇਹ ਸੋ ਪਾਏ। ਜਿਸ ਬੁਝਾਇ ਹੈ ਅਗਨ ਆਪ, ਸੋ ਨਾਮ ਧਿਆਏ। ਅੰਤਰ ਜਾਮੀਆ ਗਮ ਪੁਰਖ, ਇਕ ਦ੍ਰਿਸ਼ਟ ਦਿਖਾਏ। ਸਾਧ ਸੰਗਤ ਕੈ ਆਸਰੈ, ਪ੍ਰਭ ਸਿਉ ਰੰਗ ਲਾਏ। ਔਗਣ ਘਟ ਮੁਖ ਉਜਲਾ, ਹਰਿ ਨਾਮ ਧਰਾਏ। ਜਨਮ ਮਰਨ ਭਉ ਕਟਿਓਣ, ਫਿਰ ਜੋਨ ਨ ਪਾਏ। ਅੰਧਕੂਪ ਤੇ ਕਾਢਿਓਨ, ਲੜ ਆਪ ਫਰਾਏ। ਨਾਨਕ ਬਖਸ਼ ਮਿਲਾਇਨ, ਰੱਖੇ ਗਲ ਲਾਏ। ਸਲੋਕ ਮਹੱਲਾ ਪੰਜਵਾ। ਮੁਹੱਬਤ ਜਿਸ ਖੁਦਾਏ ਦੇ, ਰਤਾ ਰੰਗ ਚਲੂਲ। ਨਾਨਕ ਵਿਰਲੇ ਪਾਈਆ ਹੈ, ਤਿਸ ਜਨ ਕੀਮ ਨ ਮੂਲ। ਮਹੱਲਾ ਪੰਜਵਾ।
ਅੰਦਰ ਵਿਦਾ ਸਚ ਨਾਏ ਬਾਹਰ ਭੀ ਸਚ ਦ੍ਰਿੜ੍ਹੋਮ ਨਾਨਕ ਰਵਿਆ ਹਬ ਥਾਏ ਵਨ ਤ੍ਰਿਨ ਤ੍ਰਿਭਵਨ ਰੋਮ ਪਵੜੇ ਆਪੇ ਕੀਤੋ ਰਚਨ ਆਪੇ ਹੀ ਰਤਿਆ ਆਪੇ ਹੋਇਓ ਇੱਕ ਆਪੇ ਬਹੁ ਭੱਤਿਆ ਆਪੇ ਸਭਨਾ ਮੰਜ ਆਪੇ ਬਾਹਰਾ ਆਪੇ ਜਨ ਹੈ ਦੂਰ ਆਪੇ ਹੀ ਜਾਹਰਾ ਆਪੇ ਹੋਵਹਿ ਗੁਪਤ ਆਪੇ ਪ੍ਰਗਟੀਐ ਕੀਮਤ ਕਿਸੈ ਨ ਪਾਏ ਤੇਰੀ ਠੱਟੀਐ ਗਹਿਰ ਗੰਭੀਰ ਅਥਾਹ ਅਪਾਰ ਅਗੰਤ ਤੂੰ ਨਾਨਕ ਵਰਤੈ ਇੱਕ ਏਕੋ ਇੱਕ ਤੂੰ ਸੁਧ ਰਾਮ ਕਲੀ ਬਾਣੀ ਭਗਤਾਂ ਕੀ ਕਬੀਰ ਜੀਓ ਏਕ ਓੰਕਾਰ ਸਤਿਗੁਰ ਪ੍ਰਸਾਦ ਕਾਇਆ ਕਲਾਨਨ ਲਾਹਨ ਮੇਲੋ ਗੁਰ ਕਾ ਸ਼ਬਦ ਗੁੜ ਕੀਨ ਰੇ ਤ੍ਰਿਸ਼ਨਾ ਕਾਮ ਕ੍ਰੋਧ ਮਦ ਮਸਤ ਘਾਟ ਘਾਟ ਕਸਦੀਨ ਰੇ ਕੋਈ ਹੈ ਰੇ ਸੰਤ ਸਹਿ ਸੁਖ ਅੰਤਰ ਜਾਂ ਕੋ ਜਪ ਚਉ ਦੇ ਦਲਾਲੀ ਰੇ ਏਕ ਬੂੰਦ ਪਰ ਤਨ ਮਨ ਦੇਵੋ ਜੋ ਮਧਿ ਕਲਾਲੀ ਰੇ ਰਾਓ ਭਵਨ ਚਤੁਰਦਸ ਪਾਠੀ ਕੀਨੀ ਬ੍ਰਹਮ ਅਵਨ ਤਨ ਜਾਗੇ ਜਾਰੀ ਰੇ ਮੁਦਰਾ ਮਦਕ ਸਹਿ ਤੁਨ ਲਾਗੀ ਸੁਖ ਮਨ ਪੋਚਨ ਹਾਰੀ ਰੇ ਤੀਰਥ ਬਰਤ ਨੇਮ ਸਤ ਸੰਜਮ ਰਸ ਕਰ ਗਿਆਨੀ ਦੇਵ ਰੇ ਸੁਰਤ ਪਿਆਸ ਸੋਦਾ ਰਸ ਅੰਮ੍ਰਿਤ ਏਮਨ ਰਸ ਪਿਓ ਰੇ ਨਿਜਰ ਧਾਰ ਚੂਅਤ ਨਿਰਮਲ ਏ ਰਸ ਮਨੁਆ ਰਾਤੋ ਰੇ ਕਹਿ ਕਬੀਰ ਸਗਲੇ ਮ ਚੂਚੇ ਹੋ ਮ ਰਸ ਸਾਚੋ ਰੇ ਗੋੜ ਕਰ ਗਿਆਨ ਧਿਆਨ ਕਰ ਮਉਆ ਪਾਠੀ ਮਨ ਤਾਰਾ ਸੁਖ ਮਨ ਨਾਰੀ ਸਹਿ ਸਮਾਨੀ ਪੀਵੇ ਪੀਵਨ ਹਾਰਾ ਔਦ ਮੇਰਾ ਮਨ ਮਤਵਾਰਾ ਉਨ ਮੈਂ ਚੜਾ ਮਦਨ ਰਸਿਆ ਕਿਆ ਤ੍ਰਿਵਨ ਪਿਆ ਉਜਿਆਰਾ ਰਾਓ ਦੋਇ ਪਰ ਜੋਰ ਗਸਾਈ ਪਾਠੀ ਪਿਉ ਮਰਸ ਭਾਰੀ ਕਾਮ ਕ੍ਰੋਧ ਦੋਇ ਕੀਨੇ ਜਲੇਤਾ ਛੂਟੀ ਗਏ ਸੰਸਾਰੀ ਪ੍ਰਗਟ ਪ੍ਰਗਾਸ ਗਿਆਨ ਗੁਰ ਗੰਮਤ ਸਤਿਗੁਰ ਤੇ ਸੁਧ ਪਾਈ ਦਾਸ ਕਬੀਰ ਦਾਸ ਮਦ ਮਾਤਾ ਉਚਕ ਨ ਕਬੂੰ ਜਾਈ ਤੂੰ ਮੇਰੋ ਮੇਰ ਪਰ ਸੁਆਮੀ ਉਠ ਗਈ ਮੈਂ ਤੇਰੀ ਨਾ ਤੁਮ ਡੋਲੋ ਨਾਮ ਗਿਰਤੇ ਰਾਖ ਲੀਨੀ ਹਰ ਮੇਰੀ ਆਵ ਤਵ ਜਬ ਕਬ ਤੂੰ ਹੀ ਹਮ ਤੋਂ ਪ੍ਰਸਾਦ ਸੁਗੀ ਸਦੀ ਰਾਓ ਤੇਰੇ ਪਰੋਸੇ ਮਗਰ ਵਸਿਓ ਮੇਰ ਮਨ ਤਨ ਕੀ ਤਪਤ ਬਜਾਈ ਪਹਿਲੇ ਦਰਸ਼ਨ ਮਗਰ ਪਾਇਓ ਹੁਣ ਕਾਸੀ ਬਸੇ ਆਈ जैसा मगर तैसी काशी हम एके कर जानी हम निर्धन जो तन पाया मरते फूट गमानी करे गमान चूबे त्रिशूला को काडन को नाही अजय सुचोप को बिलाल बिलाते नरक और पचाही कवन नर क्या स्वर्ग विचारा संतन को संतन दोहरा दे हम काहू कान न करते अपने गुर प्रसादे अब तो जाए चढ़े सिंहासन मिले है सारंग पानी राम कबीरा एक पे है कोई न सके पछानी संता मानो दूध दानो एक कुटवारी मेरी दिवस रैन तेरे पावकुलो से कैसे चवर कर फेरी हम कुकर तेरे दरबार पौके आगे बदन पसार रहाओ पूर्व जन्म हम तुमरे सेवक अब को मिटन जाई तेरे द्वारे तुम सहज की माते मेरी दगाई दागे हो शरण में जूझे बिन दागे भाग जाई साधु होए सो भगत पछाने हर लेख जाने पाई कोठरे में कोठरी परम कोठी विचार गुरदीनी बस्त कबीर को लेवो बस्त पसमार कबीर दी संसार को लीनी जिस मस्तक भाग अमृत रस जिन पाया तिरका तिरता का सुहाग जे मुख बूंद गायत्री निकसे सो क्यों ब्रह्म विसर्जार करे जहाँ पाए जग सबको लगे क्यों पंडित हर को न कहे काहे मेरे बामन हर का कहे राम न बोले पंडित दो जग परे रहाओ आपन ऊंच नीच कर भोजन हठे कर्म कर उदर परे 14 अमावस रच रच मांगे कर दीप कुल खूब परे तू ब्राह्मण में कसक जुलाहा मोतो बराबरी कैसे को बने हमरे राम नाम क्या उबरे वेद परोसे पांडुब मरे तरबर एक अनंत डार शाखा पो पर पतर रस परिया ये अमृत की बाड़ी है तिनहार पूरे करिया
जानी जानी रे राजा राम की कहानी, अंतर ज्योत राम प्रगासा गुरमुख बिरले जानी राव। पवर एक पौरस बीदा 12 ले तरिया, 16 मदे पवन चकोरिया आकाश से फरिया। सै तुन एक बीरबा उपजया धरती जल सोख्या, कह कबीर हों ताका सेवक जिन्हें बिरवा देखा। मुद्रा मन दया कर चोली पत्थर का करो विचारे, किंता ए तन स्यो अपना नाम करो आधारे। ऐसा जो कमावो जोगी जब तक संजम गुरमुख भोगी रहो। बुध विभूत चढ़ावो अपनी सिंगी सुरत मिलाई, कर विराग फिर तन नगरी मन की किंगरी उजाई। पंच तत् लय हृदय राखो रहे निरालम ताड़ी, कह कबीर सुनो रे संतो धर्म दया कर बाड़ी। कवन काज सिरजे जग पीतर जन का जन्म कवन फल पाया, पावने तरन तरन चिंता मनिक निमक नए मन लाया। गोविंद ऐसे अपराधी जिन प्रभ जियो पिंड था दिया, तिसका भाव भगत ने साधी रहाओ। परतन पर तिंदा पर न छूटे, आवागमन होत है फुन फुन ए प्रसंग न टूटे। जे कर कथा होत हर संतन एक नियुक न कीनो मैं फेरा, लंपट चोर दूध मत बारे तिन संग सदा बसेरा। काम क्रोध माया मद मत्सर ए संपे में मोह माही। दया धर्म और गुरु की सेवा ए सुपनंतर नाही। दीन दयाल कृपाल दमोदर भगत बचल पै पारी, कहत कबीर पीर जन राखो हर सेवा करो तुम्हारी। जे सिमरन होए मुख द्वार जय भुकंठ नहीं संसार, निरपो के गर्भ जावे तूर अनहद बजे सदा परभूर। ऐसा सिमरन कर मन माहे बिन सिमरत मुक्तता कत नाहे, अनहद बजे सदा प्रभु। ऐसा सिमरन कर मन माहे बिन सिमरन मुक्त कर नाहे राव। ये सिमरन नाही ननकार मुक्त करे उतरे पार, नमस्कार कर हृदय माही फिर तेरा वन नाही। जे सिमरन करे तू केल दीपक बांधे तरियो बिन तेल, सो दीपक अमृत संसार काम को बिकाड़ ले मार। जे सिमरन तेरी गत होए सो सिमरन रख कंठ परोए, सो सिमरन कर नहीं राख उतार गुरु प्रसादी उतरे पार। जे सिमरन नाही तू कान मंदर सोवे पटंबर तान, से सुखाली विकसे जियो से सिमरन तो अंधन पियो। जे सिमरन तेरी जाए भलाए, जे सिमरन तुझ पोहे न पाए। सिमर सिमर हर हर मन गाइए, ये सिमरन सतगुर ते पाइए। सदा सदा सिमर दिन रात, उठत बैठत सास गिरास। जाग सोए सिमरन रस भोग, हर सिमरन पाइए संजोग। जे सिमरन नाई तुझ पार, सो सिमरन राम नाम आधार। कह कबीर जा का नहीं अंत, तिसके आगे तंत न मंत। राम कली कर दूजा बाणी कबीर जी की एक ओंकार सतगुर प्रसाद। बंदज बंधन पाया मुक्त गुर आनंद बजाया। जब नख सिखे मान चिन्ना, तब अंतर मजन कीना। पवन पत उन्मत रहन खरा, नहीं मिर्न जन्म जरा रहाओ। उल्टी ले साकत सहारन, पैसी ले गगन मजारन। बेदिए ले चक्र भंगा, पेटी ले राय निसंगा। चुकिए ले मोह व्यासा, ससकी नो सूर गिरासा। जब कुंग पर पुरलीना ता, तै बाजे अनहद बीना। बकते बक सब सुनाया, सुनने सुन मन बसाया। कर करता उतर सपारन, कह कबीरा सारन। चांद सूर्य जो स्वरूपी, ज्योत अंतर ब्रह्मनूप। करे ज्ञानी ब्रह्म विचार, ज्योति अंतर तरया पसार रहाओ। हीरा देख हीरे करो आदेश, कौ कबीर निरंजन लेख। दुनिया होशियार बेदार जगत मुशियार, और पाई निगम होशियार पहरुआ देख जम ले जाई राव। नींबू पे आम पे नींबू कला, नींबू केला पका तुझ चार। नाई रे से फल सेवर पका, मूर्ख मोद गवार। हर प्यो खांड रेत मैं भी क्यों हस्ती चुनियो ना जाई। कह कबीर कुल जात पात चिट्ठी होए चुन खाई। वाणी नाम देव जी की राम कली कर पहला एक ओंकार सतगुरु प्रसाद। आनी ले कागज काट ले गुडी, आकाश मदे पर मिले।
पंच न को बात बतुआ चीज सो डोरी राखिए ले मन राम नाम बेदी ले जैसे कन कला चित मांडी ले रहो आनी ले कुम पढ़ाई ले उदक राज कौर पुरंदरिये हस्त बनोज विचार करती है चीज सुगा गए राख लिए मंदिर एक द्वार 10 जाके गौ चरावन छाड़ लिए 5 कोस पर गौ चराव चीज सौ बछड़ा राख लिए कैद नाम दे सुनो त्रिलोचन बालक पालम पढ़ लिए अंतर बाहर काज विरुद्धि चीज सौ बारक राख लिए वेद पुराण शस्त्र अनंता गीत कवित न गाओगे अखंड मंडल निरंकार में अनहद बैन बजाओगे बैरागी रामे गाओगे शब्द अतीत अनाद राता अकल के कर जाओगे राव पीड़ा पिंगला और सुखमना पौने बंद रहाओगे चांद सूर्य समकर रखो ब्रह्म ज्योत मिल जाओगे तीर्थ देख जल में पैसो जियो जंत ना सुधाओगे 8 तीर्थ गुरु दिखाए घटी भीतर नाओगे 5 साई जन की शोभा भलो भलो न कहाओगे नामा कह चित हर्षो राता सुन समाज समाओगे माया न होती बाप न होता कर्म न होती काया हम नहीं होते तुम नहीं होते कवन कहाँ से आया राम कोई न किसकी केरा जैसे तरवर पंख बसेरा राव चांद न होता सूर न होता पानी पवन मिलाया सास न होता वेद न होता कर्म कहाँ से आया खेतर भूचर तुलसी माला गुरु प्रसाद दी पाया नामा प्रमणे परम तंत है सदगुरु होए लिखाया राम कली कर दूजा बनारसी तप करे उल्ट तीर्थ मरे अगन दे के काया कल्प कीजिए असमेत जय कीजिए सोना गर्भ दान दीजिए राम नाम सर तो न पूजे छोड़ छोड़ रे पखंडी मन कप न कीजिए हर का नाम नित नित लीजिए राव गंगा जाओ गोदावर जाइए कुंभ जाओ केदार नाइए गोमती से गौदान कीजिए और जो तीर्थ करे तन जो हवाले गारे राम नाम सर तो न पूजे असुदान गाय धन से जा नारी पूदान सोदान नित नित कीजिए आत्म जो नरवायल कीजिए आ बराबर कंचन दीजिए राम नाम सर तो न पूजे मने न कीजिए रोष मने न कीजिए रोष जमे न दीजिए दोष निर्मल निर्वाण पर चन लीजिए जसरथ राय आनंद राजा मेरा रामचंद्र प्रण में नाम तत्रस अमृत पीजिए राम कली पढ़िए सुनिए सब सुनिए अनप पाओ न दरसे लोहा कंचन हर सरइए जो पार से न परथे देव सीसे गांठ न छूटे काम क्रोध माया मद मस्त इंच बसो पंच मन लूटे हम बारे के गुण पंडित हम जोगी सन्यासी गुनी सुर हम दाते तन कबे न नासी कर दस बेने समझ बुल परे जैसे बोरे मोहेदार नाम नारायण जीव प्राण तन मोरे राम कड़ी बाणी बाणी बैणी जियो की एकांकार सतकर प्रसाद ईड़ा पिंगला औसख मना तिन बसे कढ़ाई बैणी संग तह परागमन मजन कहाँ ते थाई संतो तहाँ निरंजन राम है गुरगम चिन्ने बिरला कोये तहाँ निरंजन मैया होए रहो देव सबाने क्या नसानी तै बैज शब्द अनाहद बाणी तै संत सूरज पौन न पाणी साखी जागी ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਹਿਰਾਸ ਸਾਹਿਬ ਹਰ ਜੁਗ ਜੁਗ ਭਗਤ ਪਾਇਆ। ਪੈਜ ਰਖਦਾ ਆਇਆ ਰਾਮ ਰਾਜੇ। ਹਰਣਾਖਸ ਦੁਸ਼ਟ ਹਰ ਮਾਰਿਆ। ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾ ਪਿੱਠ ਦੇ। ਨਾਮ ਦੇਵ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ। ਅੰਤ ਲੈ ਛੁਡਾਇਆ। ਇਕ ਓੰਕਾਰ ਸਤਿਗੁਰੂ ਪ੍ਰਸਾਦਿ। ਸ਼ਲੋਕ ਮਹਲਾ ਪਹਿਲਾ। ਦੁਖ ਦਾਰੂ ਸੁਖ ਰੋਗ ਪਿਆ। ਜਾ ਸੁਖ ਤਾਮ ਨਾ ਹੋਈ। ਤੂੰ ਕਲਤਾ ਕਰਣਾ ਮੈਂ ਨਾਹੀ। ਜਾਹਉ ਕਰੀ ਨਾ ਹੋਈ। ਬਲਿਹਾਰੀ ਕੁਦਰਤ ਵਸਿਆ। ਤੇਰਾ ਅੰਤ ਨਾ ਜਾਈ। ਲਖਿਆ ਰਹਾਉ। ਜਾਤ ਮਹਿ ਜੋਤ ਜੋਤ ਮਹਿ ਜਾਤਾ। ਕਲਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸਿਫਤ ਸਵਾਲਿਓ। ਜਿਨ ਕੀਤੀ ਸੋ ਪਾਰ ਪਿਆ। ਕਾਹੋ ਨਾਨਕ ਕਰਤੇ ਕੀਆਂ ਬਾਤਾਂ। ਜੋ ਕਿਛ ਕਰਨਾ ਸੋ ਕਰ ਰਹਿਆ। ਸੋ ਦਰ ਰਾਗ ਆਸਾ ਮਹਲਾ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ। ਜਿਤ ਬਹਿ ਸਰਬ ਸਮਾਲੇ। ਵਾਜੇ ਤੇਰੇ ਨਾਦ ਅਨੇਕ ਅਸੰਖਾ। ਕੇਤੇ ਤੇਰੇ ਵਾਵਣ ਹਾਰੇ। ਕੇਤੇ ਤੇਰੇ ਰਾਗ ਪਰੀ ਸਿਉ ਕਈ ਹੈ। ਕੇਤੇ ਤੇਰੇ ਗਾਵਣ ਹਾਰੇ। ਗਾਵਨ ਤੁਧਨੋ ਪਵਨ ਪਾਣੀ ਵੈ ਸੰਤਰ। ਗਾਵੈ ਰਾਜਾ ਧਰਮ ਦੁਆਰੇ। ਗਾਵਨ ਤੁਧਨੋ ਚਿਤ ਗੁਪਤ ਲਿਖ ਜਾਣਨ। ਲਿਖ ਲਿਖ ਧਰਮ ਵਿਚਾਰੇ। ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ ਸੋਹੰ ਤੇਰੇ ਸਦਾ ਸਵਾਰੇ। ਗਾਵਨ ਤੁਧਨੋ ਇੰਦਰ ਇੰਦਰਾਸਣ ਬੈਠੇ। ਦੇਵਤਿਆਂ ਦਰ ਨਾਲੇ। ਗਾਵਨ ਤੁਧਨੋ ਸਿੱਧ ਸਮਾਧੀ ਅੰਦਰ। ਗਾਵਨ ਤੁਧਨੋ ਸਾਧ ਵਿਚਾਰੇ। ਗਾਵਨ ਤੁਧਨੋ ਜਤੀ ਸਤੀ ਸੰਤੋਖੀ। ਗਾਵਨ ਤੁਧਨੋ ਵੀਰ ਕਰਾਰੇ। ਗਾਵਨ ਤੁਧਨੋ ਪੰਡਤ ਪੜਨ ਰਖੀ। ਸਰ ਜੁਗ ਜੁਗ ਵੇਦਾ ਨਾਲੇ। ਗਾਵਨ ਤੁਧਨੋ ਮੋਹਣੀਆ ਮਨਮੋਹਨ। ਸੁਰਗ ਮਛ ਪਿਆਲੇ। ਗਾਵਨ ਤੁਧਨੋ ਰਤਨ ਉਪਾਏ ਤੇਰੇ। 68 ਤੀਰਥ ਨਾਲੇ। ਗਾਵਨ ਤੁਧਨੋ ਜੋਧ ਮਹਾਬਲ ਸੂਰਾ। ਗਾਵਨ ਤੁਧਨੋ ਖਾਣੀ ਚਾਰੇ। ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ। ਕਰ ਕਰ ਰਖੇ ਤੇਰੇ ਤਾਰੇ। ਸਈ ਤੁਧਨੋ ਗਾਵਨ ਜੋ ਤੁਧ ਭਾਵਨ। ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਤੁਧਨੋ ਗਾਵਨ। ਸੇ ਮੈਂ ਚਿਤ ਨਾ ਆਵਨ। ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸਚ ਸਾਹਿਬ ਸਾਚਾ ਸਾਚੀ ਨਾਈ। ਹੈ ਪੀ ਹੋਸੀ ਜਾਏ ਨਾ ਜਾਸੀ। ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨੁ ਪਾਈ। ਕਰ ਕਰ ਦੇਖੈ ਕੀਤਾ ਆਪਣਾ। ਜਿਉ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ। ਫਿਰ ਹੁਕਮ ਨਾ ਕਰਨਾ ਜਾਈ। ਸੋ ਪਾਤਸ਼ਾਹ ਸਾਹ ਪਤ ਸਾਹਿਬ। ਨਾਨਕ ਰਹਿਣ ਰਜਾਈ। ਆਸਾ ਮਹਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਇ। ਕੇਵੜ ਵੱਡਾ ਡੀਠਾ ਹੋਏ। ਕੀਮਤ ਪਾਏ ਨਾ ਕਹਿਆ ਜਾਏ। ਕਹਿਣ ਵਾਲੇ ਤੇਰੇ ਰਹਿ ਸਮਾਏ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ। ਗੁਣੀ ਗਹੀਰਾ ਕੋਇ ਨਾ ਜਾਣੈ ਤੇਰਾ। ਕੀਤਾ ਕੇਵੜ ਚੀਰਾ ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ। ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰਹਾਈ। ਕਹਿਣ ਨਾ ਜਾਈ ਤੇ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆ। ਸਿੱਧਾ ਪੁਰਖਾ ਕੀਆ ਵਡਿਆਈਆ। ਤੁਧ ਬਿਨ ਸਦੀ ਕਿਨੈ ਨਾ ਪਾਈਆ। ਕਰਮ ਮਿਲੈ ਨਾਹੀ ਠਾਕ ਰਹਾਈਆ। ਆਖਣ ਵਾਲਾ ਕਿਆ ਵਿਚਾਰਾ। ਸਿਫਤੀ ਪਰੇ ਤੇਰੇ ਭੰਡਾਰਾ। ਜਿਸ ਤੂੰ ਦੇਹ ਤਿਸੈ ਕਿਆ ਚਾਰਾ। ਨਾਨਕ ਸੱਚ ਸਵਾਰਨ ਹਾਰਾ। ਆਸਾ ਮਹਲਾ ਪਹਿਲਾ। ਆਖਾਂ ਜੀਵਾਂ ਵਿਸਰੈ ਮਰ ਜਾਓ। ਆਖਣ ਔਖਾ ਸਾਚਾ ਨਾਉ।
ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਐ ਹੈ ਦੁਖ। ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਚ ਨਾਇ ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੇ ਆਖਣ ਪਾਏ, ਵੱਡਾ ਨਾ ਹੋਵੈ ਘਾਟ ਨਾ ਜਾਏ। ਨਾ ਉਹ ਮਰੈ ਨਾ ਹੋਵੈ ਸੋਗ, ਦੇਂਦਾ ਰਹਿ ਨਾ ਚੁਕੈ ਭੋਗ। ਗੁਣ ਇਹੋ ਹੋਰ ਨਾਹੀ ਕੋਇ, ਨਾ ਕੋ ਹੋਆ ਨਾ ਕੋ ਹੋਏ। ਜਿਵੜ ਆਪ ਤਿਵੜ ਤੇਰੀ ਦਾਤ, ਜਿਨ ਦਿਨ ਕਰ ਕੈ ਕੀਤੀ ਰਾਤ। ਖਾਸਮ ਵਿਸਾਰੈ ਤੇ ਕਮ ਜਾਤ, ਨਾਨਕ ਨਾਵੈ ਬਾਜ ਸਨਾਤ। ਰਾਗ ਗੁਜਰੀ ਮਹੱਲਾ ਚੌਥਾ। ਹਰ ਕੇ ਜਨ ਸਤਿਗੁਰ ਸਤਿਪੁਰਖਾ, ਬਿਨਉ ਕਰਉ ਗੁਰ ਪਾਸ। ਹਮ ਕੀਰੇ ਕਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ। ਮੇਰੇ ਮੀਤ ਗੁਰ ਦੇ ਮੌਕਾ, ਰਾਮ ਨਾਮ ਪ੍ਰਗਾਸ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਿ ਰਾਸ ਰਹਾਉ। ਹਰ ਜਨ ਕੇਵੜ ਭਾਗ ਵਡੇਰੇ, ਜਿਨ ਹਰ ਹਰ ਸਰਦਾ ਹਰ ਪਿਆਸ। ਹਰ ਹਰ ਨਾਮ ਮਿਲੈ ਤ੍ਰਿਪਤਾਸੈ, ਮਿਲ ਸੰਗਤ ਗੁਣ ਪ੍ਰਗਾਸ। ਜਿਨ ਹਰ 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 ਨਾਮ ਨਾ ਪਾਇਆ, ਤੇ ਭਾਗਹੀਣ ਜੰਪਾਸ। ਜੋ ਸਤਿਗੁਰ ਸਰਣ ਸੰਗਤ ਨਹੀਂ ਆਏ, ਤ੍ਰਿਗ ਜੀਵੇ ਤ੍ਰਿਗ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਤੁਰ ਮਸਤਕ ਲਿਖਿਆ ਲਿਖਾਸ। ਤਨ ਧਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਰਾਗ ਗੁਜਰੀ ਮਹੱਲਾ ਪੰਜਵਾਂ। ਕਾਹੇ ਰੇ ਮਨ ਚਿਤ ਹੈ ਉਦਮ, ਜਾਂ ਆਹਰ ਹਰ ਜੀਉ ਪਰਿਆ। ਸੈਲ ਪੱਥਰ ਮੈਂ ਜੰਤੂ ਪਾਏ, ਤਾਂ ਕਾ ਰਿਜਕ ਆਗੇ ਕਰ ਧਰਿਆ। ਮੇਰੇ ਮਾਧਵ ਜੀ ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ ਰਾਉ। ਜਨਨ ਪਿਤਾ ਲੋਕ ਸਤਵੰਤਾ, ਕੋਇ ਨਾ ਕਿਸ ਕੀ ਧਰਿਆ। ਸਿਰ ਸਿਰ ਰਿਜਕ ਸੰਭਾਹੇ, ਠਾਕੁਰ ਕਾਹੇ ਮਨ ਪਾਉ ਕਰਿਆ। ਊਡੇ ਊਡ ਆਵੈ ਸੈ ਕੋਸਾ, ਤਿਸ ਪਾਛੈ ਬਚਰੇ ਛਰਿਆ। ਤਿਨ ਕਾਵਣ ਖਿਲਾਵੈ ਕਉਣ ਚੁਗਾਵੈ, ਮਨ ਮਹਿ ਸਿਮਰਨ ਕਰਿਆ। ਸਭ ਨਿਧਾਨ ਦਸ ਅਸ਼ਟ ਸਿਧਾਨ, ਠਾਕੁਰ ਕਰ ਤਲ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨਾ ਪਾਰਾ ਵਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨਾ ਪਾਰਾ ਵਰਿਆ। ਰਾਗ ਆਸਾ ਮਹੱਲਾ ਚੌਥਾ। ਸੋ ਪੁਰਖ ਇਕ ਓੰਕਾਰ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ, ਹਰ ਅਗਮਾ ਅਗਮ ਅਪਾਰਾ। ਸਭ ਧਿਆਵੈ ਸਭ ਧਿਆਵੈ ਤੁਧ ਜੀ, ਹਰ ਸੱਚੇ ਸਿਰਜਣਹਾਰਾ। ਸਭ ਜੀਏ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰਾ। ਹਰ ਧਿਆਵੋ ਸੰਤੋ ਜੀ, ਸਭ ਦੁਖ ਵਿਸਾਰਨ ਹਾਰਾ। ਹਰ ਆਪੇ ਠਾਕੁਰ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ। ਹਰ ਏਕੋ ਪੁਰਖ ਸਮਾਣਾ, ਇਕ ਦਾਤੇ ਇਕ ਭੇਖਾਰੀ ਜੀ। ਸਭ ਤੇਰੇ ਚੋਜ ਵਿਡਾਣਾ, ਤੂੰ ਆਪੇ ਦਾਤਾ ਆਪੇ ਭੁਗਤਾ ਜੀ। ਹਉ ਤੁਧ ਬਿਨਾ ਵਰ ਨਾ ਜਾਣਾ, ਤੂੰ ਪਾਰ ਬ੍ਰਹਮ ਬੇਅੰਤ ਜੀ। ਤੇਰੇ ਕਿਆ ਗੁਣ ਆਖੋ ਅਖਾਣਾ, ਜੋ ਸੇਵੈ ਤੁਝੀ। ਜਨ ਨਾਨਕ ਤਿਨ ਕੁਰਬਾਣਾ,
ਹਰ ਧਿਆਵੈ ਤੁਧ ਜੀ, ਸੇ ਜਨ ਜੁਗ ਮੈਂ ਸੁਖ ਵਾਸੀ। ਸੇ ਮੁਕਤ ਪੈ ਜਿਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ। ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਾਉ ਸਭ ਗਵਾਸੀ। ਜਿਨ ਸੇਵਿਆ ਮੇਰਾ ਹਰਿ ਜੀ, ਤੇ ਹਰ ਰੂਪ ਸਮਾਸੀ। ਸੇ ਤਨ ਜਿਨ ਹਰਿ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ। ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤਾ ਤੇਰੇ ਭਗਤ ਸਲਾਹਨ ਤੁਜੀ। ਹਰ ਅਨੇਕ ਅਨੰਤਾ, ਤੇਰੀ ਅਨਕ ਕਰੈ ਹਰ ਪੂਜਾ ਜੀ। ਤਬ ਤਾਪੈ ਜਪੈ ਬੇਅੰਤਾ, ਤੇਰੇ ਅਨੇਕ ਪੜ੍ਹੈ ਬਹੁ ਸਿਮਰਤ ਸਾਸਤ ਜੀ। ਕਰ ਕਿਰਿਆ ਖਟ ਕਰਮ ਕਰੰਤਾ, ਸੇ ਭਗਤ ਭਲੇ ਜਨ ਨਾਨਕ ਜੀ। ਜੋ ਪਾਵੈ ਮੇਰੇ ਹਰਿ ਭਗਵੰਤਾ, ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ। ਤੁਝੇ ਉਡ ਅਵਰ ਨਾ ਕੋਈ, ਤੂੰ ਜੁਗ ਜੁਗ ਏਕੋ, ਸਦਾ ਤੂੰ ਏਕੋ ਜੀ। ਤੂੰ ਨਿਹਚਲ ਕਰਤਾ ਸੋਈ, ਤੁਧੇ ਆਪੇ ਭਾਵੈ ਸੋਈ ਵਰਤੈ ਜੀ। ਤੂੰ ਆਪੇ ਕਰਹਿ ਸੋ ਹੋਈ, ਤੁਧੇ ਆਪੇ ਸ੍ਰਿਸ਼ਟ ਸਭ ਉਪਾਈ ਜੀ। ਤੁਧੇ ਆਪੇ ਸਿਰਜ ਸਭ ਕੋਈ, ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ। ਜੋ ਸਭ ਸਹਿ ਕਾ ਜਾਣੋਈ, ਆਸਾ ਮਹੱਲਾ ਚੌਥਾ। ਤੂੰ ਕਰਤਾ ਸਚਿਆਰ ਮਹਿੰਡਾ ਸਾਈ, ਜੋ ਤਉ ਭਾਵੈ ਸੋਈ ਥੀਸੀ। ਜੋ ਤੂ ਦੇ ਸੋਈ ਹਉ ਪਾਈ ਰਹਾਉ, ਸਭ ਤੇਰੀ ਤੂੰ ਸਭਨੀ ਧਿਆਇਆ। ਜਿਸਨੋ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ। ਗੁਰਮੁਖ ਲਾਧਾ ਮਨ ਮੁਖ ਗਵਾਇਆ, ਤੁਧੇ ਆਪ ਵਿਛੋੜਿਆ ਆਪ ਮਿਲਾਇਆ। ਤੂੰ ਦਰਿਆ ਸਭ ਤੁਝੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੇ। ਜੀਅ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜਿਸਨੋ ਤੂੰ ਜਾਣਾ ਹੈ ਸੋਈ ਜਨ ਜਾਣੈ, ਹਰ ਗੁਣ ਸਦ ਹੀ ਆਖ ਵਖਾਣੈ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਿਜੇ ਹੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਵਰ ਨਾ ਕੋਇ। ਤੂੰ ਕਰ ਵੇਖੈ ਜਾਣੈ ਸੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਆਸਾ ਮਹੱਲਾ ਪਹਿਲਾ। ਤਿਤ ਸਰਵਰ ਲੈ ਪਹਿਲੇ ਨਿਵਾਸਾ, ਪਾਣੀ ਪਾਵਕ ਨਹਿ ਕੀਆ। ਪੰਖ ਜੂ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹਿ ਡੂਬੀ ਅਲੇ। ਮਨ ਏਕ ਨ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਦਾ ਜਨਮ ਪਿਆ। ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵਿਸਰਿਆ। ਆਸਾ ਮਹੱਲਾ ਪੰਜਵਾ। ਭਈ ਪ੍ਰਾਪਤ ਮਾਨੁਖ ਦੇ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੰਜਾਮ ਲਾਗ ਪਾਉ ਜਲ ਤਰਨ ਕੈ, ਜਨਮ ਬਿਰਥਾ ਜਾਤ ਰੰਗ ਮਾਇਆ ਕੈ ਰਹਾਉ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਾਰਣ ਪਰੇ ਕੀ ਰਾਖੋ ਸਰਮਾ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰ ਰਾਇਆ।
ਕਹੋ ਨਾਨਕ ਹਮ ਨੀਚ ਕਰਮਾ, ਸਰਣ ਪਰੇ ਕੀ ਰਾਖੋ ਸਰਮਾ। ਇਕ ਓੰਕਾਰ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ ਕਬਿਓ ਵਾਚ ਬੇਨਤੀ ਚਾਓ ਪਈ। ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਬ ਚरणन मन रहे हमारा, अपना जान करो प्रतिपारा। हमरे दुष्ट सवै तुम कहावो, आप हाथ मोहि बचावो। सुखी उसे मोरो परवारा, सेवक सिख सवै करतारा। मोर अच्छा निज करदै करया, सब बैरन को आस संगरया। पूर्ण होए हमारी आशा, तोर भजन की रह प्यासा। तुम्हें छाड़ कोई और ना त्याऊं, जो वर चाहूं सो तुम ते पाऊं। सेवक सिख हमारे तारी है, चुन चुन शत्रु हमारे मारी है। आप हाथ दे मुझे उबरया, मरण काल का त्रास निवरया। जो सदा हमारे पच्छा, श्री अस्तुजु करियो रक्षा। राख ले हो मोहि राखन हारे, साहिब संत सहाय प्यारे। दीन बंधु दुष्टन के हंता, तुम पुरी चतुर्दश कंता। काल पाए ब्रह्मा अवतरा, काल पाए शिवजू अवतरा। काल पाए कर विष्णु प्रकाशा, सकल काल का किया तमाशा। जवन काल जोगी शिव कियो, वेदराज ब्रह्मा जू थियो। जवन काल सब लोग सवारा, नमस्कार है ताए हमारा। जवन काल सब जगत बनायो, देव दैत जच्छन उपजायो। आदि अंते कै अवतारा, सोई गुरु समझियो हमारा। नमस्कार तिसी को हमारी, सकल प्रजा जन आप सवारी। सेवकन को सब गुण सुख दियो, सत्रन को पल मोवद कियो। काट काट के अंतर की जानत, भले बुरे की पीर पछानत। चींटी ते कुंचर अस्थूला, सब पर कृपा दृष्ट कर फूला। संतन दुख पाए ते दुखी, सुख पाए साधन के सुखी। एक एक की पीर पछाना, काट काट के पट पट की जाना। जब उद कर करा करतारा, प्रजा तो तब दे अपारा। जब आक्रख कर तो कब हूँ, तुम मैं मिलत दे तरसव। जेते बदन सृष्ट सब तार, आप अपनी बूझू चार। तुम सब ही ते रहत निरालम, जानत वेद भेद अर्यालम। निरंकार निर्विकार निर्लंभ, आद अनील अनाद असंभ। ताका मूल चारत भेदा, जाको भेव न पावत वेदा। ताको कर पाहन अनुमानत, महामूल कछ भेद न जानत। महादेव को कहत सदा शिव, निरंकार का चीनत न पिव। आप अपनी बुध है जेती, बरनत भिन्न भिन्न तो तेती। तुमरा लखा न जाय पसारा, कहे विद सजा प्रथम संसारा। एक रूप अनूप स्वरूपा, रंग पयो राव कई पूपा। अंडज जेरज सेतज कीने, उतुज खान बहु रच दीने। कहूँ फूल राजा बैठा, कहूँ सिमट पे शंकरी कैठा। सगरी सृष्ट दिखाए चंपव, आज जुगा स्वरूप स्वयं पव। अब रक्षा मेरी तुम करो, सिखो बार सिख संगरो। दुष्ट जिते उड़त उड़ पाता, सकल मलेच्छ करो रण कहता। जे अस्तु तब सरणी परे, तिनके दुष्ट दुखता मरे। पुरख जौन पग परे तिहारे, तिनके तुम संकट सब टारे। जो कल को एक बार त्याय हैं, ताके काल निकट न्याय हैं। रक्षा होए ताहि सब काला, दुष्ट अरिष्ट टरें तत्काला। कृपा दृष्टन जाय निहार हो, ताके ताप तनक में हर हो।
ਰਿੱਧ ਸਿਧ ਕਾਰਮੋ ਸਭ ਹੋਈ, ਦੁਸ਼ਟ ਛਾਛ ਉਸ ਕੈ ਨਾ ਕੋਈ। ਏਕ ਬਾਰ ਜਿਨ ਤੁਮੈ ਸੰਪਾਰਾ, ਕਾਲ ਫਾਸਤੇ ਤਾਹੇ ਉਬਾਰਾ। ਜਿਨ ਨਰ ਨਾਮ ਤਿਹਾਰੋ ਕਾ, ਦਾਰਦ ਦੁਸ਼ਟ ਦੋਖ ਤੇਰਾ। ਖੜਗ ਕੇਤ ਮੈਂ ਸਰਣ ਤਿਹਾਰੀ, ਆਪ ਹਾਥ ਦੈ ਲਿਹੋ ਉਬਾਰੀ। ਸਰਬ ਠਾਰ ਮੋਹ ਸਹਾਈ, ਦੁਸ਼ਟ ਦੋਖ ਤੇ ਲਿਹੋ ਬਚਾਈ। ਖੜਗ ਕੇਤ ਮੈਂ ਸਰਣ ਤਿਹਾਰੀ, ਆਪ ਹਾਥ ਦੈ ਲਿਹੋ ਉਬਾਰੀ। ਸਰਬ ਠਾਰ ਮੋਹ ਸਹਾਈ, ਦੁਸ਼ਟ ਦੋਖ ਤੇ ਲਿਹੋ ਬਚਾਈ। ਸਵਈਆ ਪਾਏ ਗਹਿ ਜਾਉ ਤੇ ਤੁਮਰੇ ਤਾਉ ਤੇ ਕੋ, ਆਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ, ਅਨੇਕ ਕਹਿ ਮਤ ਏਕ ਨ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭ ਬਹੁ ਭੇਦ, ਕਹਿ ਹਮ ਏਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਹਿਓ ਸਭ ਤੋਹੇ ਬਖਾਨਿਓ। ਦੋਹਰਾ ਸਗਲ ਦੁਆਰ ਕੋ ਛਾੜ ਕੈ, ਗਇਓ ਤੁਹਾਰੋ ਦੁਆਰ। ਬਾਹੇ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਗਲ ਦੁਆਰ ਕੋ ਛਾੜ ਕੈ, ਗਇਓ ਤੁਹਾਰੋ ਦੁਆਰ। ਬਾਹੇ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰੂ ਤਾਂ ਪਾਇਆ ਸਹਿਜ ਛੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਭਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਅੰਗੀਕਾਰ ਹੋ ਕਰੇ ਤੇਰਾ, ਕਾਰਜ ਸਭ ਸਵਾਰਣਾ। ਸਭਨਾ ਗੱਲਾ ਸਮਰਤ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਕਾਲ ਤੇਰਾ, ਕਾਲ ਤਾਂ ਤੇਰਾ ਸਭ ਕਿਛ ਹੈ। ਜਿਸ ਦੇਹ ਸੋ ਪਾਵੈ, ਸਦਾ ਸਿਫਤ ਸਲਾਹ ਤੇਰੀ। ਨਾਮ ਮਨ ਵਸਾਵੈ, ਨਾਮ ਜਿਨ ਕੈ ਮਨ ਵਸਿਆ। ਵਾਜੇ ਸ਼ਬਦ ਕਨੇਰੇ, ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਾਲ ਤੇਰਾ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆ, ਕਰ ਸਾਮ ਸੁਖ ਮਨਾਏ ਵਸਿਆ। ਜਿਨ ਇੱਛਾ ਸਭ ਪੁਜਾਈਆ, ਸਦਾ ਕੁਰਬਾਨ ਕੀਤਾ ਗੁਰੂ ਵਿਟਾਹੁ। ਜਿਸ ਦੀਆਂ ਇਹ ਵਡਿਆਈਆ, ਕਹਿ ਨਾਨਕ ਸੁਣੋ ਸੰਤੋ ਸਭ ਤਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸਬਦ ਤਿਤ ਕਾ ਹਰਸ ਭਾਗੈ। ਕਾ ਹਰਸ ਭਾਗੈ ਸਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਜਨ ਕਾ, ਸੇ ਨਾਮ ਹਰ ਕੈ ਲਾਗੇ। ਕਹਿ ਨਾਨਕ ਤੈ ਸੁਖ ਹੋਆ, ਤਿਤ ਕਾਰ ਅਨਹਦ ਵਾਜੇ।
ਆਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਪਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਮੁੰਦਾਵਣੀ ਮਹੱਲਾ ਪੰਜਵਾਂ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾकुर का पयो, जिसका सबसे आधारो। जे को खावै जे को पुंचै, तिसका होए उधारो। एह वस्तु तजी न जाई, नित नित रखुल तारो। तम संसार चरण लग तरीऐ, सब नानक ब्रह्म पसारो। श्लोक महला पंजवा। तेरा कीता जातो नाही, मैनो जोग कितोई। मैं निर्गुण यारे को गुण नाही, आपे तरस पयोई। तरस पया मेरा मत होई, सतगुर सज्जन मिलिया। नानक नाम मिलै तां जीवा, तन मन थीवै हरिया। तरस पया मेरा मत होई, सतगुर सज्जन मिलिया। नानक नाम मिलै तां जीवा, तन मन थीवै हरिया। पौड़ी। तिथै तू समरथ, जिथै कोई नाहे। उथै तेरी रख, अग्नि उदर माहे। सुन कै जम के दूत नाय त्रै छड़ जाहे। भाव जल विखम सगा, गुर शब्दी पार पाहे। जिन काव लगी प्यास, अमृत से खाहे। कल मैं एहो पुन गुण गोविंद गाहे। सब सैनो कृपाल संभाले साहे साहे। बिरथा कोई ना जाए, जे आवे तुद आहे। श्लोक महला पंजवा। अंतर गुर आराधना, जिहवा जप गुर नाम। नेत्री सतगुर पेखना, सरवणी सुनना गुर नाम। सतगुर सेती रतिया, दरगह पाईए ठाव। कहो नानक किरपा करे, जिसनो एह वथ दे। जग मह उत्तम काढ़ीऐ, विरले केई के। महला पंजवा। रखे रखण हार, आपू बारयन। गुर की पैरी पाए, काज सवारयन। होआ आप दयाल, मनहु ना विसारयन। साध जना कै संग, पाव जल तारयन। साकत नंदक दुष्ट, खिन माहे बिदारयन। तिस साहिब की टेक, नानक मनै माहे। जिस सिमरत सुख होए, सगले दुख जाहे। तिस साहिब की टेक, नानक मनै माहे। जिस सिमरत सुख होए,
ਸਗਲੇ ਦੁਖ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। कोई न जाने तुमरा अंत, ऊँचे ते ऊँचा भगवंत। सगल समगरी तुमरा सूतर तारी, तुम ते होए सो आज्ञाकारी। तुमरी गात मित तुम ही जानी, नानक दास सदा कुर्बानी। बोलो जी वाहिगुरु वाहिगुरु। एक ओंकार श्री वाहिगुरु जी की फतेह। श्री भगवती जी सहाय। वार श्री भगवती जी की पातशाही दसवीं। प्रथम भगवती सिमर कै गुरु नानक लई ते आए। फिर अंगद गुर ते अमरदास रामदासे होए सहाय। अर्जन हर गोबिंद नूं सिमरो श्री हराय। श्री हर कृष्ण ध्याइयै, जे डिठै सब दुख जाए। तेग बहादुर सिमरै करनौ निधि आवे धाए। सब थाई होए सहाय। दसवें पातशाह गुरु गोबिंद सिंह साहिब जी सब थाई होए सहाय। दसां पातशाहियां दी जोत श्री गुरु ग्रंथ साहिब जी दे पाठ दीदार का ध्यान धर के बोलो जी। पंजां प्यारियां चौं साहिबजादियां 40 मुक्तियां हटियां जपियां तपियां। जिन्ना नाम जपिया वंड के छकिया। देख चलाई तेग वाहि देख के अडिठ कीता। तिना प्यारियां सचियारियां दी कमाई दा ध्यान धर के खालसा जी बोलो जी। जिन्ना ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ। ਬੰਦ ਬੰਦ ਕਟਵਾਏ। ਖੋਪਰੀਆਂ ਲੋਹਾਈਆਂ ਚੜਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਰਵਾਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰੈਤ। ਦੇਗ ਤੇਗ ਫਤਿਹ ਬਿਰਦ ਕੀ ਪੈਂਜ ਪੰਥ ਕੀ ਜੀ। ਸ੍ਰੀ ਸਾਹਿਬ ਜੀ ਸਹਾय। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ। ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ। ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਾਨੀਵਾ ਮਤ ਉੱਚੀ ਮਤ ਪਾਦੇ ਰਾਖਿਆ ਆਪਾ ਅਕਾਲ ਪੁਰਖ ਵਾਹਿਗੁਰੂ। ਆਪਣੇ ਪੰਥ ਦੇ ਸਦਾ ਸਹਾਈ ਦਤਾਰ ਪਿਤਾ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਛੋੜਿਆ ਗਿਆ ਜੀ। ਖੁੱਲੇ ਦਰਸ਼ਨ ਦਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸਤਿਗੁਰੂ ਜੀਓ। ਆਪ ਜੀ ਦੇ ਚਰਨ ਕਮਲਾਂ ਅੰਦਰ ਅਰਦਾਸ ਬੇਨਤੀ ਹੈ ਜੀ। ਪਾਤਸ਼ਾਹ ਜੀਓ ਸੰਧਿਆ ਦੇ ਟਾਈਮ ਆਪ ਜੀ ਦੇ ਹਜੂਰ ਸੋਦਾਰ ਰਹਿਰਾਜ ਸਾਹਿਬ ਜੀ ਦੇ ਪਾਠ ਕੀਤੇ ਗਏ। ਬਾਣੀ ਪੜ੍ਹਦਿਆਂ ਸੇਵਾ ਕਰਦਿਆਂ ਆਪ ਜੀ ਦੇ ਚਰਨ ਪਰਸਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ। ਸਰਬੱਤ ਸੰਗਤ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨੀਆਂ। ਕਦਮ ਕਦਮ ਲੇਖੇ ਲਾਉਣੇ। ਸਰਬੱਤ ਸੰਗਤ ਦੀਆਂ ਤਿਲ ਫੁੱਲ ਪਟਾਵਾਂ ਦਰ ਤੇ ਪ੍ਰਵਾਨ ਕਰਨੀਆਂ। ਕਾਰੋਬਾਰਾਂ ਵਿੱਚ ਵਾਧੇ ਕਰਨੇ। ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ। ਸਰਬੱਤ ਸੰਗਤ ਦੀਆਂ ਤਿਲ ਫੁੱਲ ਪਟਾਵਾਂ ਦਰ ਤੇ ਪ੍ਰਵਾਨ ਕਰਨੀਆਂ। ਪਾਤਸ਼ਾਹ ਜੀ ਸਰਬੱਤ ਸੰਗਤ ਨੂੰ ਦੇ ਆਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ। ਸ਼ੁਭ ਭਾਵਨਾਵਾਂ ਪੂਰਨ ਕਰਨੀਆਂ।
ਨਾਮ ਬਾਣੀ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਜਿਨ੍ਹਾਂ ਸੰਗਤਾਂ ਵੱਲੋਂ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਜਾ ਰਹੀ, ਸੇਵਾ ਦਰ 'ਤੇ ਪ੍ਰਵਾਨ ਕਰਨੀ। ਕਰੋ ਕਿਰਪਾ ਆਪ ਜੀ ਦੇ ਹਜੂਰ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਦਰ 'ਤੇ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਜੋ ਛਕੇ ਆਪ ਜੀ ਦਾ ਪਵਿੱਤਰ ਨਾਮ ਜਪੇ, ਇਲਾਹੀ ਅਤੇ ਦਰਗਾਹੀ ਫਰਮਾਨ ਹੁਕਮਨਾਮੇ ਬਖਸ਼ਿਸ਼ ਕਰੋ। ਉਪਰੰਤ ਦੀਵਾਨ ਸਜਾਉਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈਆ ਕਾਲ ਕੀ, ਤਬੈ ਚਲਾਇਓ। ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲਬੋ ਚਾਹੇ, ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ। ਖੁਆਰ ਹੋਏ ਸਾ ਮਿਲेंगे, ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੇ। ਜੋ ਸ਼ਰਦਾ ਕਰ ਸੇਵੰਦੇ, ਗੁਰ ਪਾਰਿ ਉਤਾਰਨ। ਖੰਡਾ ਜਾਂ ਕੇ ਹਾਥ ਮੈਂ, ਕਲਗੀ ਸੋ ਹੈ। ਸੋ ਹਮਾਰੀ ਰਛਿਆ ਕਰੇ, ਗੁਰ ਕਲਗੀ ਧਾਰ ਜਗ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡਾਉਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਧਾਰਨ ਸੁਵਰਨੀ ਖੜ ਰਤਨ ਜੜਾਵੇ, ਹਰ ਪ੍ਰੇਮ ਪੁਰਖ ਮਨ ਉਠਾ। ਸਭੇ ਕਾਜ ਸੁਹਿਲੜੇ ਥੀਏ, ਗੁਰੂ ਨਾਨਕ ਸਤਿਗੁਰ ਤੁਠਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰ ਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਪਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਨਾਸਰੀ ਮਹੱਲਾ ਪਹਿਲਾ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਬਹੁਤਾ ਬੋਲਣ ਚਖਣ ਹੋਏ, ਵਿਣ ਬੋਲੇ ਜਾਣੈ ਸਭ ਸੋਏ। ਰਹਾਉ ਜਿਨ ਕਨ ਕੀਤੇ ਅੱਖੀ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ। ਜਿਨ ਮਨ ਰਾਖਿਆ ਅਗਨੀ ਪਾਏ,
ਵਾਜੈ ਪਵਨ ਆਖੈ ਸਭ ਜਾਇ। ਜੇਤਾ ਮੋਹ ਪਰੀਤ ਸੁਆਦ ਸਭਾ ਕਾ ਲਖ ਦਾਗਾ ਦਾਗ। ਦਾਗ ਦੋਸ ਮੋਹਿ ਚਲਿਆ ਲਾਏ। ਦਰਗਹ ਬੈਸਣ ਨਾਹੀ ਜਾਏ। ਕਰਮ ਮਿਲੈ ਆਖਣ ਤੇਰਾ ਨਾਮ। ਜਿਤ ਲਗ ਤਰਣਾ ਹੋਰ ਨਹੀਂ ਥਾਉ। ਜੇ ਕੋ ਡੂਬੈ ਫਿਰ ਹੋਵੈ ਸਾਰ। ਨਾਨਕ ਸਾਚਾ ਸਰਬ ਦਾਤਾਰ। ਕਰਮ ਮਿਲੈ ਆਖਣ ਤੇਰਾ ਨਾਮ। ਜਿਤ ਲਗ ਤਰਣਾ ਹੋਰ ਨਹੀਂ ਥਾਉ। ਜੇ ਕੋ ਡੂਬੈ ਫਿਰ ਹੋਵੈ ਸਾਰ। ਨਾਨਕ ਸਾਚਾ ਸਰਬ ਦਾਤਾਰ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰਬਿਰ ਘੋਰ ਅੰਧਾਨ। ਚਬਰ ਛਤਰ ਤਖਤ ਦੇ ਮਾਲਕ ਸਾਹਿਬ ਕਮਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਵਿੱਤਰ ਨਿੱਘੀ ਗੋਦ ਦੇ ਵਿੱਚ ਅੱਜ ਸੰਧਿਆ ਦੇ ਦੀਵਾਨਾਂ ਵਿੱਚ ਹਾਜ਼ਰੀ ਭਰੇ ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਗੁਰਤਾ ਗੱਦੀ ਨੂੰ ਸਮਰਪਿਤ 46ਵਾਂ ਮਹਾਨ ਨਗਰ ਕੀਰਤਨ ਆਪ ਸਾਰੀਆਂ ਸੰਗਤਾਂ ਨਾਲ ਮਿਲ ਕੇ 2 ਨਵੰਬਰ ਦਿਨ ਐਤਵਾਰ ਨੂੰ ਇਸ ਜੁਬਾ ਸਿਟੀ ਦੀ ਧਰਤੀ ਦੇ ਉੱਤੇ ਇਸ ਗੁਰੂ ਘਰ ਦੇ ਵਿੱਚ ਸਜਾਉਣ ਜਾ ਰਹੇ ਹੋ। ਉਹਨਾਂ ਦੇ ਨਿਮਿਤ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਚੱਲ ਰਹੀਆਂ ਨੇ। ਸੋ ਜੋ ਕੱਲ੍ਹ ਬੁੱਧਵਾਰ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ, ਕੱਲ੍ਹ ਸ਼ੁੱਕਰਵਾਰ ਸਵੇਰੇ ਉਹਨਾਂ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਸਵੇਰੇ 9 ਵਜੇ ਸਮੇਂ ਸਿਰ ਗੁਰੂ ਘਰ ਪਹੁੰਚ ਕੇ ਅਖੰਡ ਪਾਠ ਸਾਹਿਬ ਦੇ ਭੋਗਾਂ ਦੇ ਵਿੱਚ ਹਾਜ਼ਰੀ ਭਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸੋ ਉਸ ਉਪਰੰਤ ਕੱਲ੍ਹ 9 ਅਖੰਡ ਪਾਠ ਸਾਹਿਬ ਹੋਰ ਆਰੰਭ ਹੋਣਗੇ, ਜਿਨ੍ਹਾਂ ਦੇ ਐਤਵਾਰ ਸਵੇਰੇ ਭੋਗ ਪਾਏ ਜਾਣੇ ਹਨ। ਜਿਨ੍ਹਾਂ ਪਰਿਵਾਰਾਂ ਨੇ ਇਹਨਾਂ ਅਖੰਡ ਪਾਠ ਸਾਹਿਬਾਂ ਦੀ ਸੇਵਾਵਾਂ ਲਈਆਂ, ਉਹਨਾਂ ਸਾਰੇ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਸਾਰੇ ਪਰਿਵਾਰਾਂ ਦੀ ਸੇਵਾ ਦਰ ਪ੍ਰਬੰਧ ਕਰ। ਜਿਨ੍ਹਾਂ ਮਨਾਂ ਕਾਮਨਾ ਜਿਨ੍ਹਾਂ ਭਾਵਨਾਵਾਂ ਨਾਲ ਪਰਿਵਾਰਾਂ ਨੇ ਇਹ ਅਖੰਡ ਜਾਪ ਕਰਾਏ, ਵਾਹਿਗੁਰੂ ਮਨੋ ਕਾਮਨਾਵਾਂ ਭਾਵਨਾ ਪੂਰਨ ਕਰਨ। ਸੋ ਆਓ ਅੱਜ ਸੰਧਿਆ ਦੇ ਦੀਵਾਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਬਿਕਰਮ ਸਿੰਘ ਜੀ ਅਤੇ ਉਹਨਾਂ ਦਾ ਜਥਾ 6:25 ਤੱਕ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਉਸ ਉਪਰੰਤ ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਸੁਰਜੀਤ ਸਿੰਘ ਜੀ ਅਤੇ ਉਹਨਾਂ ਦਾ ਜਥਾ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਸਾਹਿਬ ਜੀ।
ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ, ਰਹਿਮ ਤੇਰੀ ਸੁਖ ਪਾਇਆ, ਸਦਾ ਨਾਨਕ ਕੀ ਅਰਦਾਸ। ਧਨਾਸਰੀ ਮਹਿਲਾ ਪਹਿਲਾ। ਆਰਤੀ ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਗਨ ਮੈਂ ਥਾਲ ਰਬ ਚੰਦ ਦੀਪਕ ਬਨੇ, ਹਰ ਕਾ ਮੰਡਲ ਜਨਕ ਮੋਤੀ, ਉਪਮਲ ਆਨ ਲੋ ਪਵਨ ਚਬਰੋ ਕਰੇ, ਸਗਲ ਬਨ ਰਾਏ ਫੁਲਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਵਾਜੰਤ ਪੇਰੀ, ਸੈਸ ਤਵ ਨੈਨ ਨਨ ਨੈਨ ਹੈ ਤੋਏ ਕੋ, ਸੈਸ ਮੂਰਤ ਨਨਾ ਏਕ ਤੋਹੀ, ਸੈਸ ਪਦ ਬਿਮਲ ਨਨ ਏਕ ਪਦ ਗੰਧ ਬਿਨਾ, ਸੈਸ ਤਵ ਗੰਧ ਏਵ ਚਲਤ ਮੋਹੀ, ਸਭ ਮਹਿ ਜੋਤ ਜੋਤ ਹੈ ਸੋਏ ਤਿਸ ਦੈ, ਜਾਣਨ ਸਭ ਮੈਂ ਜਾਣਨ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੇ ਸੋ ਆਰਤ ਹੋਏ, ਹਰ ਚਰਨ ਕਮਲ ਮਕਰੰਦ ਲੋ ਦੁਖ ਮਨੋ, ਮਨ ਦਿਨ ਮੋਹੇ ਆਹੀ ਪਿਆਸਾ, ਕਿਰਪਾ ਜਲ ਦੇ ਨਾਨਕ ਸਾਰੰਗ ਕੋ, ਹੋਏ ਜਾਤੇ ਤੇਰੇ ਨਾਮ ਵਾਸਾ, ਨਾਮ ਤੇਰੋ ਆਰਤੀ ਭਜਨ ਮੁਰਾਰੇ ਹਰ ਕੇ, ਨਾਮ ਬਿਨ ਝੂਠੇ ਸਗਲ ਪਸਾਰੇ, ਨਾਮ ਤੇਰੋ ਆਸਨੋ ਨਾਮ ਤੇਰੋ ਰਸਾ, ਨਾਮ ਤੇਰਾ ਕੇਸ ਲੋ ਲੈ ਛਟਕਾਰੇ, ਨਾਮ ਤੇਰਾ ਅੰਬਲਾ ਨਾਮ ਤੇਰੋ ਚੰਦਨੋ, ਕਸ ਜਪੇ ਨਾਮ ਲੈ ਤੁਝ ਹੈ ਕੋ ਚਾਰੇ, ਨਾਮ ਤੇਰੋ ਦੀਵਾ ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਏ ਪਸਾਰੇ, ਨਾਮ ਤੇਰੇ ਕੀ ਜੋਤ ਲਗਾਈ, ਪਇਓ ਪੁਜਿਆਰੋ ਪਵਨ ਸਗਲਾਰੇ, ਨਾਮ ਤੇਰੋ ਤਾਗਾ ਨਾਮ ਫੂਲ ਮਾਲਾ, ਪਾਰੇ ਅਠਾਰੇ ਸਗਲ ਜੁਠਾਰੇ, तेरो किया तुझे क्यार पो, नाम तेरा तू ही चबर टोला रे, 10 8 8 सठ चारे खानी, ये बंधन है सगल संसारे, कह रविदास नाम तेरो आरती, नाम है हर भोग तुहारे, धूप दीप कृत साज आरती, मारने जाओ कमलापति, मंगला हर मंगला नित, मंगल राजा राम राय को, उत्तम दियरा निर्मल बाती, तू ही निरंजन कमलापति, राम भगत रामानंद जाने, पूरन परमानंद बखाने, मदन मूरत पैतार गोविंदे, शरण पड़े पज परमानंदे, सुन संध्या तेरी देव देवा कर, अधपति आद समाई, सेद समाद अंत नहीं पाया, रहे शरणाई, ले
कहो आरती हो पुरख निरंजन सतगुर पूजो भाई। ठाडा ब्रह्मा निगम विचारे अलख न लखिया जाई। तत तेल नाम किया बाती दीपक देह उजियारा। जोत लाए जगदीश जगाया पूजे पूजन हारा। पंचे शब्द अनाहत बाजे संगे सारंग पानी। कबीर दास तेरी आरती कीनी निरंकार निर्वाणी। गोपाल तेरा हरता गोपाल तेरा हरता। जो जन तुमरी भगत करन ते तिनके काज सवारता। हाल सीधा मांगो कियो हमरा खुशी करे नित जियो। दुनिया छादन नीका नाज मगो सतसीका। पैस मगो लावेरी कथा जन तुरी चंगेरी। घर की गिहन चंगी जन तन्ना लेवे महंगी सोरठ। भूखे भगत न की जय यह माला अपनी ले जय। हाँ मांगो संतन रहना मैं नहीं किसी का देना माधो। ऐसी बने तुम संगे अपना देव तले वो मंगे। ओ सिर मांगो चूना पाओ कियो संग लूना। सिर मांगो दाले मोको दोनों वक्त जिवाले। खाट मगो चौपाई सिरहाना अबर तलाई। ऊपर को मांगो खींदा तेरी भगत करे जन थींदा। मैं नहीं की तलबो एक नाम तेरा मैं फबो। एक बीर मन मान्या तो हर जाने मादो। कैसी बने तुम संगे संगे अपना देव ताले हो मंगे मंगे। सोया या ते प्रसन्न भये है महामुन देवन के तप में सुख पावे। करे एक भेद रे भव तब हरे मिल तने हिलावे। झालर ताल मृदंग भंग रबाब लिए सुर साज मिलावे। नर गंधर्व गान करे गन जछे पचर नृत्य दिखावे। शंखन की धुन कंठन की कर फूलन की बरखा बरखावे। कोट करे सुर सुंदर पेक पुरंदर के बल जावे। दानव दक्षिण दे के प्रदक्षिण फल में कुंकम अक्षत लावे। खुद को लाल देवपुरी मिल देवन के कुल मंगल गावे। हे रब हे सस हे करुणा निध मेरी अब बेनती सुन लीजिए। ना मांगत हूँ तुम देगा चाहत हूँ चित में सोई कीजिए। शस्त्रन सौत हिरण पीतर जूझ मरो तो साच पति जय। सहाय सुधा जग माए कृपा कर श्याम ए है वर दीजय। आए गहे जब ते तुम रे तब ते को आँख तरह नहीं आने। राम रहीम पुराण अनेक कहे मत एक न माने। समृत शास्त्र वेद सब बहु भेद कहे हम एक न जाने। श्री सुपाने कृपा तुमरे कर मैं न कहो सब तो है बकने। दोहरा सगल द्वार को छाड़ के गो तुहारो द्वार। माई गहे किला जयस गोविंद दास तुहार। ऐसे चंड प्रताप ते दमन बड़ो प्रताप। तीन लोक जय जय करे रे नाम सत जाप। चत्र चक्रवर्ती चत्र चक्र पुगते। पशुबं सर्वदा सर्व जुगते। कालं प्रणासी दयालं स्वरूपे। सदयंग संगे पंग विभूते।
मन तन तेरा तन भी तेरा, तू ठाकुर स्वामी प्रभु मेरा। तू प्रभु दाता दान मत पूरा, हम थारे पेकारी जियो। मैं क्या मांगो किछ तिर ना रहाई, हर दीजे ना प्यारी जियो। मन तन तेरा तन भी तेरा, तू ठाकुर स्वामी प्रभु मेरा। मन तन तेरा तन भी तेरा, तू ठाकुर स्वामी प्रभु मेरा। मन तन तेरा तन भी तेरा, जियो पिंड सब रास तुम्हारी, जियो पिंड सब रास तुम्हारी। तेरा जोर गोपाला जियो, तेरा जोर गोपाला जियो। मन तन तेरा तन भी तेरा, तू ठाकुर स्वामी प्रभु मेरा। मन तन तेरा तन भी तेरा। सदा सदा तू है सुखदाई, सदा सदा तू है सुखदाई। निभ निभ लागा तेरी पाई, सदा सदा तू है सुखदाई, सदा सदा तू है सुखदाई। निभ निभ लागा तेरी पाई, निभ निभ लागा तेरी पाई। कार कमावा जे तुद पावा, कार कमावा जे खुद पावा। जा तू दे दयाला जियो, मन तन तेरा तन भी तेरा। मन तन तेरा तन भी तेरा, तू ठाकुर स्वामी प्रभु मेरा। मन तन तेरा तन भी तेरा।
प्रभु तुम ते लहना तू मेरा गहना, प्रभु तुम ते लहना तू मेरा गहना, जो तू दे सोई सुख सहना। प्रभु तुम ते लहना तू मेरा गहना, प्रभु तुम ते लहना तू मेरा गहना, जो तू दे सोई सुख सहना, जो तू दे सोई सुख सहना। जिथे रखे बैकुंठ तिथाई, जिथे रखे बैकुंठ तिथाई, हूँ सबना के रत बाला जियो, मन तन तेरा तन भी तेरा, मन तन तेरा तन भी तेरा। तू ठाकुर तू ठाकुर स्वामी प्रभु मेरा, मन तन तेरा तन भी तेरा। जियो पिंडू सब रास तुम्हारी, जियो पिंडू सब रास तुम्हारी, तेरा जोर गोपाला जियो, तेरा जोर गोपाला जियो, मन तन तेरा तन भी तेरा, मन तन तेरा तन भी तेरा। तू ठाकुर तू ठाकुर स्वामी प्रभु मेरा, मन तन तेरा तन भी तेरा। सिमर सिमर नानक सुख पाया, सिमर सिमर नानक सुख पाया। आठ पहर तेरे गुण गाया, आठ पहर तेरे गुण गाया। सिमर सिमर नानक सुख पाया। आठ पहर तेरे गुण गाया, गुण गाया गुण गाया। गुण गाया गुण गाया, गुण गाया गुण गाया। सानी जानी बगा बगा जानी सधनी द बगा बसानी, मागा सनी सधनी द बगा सा।
pani sa ga ma pa ni pa ma pa ga ma ga sa ni ni pa ma pa ga sa ni sa pa ni ma pa ga ma sa ga ni sa pa ni sa ga ma pa ni ni pa ma pa ga ma ga ga da sa ga sa ma ga sa ni da da ni re ni pa sa ni sa ga ma re ma dha ma re ni pa sa सिमर सिमर नानक सुख पाया सिमर सिमर नानक सुख पाया आठ पहर तेरे गुण गाया आठ पहर तेरे गुण गाया सगल मनोरथ पूरन होए सगल मनोरथ पूरन होए कदे न होए दुखाला जियो मन तन तेरा तन भी तेरा मन तन तेरा तन भी तेरा तू ठाकुर स्वामी प्रभु मेरा मन तन तेरा तन भी तेरा मन तन तेरा तन भी तेरा मन तन तेरा तन भी तेरा तू ठाकुर स्वामी प्रभु मेरा मन तन तेरा तन भी तेरा ਬਾਣੀ ਪੜ੍ਹਦਿਆਂ ਕੀਰਤਨ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨਾਮ ਸਮੂਹ ਸੰਗਤ ਬਖਸ਼ਣਯੋਗ ਬਖਸ਼ ਲੈਣਾ ਇੰਨੀ ਕੀ ਕੀਰਤਨ ਦੀ ਹਾਜ਼ਰੀ ਪ੍ਰਵਾਨ ਕਰਨੀ ਪਿਆਰ ਸਹਿਤ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਬਿਕਰਮ ਸਿੰਘ ਜੀ ਤੋਂ ਜਥਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੰਮ੍ਰਿਤ ਬਾਣੀ ਕੀਰਤਨ ਆਪ ਸੰਗਤਾਂ ਨੂੰ ਸਰਵਣ ਕਰਾਇਆ। ਵਾਹਿਗੁਰੂ ਸਦਾ ਇਹਨਾਂ ਵੀਰਾਂ ਦੇ ਸਿਰ ਤੇ ਆਪਣਾ ਮਿਹਰ ਭਰਿਆ ਤੇ ਇਸ ਤਰ੍ਹਾਂ ਬਣਾਈ ਰੱਖਣ। ਸੌ ਦਾਸ ਬੇਨਤੀ ਕਰਦਾ ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਸੁਰਜੀਤ ਸਿੰਘ ਜੀ ਤੇ ਉਹਨਾਂ ਦਾ ਜਥਾ 6:50 ਤੱਕ ਆਪ ਸੰਗਤਾਂ ਨੂੰ ਸ਼ਬਦੀ ਕੀਰਤਨ ਸਰਵਣ ਕਰਾਉਣਗੇ। ਉਸ ਉਪਰੰਤ ਭਾਈ ਸਾਹਿਬ ਭਾਈ ਆਤਮਜੋਤ ਸਿੰਘ ਜੀ ਆਪ ਸੰਗਤਾਂ ਨੂੰ ਸ਼ਬਦੀ ਕੀਰਤਨ ਸਰਵਣ ਕਰਾਉਣਗੇ। ਸੋ ਜੋ ਇਸ ਹਫ਼ਤੇ ਦੇ ਵਿੱਚ ਗੁਰੂ ਘਰ ਦੇ ਵਿੱਚ ਪ੍ਰੋਗਰਾਮ ਨੇ ਉਹਨਾਂ ਮੁਤਾਬਕ ਕੱਲ੍ਹ 17 ਤਰੀਕ ਯਾਨੀ ਕਿ ਸ਼ੁੱਕਰਵਾਰ ਕੱਤਕ ਦੀ ਸੰਗਰਾਂਦ ਹੈ ਜੀ। ਸੋ ਕੱਲ੍ਹ ਸਵੇਰੇ ਅਤੇ ਸ਼ਾਮ ਦੇ ਦੀਵਾਨ ਗੁਰੂ ਘਰ ਦੇ ਵਿੱਚ ਸਜਾਏ ਜਾਣਗੇ। ਸਾਧ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਸਵੇਰੇ ਅਤੇ ਸ਼ਾਮ ਦੇ ਦੀਵਾਨਾਂ ਵਿੱਚ ਹਾਜ਼ਰੀ ਭਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸੋ ਕੱਲ੍ਹ ਸਵੇਰੇ ਜੋ ਅਖੰਡ ਪਾਠ ਸਾਹਿਬ ਆਰੰਭ ਹੋਏ ਨੇ ਉਹਨਾਂ ਦੇ ਭੋਗ ਵੀ ਸਵੇਰੇ 9 ਵਜੇ ਪਾਏ ਜਾਣਗੇ। ਸਾਧ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਸਮੇਂ ਸਿਰ ਗੁਰੂ ਘਰ ਪਹੁੰਚ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸੋ ਆਓ ਜਥੇ ਪਾਸੋਂ 6:50 ਤੱਕ ਸ਼ਬਦ ਕੀਰਤਨ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਸਾਹਿਬ ਜੀਓ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰ ਤਕ ਗੁਰੂ ਨਿਸਤਾਰੇ। ਸੁਣ ਸ਼ਬਦ ਤੁਮਾਰਾ ਮੇਰਾ ਮਨ ਭੀਨਾ, ਸੁਣ ਸ਼ਬਦ ਤੁਮਾਰਾ ਮੇਰਾ ਮਨ ਭੀਨਾ। ਸੁਣ ਸ਼ਬਦ ਤੁਮਾਰਾ ਮੇਰਾ ਮਨ ਭੀਨਾ, ਸੁਣ ਸ਼ਬਦ ਤੁਮਾਰਾ ਮੇਰਾ ਮਨ ਭੀਨਾ। ਸੁਣ ਸ਼ਬਦ ਤੁਮਾਰਾ ਮੇਰਾ ਮਨ ਭੀਨਾ, ਸੁਣ ਸ਼ਬਦ ਤੁਮਾਰਾ ਮੇਰਾ ਮਨ ਭੀਨਾ। ਕੋਲ ਕੁਮਾਈ ਲਾਲਨਾ, ਕੋਲ ਕੁਮਾਈ ਲਾਲਨਾ, ਕੋਲ ਕੁਮਾਈ ਲਾਲਨਾ। ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ। ਸੁਣ ਸ਼ਬਦ ਤੁਮਾਰਾ ਮੇਰਾ ਮਨ ਪੀਨਾ, ਸੁਣ ਸ਼ਬਦ ਤੁਮਾਰਾ ਮੇਰਾ ਮਨ ਪੀਨਾ। ਇਹ ਮਨ ਪੀਨਾ ਜੋ ਜਲ ਮੀਨਾ, ਲਾਗਾ ਰੰਗ ਮੁਰਾਰਾ। ਇਹ ਮਨ ਪੀਨਾ ਜੋ ਜਲ ਮੀਨਾ, ਲਾਗਾ ਲਾਗਾ ਰੰਗ ਮੁਰਾਰਾ। ਕੀਮਤ ਕਈ ਨ ਜਾਈ ਠਾਕੁਰ, ਤੇਰਾ ਮਹਿਲ ਅਪਾਰਾ, ਤੇਰਾ ਮਹਿਲ ਅਪਾਰਾ, ਤੇਰਾ ਮਹਿਲ ਅਪਾਰਾ, ਤੇਰਾ ਮਹਿਲ ਅਪਾਰਾ। ਸੁਣ ਸ਼ਬਦ ਤੁਮਾਰਾ ਮੇਰਾ ਮਨ ਪੀਨਾ, ਸੁਣ ਸ਼ਬਦ ਤੁਮਾਰਾ ਮੇਰਾ ਮਨ ਪੀਨਾ। ਸੁਣ ਸ਼ਬਦ ਤੁਮਾਰਾ ਮੇਰਾ ਮਨ ਪੀਨਾ, ਸੁਣ ਸ਼ਬਦ ਤੁਮਾਰਾ ਮੇਰਾ ਮਨ ਪੀਨਾ। ਕੋਲ ਕੁਮਾਈ ਲਾਲਨਾ, ਕੋਲ ਕੁਮਾਈ ਲਾਲਨਾ, ਕੋਲ ਕੁਮਾਈ ਲਾਲਨਾ। ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ
ਸੁਣ ਸ਼ਬਦ ਤੁਮਾਰਾ ਮੇਰਾ ਮਨ ਪੀਨਾ, ਸੁਣ ਸ਼ਬਦ ਤੁਮਾਰਾ ਮੇਰਾ ਮਨ ਪੀਨਾ, ਸੁਣ ਸ਼ਬਦ ਤੁਮਾਰਾ। सगल गुना के दाते स्वामी, बिनु हो सुनो एक दीना। सगल गुना के दाते स्वामी, सगल गुना के दाते स्वामी, बिनु सुनो एक दीना। देहो दरस नानक बलहारी, देहो दरस नानक बलहारी, जियड़ा बल बल कीना। सगल गुना के दाते स्वामी, बिनु सुनो एक दीना, बिनु सुनो एक दीना। देहो दरस नानक बलहारी, जियड़ा बल बल कीना, जियड़ा बल बल कीना, जियड़ा बल बल कीना, जियड़ा बल बल कीना। सुन शब्द तुम्हारा मेरा मन पीना, सुन शब्द तुम्हारा मेरा मन पीना, सुन शब्द तुम्हारा मेरा मन पीना, सुन शब्द तुम्हारा मेरा मन पीना। कोल कुमाई लालना, कोल कुमाई लालना, कोल कुमाई लालना, गुर मन दीना, गुर मन दीना, गुर मन दीना, गुर मन दीना। सुन शब्द तुम्हारा मेरा मन पीना, सुन शब्द तुम्हारा मेरा मन पीना। वाहिगुरु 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 वाहिगुरु। सुन शब्द तुम्हारा मेरा मन पीना, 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 सुन शब्द तुम्हारा मेरा मन पीना। सुन शब्द तुम्हारा मेरा मन पीना, सुन शब्द तुम्हारा मेरा मन पीना।
साच कहूँ सुन ले हो सब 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 जिन प्रेम कियो तिन ही प्रभु पायो जिन प्रेम कियो तिन ही प्रभु पायो साच कहूँ सुन ले हो सब साच कहूँ सुन ले हो सब कहाँ पयो जो दो लोचन मूंद के कहाँ पयो जो दो लोचन मूंद के बैठ रहो बक ध्यान लगायो बैठ रहो बक ध्यान लगायो कहाँ पयो जो दो लोचन मूंद के कहाँ पयो जो दो लोचन मूंद के बैठ रहो बक ध्यान लगायो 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 साच कहूँ सुन ले हो सब साच कहूँ सुन ले हो सब जिन प्रेम कियो तिन ही प्रभु पायो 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 साच कहूँ सुन ले हो सब साच कहूँ सुन ले हो सब नाथ प्रियो लिए सात समुद्रन नाथ प्रियो लिए सात समुद्रन लोक गयो परलोक
ਲੋਕ ਗਵਾਇਓ। ਨਾਥ ਪ੍ਰਿਯੋ ਲੀਏ ਸਾਤ ਸਮੁੰਦਰਨ ਲੋਕ ਗਇਓ ਪਰ ਲੋਕ ਗਵਾਇਓ। ਨਾਥ ਪ੍ਰਿਯੋ ਲੀਏ ਸਾਤ ਸਮੁੰਦਰਨ ਨਾਥ ਪ੍ਰਿਯੋ ਲੀਏ ਸਾਤ ਸਮੁੰਦਰਨ ਲੋਕ ਗਇਓ ਪਰ ਲੋਕ ਗਵਾਇਓ। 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 ਸਾਚ ਕਹੂੰ ਸੁਨ ਲੈ ਸਭੈ। ਸਾਚ ਕਹੂੰ ਸੁਨ ਲੈ ਸਭੈ। जिन प्रेम कियो तिन ही प्रभ पायो। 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 साच कहूँ सुन ले सभै। साच कहूँ सुन ले सभै। बास कियो विज्ञान सु बैठ के। बास कियो विज्ञान सु बैठ के। ऐसे ही ऐसे ऐसे ही ऐसे सो बैस बितायो। ऐसे ही ऐसे सो बैस बितायो। वाहे गुरु वाहे गुरु विज्ञान सो बैठ के। बास कियो विज्ञान सो बैठ के। ऐसे ही ऐसे सो बैस बितायो। ऐसे ही ऐसे सो बैस बितायो। ऐसे
ऐसे ही सुबह बितायो, ऐसे ही सुबह बितायो। साच कहूँ सुन ले ओ सब है, साच कहूँ सुन ले ओ सब है। जिन प्रेम कियो तिन ही प्रभु पायो, जिन प्रेम कियो तिन ही प्रभु पायो, जिन प्रेम कियो तिन ही प्रभु पायो, जिन प्रेम कियो तिन ही प्रभु पायो। साच कहूँ सुन ले ओ सब, साच कहूँ सुन ले ओ सब, सुन ले ओ सब, सुन ले ओ सब। साच कहूँ सुन ले ओ सब, सुन ले ओ सब है। इन्नी कीर्तन की हाजिरी प्रवान करना जी। भुला चुका दी खिमा। बुलाओ फतेह। वाहिगुरु जी का खालसा, वाहिगुरु जी की फतेह। ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਸੁਰਜੀਤ ਸਿੰਘ ਜੀ ਨੂੰ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੰਮ੍ਰਿਤ ਬਾਣੀ ਕੀਰਤਨ ਆਪ ਸੰਗਤਾਂ ਸਰਵਣ ਕਰਾਇਆ। ਆਓ ਦਾਸ ਬੇਨਤੀ ਕਰਦਾ ਭਾਈ ਸਾਹਿਬ ਭਾਈ ਆਤਮਜੋਤ ਸਿੰਘ ਜੀ ਤੇ ਉਹਨਾਂ ਦਾ ਜਥਾ 7:30 ਤੱਕ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਸੋ ਭਾਈ ਸਾਹਿਬ ਹੁਣੀ 8 ਤਰੀਕ ਤੋਂ ਲੈ ਕੇ ਲਗਾਤਾਰ ਹਰ ਰੋਜ਼ ਦੀਵਾਨਾਂ ਦੇ ਵਿੱਚ ਹਾਜ਼ਰੀ ਭਰ ਰਹੇ ਨੇ। ਸਮੂਹ ਸੰਗਤਾਂ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਇਹਨਾਂ ਕੀਮਤੀ ਸਮਾਂ ਛੱਡ ਕੇ ਇਸ ਗੁਰੂ ਘਰ ਦੇ ਵਿੱਚ ਸੰਗਤਾਂ ਨੂੰ ਕੀਰਤਨ ਰਸ ਬਿਨਾਂ ਕੀਰਤਨ ਸਰਵਣ ਕਰਾਇਆ। ਸੋ ਆਉਣ ਵਾਲੇ ਸਮੇਂ ਵਿੱਚ ਵੀ ਕੋਸ਼ਿਸ਼ ਕਰਿਆ ਕਰਾਂਗੇ ਭਾਈ ਸਾਹਿਬ ਹੁਣ ਇਸੇ ਤਰ੍ਹਾਂ ਇਹਨਾਂ ਸਟੇਜਾਂ ਦੇ ਉੱਤੋਂ ਆਪ ਸੰਗਤਾਂ ਨੂੰ ਕੀਰਤਨ ਸਰਵਣ ਕਰਾਉਂਦੇ ਰਹਿਣ। ਸੋ ਇੱਕ ਦੋ ਬੇਨਤੀਆਂ ਆਪ ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਨਗਰ ਕੀਰਤਨ ਨੂੰ ਮੁੱਖ ਰੱਖਦੇ ਹੋਏ ਆਪ ਸਾਰੀਆਂ ਸੰਗਤਾਂ ਦੇ ਸੱਦੇ ਦੇ ਉੱਤੇ ਜੋ ਕੀਰਤਨੀ ਜਥੇ ਪੰਜਾਬ ਤੋਂ ਪਹੁੰਚ ਰਹੇ ਨੇ, ਉਹਨਾਂ ਦੇ ਵਿੱਚ ਭਾਈ ਸਾਹਿਬ ਭਾਈ ਤਵਨੀਤ ਸਿੰਘ ਜੀ ਚੰਡੀਗੜ੍ਹ ਵਾਲੇ, ਭਾਈ ਸਾਹਿਬ ਭਾਈ ਹਰਬਲਜੀਤ ਸਿੰਘ ਜੀ, ਭਾਈ ਸਾਹਿਬ ਭਾਈ ਕਿਰਨਜੀਤ ਸਿੰਘ ਜੀ ਯੂਕੇ ਵਾਲੇ, ਇਹ 3 ਕੀਰਤਨੀ ਜਥੇ ਗੁਰੂ ਘਰ ਦੇ ਵਿੱਚ 19 ਤਰੀਕ ਸ਼ਾਮ ਤੋਂ ਹਰ ਰੋਜ਼ ਦੇ ਦੀਵਾਨਾਂ ਵਿੱਚ ਹਾਜ਼ਰੀ ਲਵਾਇਆ ਕਰਨਗੇ। ਉਹਨਾਂ ਦੇ ਨਾਲ ਨਾਲ ਹੀ ਕਥਾਵਾਚਕ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ ਅਤੇ ਢਾਡੀ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਲਾਂਧੜਾ ਵਾਲੇ ਆਪ ਸੰਗਤਾਂ ਨੂੰ ਹਰ ਰੋਜ਼ ਸ਼ਾਮ ਦੇ ਦੀਵਾਨਾਂ ਦੇ ਵਿੱਚ ਹਾਜ਼ਰੀ ਲਵਾਇਆ ਕਰਨਗੇ। ਸੋ ਇਹ ਸਾਰੇ ਜਥੇ ਐਤਵਾਰ ਨੂੰ ਸ਼ਾਮ ਨੂੰ ਆਪਣੇ ਕੋਲ ਇਸ ਗੁਰੂ ਘਰ ਵਿੱਚ ਪਹੁੰਚ ਜਾਣਗੇ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਆਪੋ ਆਪਣੇ ਕੰਮਾਂ ਕਾਰਾਂ ਨੂੰ ਸੰਕੋਚਦੇ ਹੋਏ ਹਰ ਰੋਜ਼ ਸ਼ਾਮ ਦੇ ਦੀਵਾਨਾਂ ਦੇ ਵਿੱਚ ਆਪਾਂ ਪਹੁੰਚ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ। ਸੋ ਆਓ ਜਥੇ ਪਾਸੋਂ ਸ਼ਬਦ ਕੀਰਤਨ ਸਰਵਣ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਸਾਹਿਬ ਜੀਓ ਧੰਨਵਾਹੇ ਗੁਰੂ
ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਅੰਮ੍ਰਿਤ ਸਾਰੇ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੈ ਸੇਵਕ ਜਨ ਮਾਨੈ ਪਰਤਖ ਗੁਰੂ ਨਿਸਤਾਰੈ ਪਰਤਖ ਗੁਰੂ ਨਿਸਤਾਰੈ ਜਹਾਂ ਜੁਗ ਮੈਂ जहाँ जुग में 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 अमृत साची बाणी अमृत साची बाणी अमृत साची बाणी अमृत साची बाणी जहाँ जुग में अमृत साची बाणी खत्री ब्राह्मण शूद वैस उपदेश चौवर्णा को साझा गुरमुख नाम जपै उदरै सो कल में कट कट नानक मांझा उपदेश उपदेश चौवर्णा को साझा जहाँ जुग में जहाँ जुग में जहाँ जुग में जहाँ जुग में अमृत साची बाणी अमृत साची बाणी अमृत साची बाणी अमृत साची बाणी काचा धन संचय मूर्ख गावा मन मुख भूले अंध गवार मन मुख भूले जहाँ जुग में जहाँ जुग में जहाँ जुग में जहाँ जुग में अमृत साची बाणी अमृत साची बाणी अमृत साची बाणी अमृत साची बाणी साचा धन गुरमति पाए
काचा तन फन आवे जाए, काचा तन फन आवे, मन मुख भूले सब मर है गावा, पब जल डूबे नार आर ना पार, अब जल डूबे नार आर ना पार। सतगुर पेटे पूरे पाग, साचरते अहनस बैराग, साचरते अहनस बैराग, पूरे भाग हर नाम समाणी, पूरे भाग हर नाम समाणी। चहुँ जुग में, चहुँ जुग में, चहुँ जुग में, चहुँ जुग में, अमृत साजी बाणी, अमृत साजी बाणी, अमृत साजी बाणी, अमृत साजी बाणी। पूरा भाग हर नाम समाणी, पूरा भाग हर नाम समाणी। चहुँ जुग में, चहुँ जुग में, चहुँ जुग में, चहुँ जुग में, अमृत साजी बाणी, अमृत साजी बाणी, अमृत साजी बाणी, अमृत साजी बाणी। सिद्ध साधक तरसे सब लोए, पूरे बाग परापत होए, पूरे बाग परापत होए। सब किछ साचा साचा है सोए, उत्तम ब्रह्म पशान गोए, पशान गोए, उत्तम ब्रह्म पशान सब किछ साचा साचा है सोए, उत्तम ब्रह्म पछाणे कोए, उत्तम ब्रह्म
ਨਾਮ ਸੱਚ ਸਾਚਾ ਸੱਚ ਆਪ ਦ੍ਰਿੜਾਏ, ਨਾਨਕ ਆਪੇ ਵੇਖੈ ਆਪੇ ਸੱਚ ਲਾਏ, ਨਾਨਕ ਆਪੇ ਵੇਖੈ ਆਪੇ ਸੱਚ ਲਾਏ। ਪੂਰਾ ਭਾਗ ਹਰ ਨਾਮ ਸਮਾਣੀ, ਪੂਰਾ ਭਾਗ ਹਰ ਨਾਮ ਸਮਾਣੀ। ਚਹੁ ਜੁਗ ਮੈਂ ਚਹੁ ਜੁਗ ਮੈਂ, ਚਹੁ ਜੁਗ ਮੈਂ ਚਹੁ ਜੁਗ ਮੈਂ, ਅੰਮ੍ਰਿਤ ਸਾਜੀ ਬਾਣੀ, ਅੰਮ੍ਰਿਤ ਸਾਜੀ ਬਾਣੀ, ਅੰਮ੍ਰਿਤ ਸਾਜੀ ਬਾਣੀ, ਅੰਮ੍ਰਿਤ ਸਾਜੀ ਬਾਣੀ। ਚਹੁ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ, ਚਹੁ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ। ਕਰੋ ਕਿਰਪਾ ਜੀ, ਚਹੁ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ, ਚਹੁ ਸਾਚੀ ਬਾਣੀ, ਅੰਮ੍ਰਿਤ ਸਾਚੀ ਬਾਣੀ, ਸਾਚੀ ਬਾਣੀ, ਅੰਮ੍ਰਿਤ ਸਾਚੀ ਬਾਣੀ, ਸਾਚੀ ਬਾਣੀ, ਸਾਚੀ ਬਾਣੀ, ਸਾਚੀ ਬਾਣੀ, ਸਾਚੀ ਬਾਣੀ। ਚਹੁ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ, ਚਹੁ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ। ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵਿਲਾਲੋ। ਗਾਵੋ ਸੁਣੋ ਪੜੋ ਨਿਤ ਪਾਈ, ਗੁਰਪੁਰੇ ਗੁਰਾਖਿਆ ਪ੍ਰਭ ਬਾਣੀ ਸ਼ਬਦ ਸੁਭਾਖਿਆ। ਜੋ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ, ਜੋ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ, ਜੋ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ, ਜੋ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸੁਵਾਣੀ, ਸੁਣ ਵੱਡ ਭਾਗਿਆ ਹਰ ਅੰਮ੍ਰਿਤ ਬਾਣੀ ਰਾਮ। ਜੋ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ, ਜੋ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ, ਸਾਚੀ ਬਾਣੀ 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 ਅੰਮ੍ਰਿਤ ਸਾਚੀ ਬਾਣੀ। ਚਹੁ ਜੁਗ ਮੈਂ ਚਹੁ ਜੁਗ ਮੈਂ, ਚਹੁ ਜੁਗ ਮੈਂ ਚਹੁ ਜੁਗ ਮੈਂ, ਅੰਮ੍ਰਿਤ ਸਾਚੀ ਬਾਣੀ, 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 ਅੰਮ੍ਰਿਤ ਸਾਚੀ ਬਾਣੀ। ਚਹੁ ਜੁਗ ਮੈਂ ਚਹੁ ਜੁਗ ਮੈਂ, ਅੰਮ੍ਰਿਤ ਸਾਚੀ ਬਾਣੀ, ਅੰਮ੍ਰਿਤ ਸਾਚੀ ਬਾਣੀ, ਅੰਮ੍ਰਿਤ ਸਾਚੀ ਬਾਣੀ, ਅੰਮ੍ਰਿਤ ਸਾਚੀ ਬਾਣੀ।
सुन कर बचन तुम्हारे सतगुर, मन तन मेरा ठार थियो, दर्शन पे खत मैं जियो। सतगुर बचन तुम्हारे, सतगुर बचन तुम्हारे, निर्गुण निस्तारे, बचन तुम्हारे, बचन तुम्हारे। तेरे बचन अनूप अपार, तेरे बचन अनूप अपार, संदन धार वाणी विचारी अरियो, वाणी विचारी अरियो। तेरे बचन अनूप अपार, तेरे बचन अनूप अपार, संतन आधार वाणी विचारी अरियो, वाणी विचारी अजियो। सिमरत सास गिरा पूर्ण विश्वास, सिमरत सास गिरास, क्यों मनो बिसारी अजियो, क्यों मनो बिसारी अजियो। वाणी विचारी अजियो, वाणी विचारी अजियो। तेरे बचन अनूप अपार, तेरे बचन अनूप अपार, संतन आधार वाणी विचारी अजियो, वाणी विचारी अजियो। क्यों मनो बिसारिए, निमख नहीं डारिए, गुणवंत प्राण हमारे। क्यों मनो बिसारिए, निमख नहीं डारिए, गुणवंत प्राण हमारे। मन बाछत फल देत है स्वामी, जी की बिरथा सारे, जी की बिरथा सारे, जी की बिरथा सारे। वाणी विचारी अजियो, वाणी विचारी अजियो। तेरे बचन अनूप अपार, तेरे बचन अनूप अपार, संतन आधार वाणी विचारी अजियो, वाणी विचारी अजियो।
अनाथ के नाथे सरब के साथे जप जुए जन्म न हारिए। जप जुए जन्म न हारिए। अनाथ के नाथे सरब के साथे जब जुए जन्म न हारिए। नानक की बिनती प्रभु पे कृपा कर पव जल तारिए। कृपा कर पव जल तारिए। कृपा कर पव जल तारिए। वाणी विचारिय जियो। वाणी विचारिय जियो। तेरे बचन अनूप अपार। तेरे बचन अनूप अपार। संदन धार वाणी विचारिय जियो। वाणी विचारिय जियो। वाणी विचारिय जियो। वाणी विचारिय जियो। वाह वाह वाणी निरंकार है। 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 तिस जेवड अवर न कोय। तिस जेवड अवर न कोय। वाह वाह वाणी निरंकार है। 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 तिस जेवड अवर न कोय। तिस जेवड अवर न कोय। वाह वाह वाणी निरंकार है। वाह वाह वाणी निरंकार। करो कृपा जी सारे वाह वाह जी। वाह वाह वाणी निरंकार है। वाह वाह वाणी निरंकार है जी। वाह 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 वाणी निरंकार है। वाह वाह अगम अथाह है। वाह
ਵਾਹ ਸੱਚਾ ਸੋਏ, ਵਾਹ ਵਾਹ ਸੱਚਾ ਸੋਏ। वाह वाह अगम अथाह है, वाह वाह सच्चा सोए, वाह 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 वे परवाह है, वाह वाह करे सो होए, वाह वाह करे सो होए, वाह वाह करे सो होए, वाह वाह करे सो होए। वाह वाह बाणी निरंकार है, वाह वाह बाणी निरंकार है, वाह वाह बाणी निरंकार है, वाह वाह बाणी निरंकार है। तिस जेवट अवर न कोय, तिस जेवट अवर न कोय, वाह वाह बाणी निरंकार है, वाह वाह बाणी निरंकार है, वाह वाह बाणी निरंकार है, वाह वाह बाणी निरंकार है। वाह वाह अमृत नाम है, गुरमुख पावे कोय, गुरमुख पावे कोय। वाहिगुरु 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 वाहिगुरु, वाहिगुरु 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 वाहिगुरु, वाहिगुरु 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 वाहिगुरु, वाहिगुरु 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 वाहिगुरु। वाह वाह अमृत नाम है, गुरमुख पावे कोय, गुरमुख पावे कोय। वाह वाह करमी पाइए, आप दया कर दे, आप दया कर दे, आप दया कर दे, आप दया कर दे। वाह वाह बाणी निरंकार है, वाह वाह बाणी निरंकार है, वाह वाह बाणी निरंकार है, वाह वाह बाणी निरंकार है। तिस जेवट अवर न कोय, तिस जेवट अवर कोय। वाह वाह बाणी निरंकार है, वाह वाह बाणी निरंकार है, वाह वाह बाणी निरंकार है, वाह वाह बाणी निरंकार है।
ਨਾਨਕ ਵਾਹ ਵਾਹ ਗੁਰਮੁਖ ਪਾਈਐ ਅਨ ਦਿਨ ਨਾਮ ਲਏ ਅਨ ਦਿਨ ਨਾਮ ਲਏ ਵਾਹ ਵਾਹ ਗੁਰਮੁਖ ਪਾਈਐ ਅਨ ਦਿਨ ਨਾਮ ਲਏ ਅਨ ਦਿਨ ਨਾਮ ਲਏ ਅਨ ਦਿਨ ਨਾਮ ਲਏ ਅਨ ਦਿਨ ਨਾਮ ਲਏ ਵਾਹ ਵਾਹ ਬਾਣੀ ਨਿਰੰਕਾਰ ਹੈ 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 ਇਸ ਜੀਵੜ ਅਵਰ ਨ ਕੋਇ ਤਿਸ ਜੀਵੜ ਅਵਰ ਨ ਕੋਇ ਵਾਹ ਵਾਹ ਬਾਣੀ ਨਿਰੰਕਾਰ ਹੈ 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 ਵਾਹ ਵਾਹ ਬਾਣੀ ਨਿਰੰਕਾਰ ਹੈ। ਸਾਹਿਬ ਸ੍ਰੀ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਮੁਕੱਦਸ ਗੋਦ ਵਿੱਚ ਬੈਠੀ ਗੁਰੂ ਸਾਰੀ ਸਾਧ ਸੰਗਤ ਜੀਓ, ਸ਼ੁਕਰਾਨਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀਆਂ ਦਾ, ਜਿਨ੍ਹਾਂ ਨੇ ਗਰੀਬ ਜਾਣ ਕੇ ਦਾਸਿਆਂ ਦੇ ਝੋਲੀਆਂ ਦੇ ਵਿੱਚ ਕੀਰਤਨੀ ਦਾਤ ਬਖਸ਼ਿਸ਼ ਕੀਤੀ ਹੈ। ਆਪ ਸਮੂਹ ਸੰਗਤਾਂ ਜੀਆਂ ਦੇ ਜੋੜੇ ਝਾੜਨ ਵਾਸਤੇ, ਸੇਵਾ ਕਰਨ ਵਾਸਤੇ ਆਪ ਜੀ ਬਹੁਤ ਪ੍ਰੇਮ ਸਤਿਕਾਰ ਦੇ ਨਾਲ ਸ਼ਰਧਾ ਸਹਿਤ ਆਪ ਜੀ ਕੀਰਤਨ ਸੁਣਦੇ ਹੋ ਅਤੇ ਬਹੁਤੀਆਂ ਸੀਸਾਂ ਆਪ ਜੀ ਬਖਸ਼ਦੇ ਹੋ। ਆਪ ਸਮੂਹ ਸੰਗਤਾਂ ਦਾ ਬਹੁਤ ਬਹੁਤ ਸ਼ੁਕਰਾਨਾ, ਧੰਨਵਾਦ ਹੈ ਜੀ। ਪ੍ਰਬੰਧਕ ਜਨਾਂ ਦਾ, ਜਿੱਥੇ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਇਹਨਾਂ ਨੇ 3-4 ਸਾਲ ਪਹਿਲਾਂ ਵੀ ਐਸੇ ਸੁੰਦਰ ਸਮਾਗਮ ਦੇ ਵਿੱਚ ਨਗਰ ਕੀਰਤਨ ਦੇ ਅਧਿਆਤ ਜਿਹੜੇ ਸਮਾਗਮ ਹੁੰਦੇ ਨੇ, ਉਹਨਾਂ ਨੇ ਦਾਸਾਂ ਨੂੰ ਵੀ ਸ਼ਾਮਲ ਕਰਕੇ ਦਾਸਾਂ ਦੇ ਇੱਕ ਹੌਸਲਾ ਵਜਾਈ ਵੀ ਕੀਤੀ। ਅਤੇ ਐਤਕਾਂ ਫਿਰ ਵੀਰਾਂ ਨੇ ਬੇਨਤੀ ਕੀ ਹੁਕਮ ਲਗਾਇਆ ਦਾਸਾਂ ਨੂੰ, ਅਤੇ ਆਪ ਸਮੂਹ ਸੰਗਤਾਂ ਜੀਆਂ ਦੇ ਦਰਸ਼ਨ ਦਿਦਾਰੇ ਹੋਏ ਨੇ। ਸਰਦਾਰ ਜੈਬ ਸਿੰਘ ਮੱਲੀ ਜੀ, ਸਾਡੇ ਸਾਬੀ ਭਾਜੀ, ਦਸਾਂਝ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਦਾਸਾਂ ਨੂੰ ਪ੍ਰੇਰਿਤ ਕੇ ਆਪ ਸਮੂਹ ਸੰਗਤਾਂ ਜੀਆਂ ਦੇ ਦਰਸ਼ਨ ਦਿਦਾਰੇ ਕਰਵਾਏ ਨੇ। ਇਹਨਾਂ ਦਾ ਔਰ ਸਮੂਹ ਸੰਗਤ ਦਾ, ਸਾਰੇ ਸਟਾਫ ਦਾ, ਭਾਈ ਵਿਕਰਮ ਸਿੰਘ ਜੀ, ਭਾਈ ਸੁਰਜੀਤ ਸਿੰਘ ਜੀ, ਗਿਆਨੀ ਰਣਜੀਤ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਹੈ, ਜਿਨ੍ਹਾਂ ਨੇ ਆਪਣੇ ਸਮੇਂ 'ਚੋਂ ਵੀ ਸਮਾਂ ਕੱਢ ਕੇ ਦਾਸਾਂ ਨੂੰ ਸਮਾਂ ਦਿੱਤਾ, ਆਪ ਸਮੂਹ ਸੰਗਤਾਂ ਜੀਆਂ ਦੇ ਦਰਸ਼ਨ ਦਿਦਾਰੇ ਕਰਵਾਏ ਨੇ। ਆਓ ਅਗਲੇ ਜਿਹੜੇ ਪ੍ਰੋਗਰਾਮ, ਜੋ ਦਿਨਾਂ ਦੇ ਵਿੱਚ ਪ੍ਰੋਗਰਾਮ ਆਉਣ ਵਾਲੇ ਨੇ, ਉਹਨਾਂ ਦੇ ਵਿੱਚ ਸਾਡੇ ਜਿਹੜੇ ਪ੍ਰਾਹੁਣੇ ਕੀਰਤਨੀਏ ਜਿਹੜੇ ਆਉਣਗੇ, ਉਹਨਾਂ ਦਾ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦਾ ਸਾਥ ਦਈਏ। ਉਹਨਾਂ ਨੇ ਲਗਭਗ 2 ਹਫ਼ਤੇ ਇਹੋ ਜਿਹੇ ਜਥੇ ਇੰਡੀਆ ਦੇ ਵਿੱਚ ਕਿਤੇ ਕਿਤੇ 1 ਜਾਂ 2 ਸਮਾਗਮ ਕਰਨੇ ਹੋਣ, ਅਤੇ ਬਹੁਤ ਔਖੇ ਹੋ ਕੇ ਬੁਕਿੰਗ ਲੈਣੀ ਪੈਂਦੀ ਹੈ। ਅਤੇ ਸਤਿਗੁਰ ਸਾਹਿਬਾਂ ਨੇ ਬਖਸ਼ਿਸ਼ ਕੀਤੀ ਹੈ, ਜਿਹੜਾ ਸਾਨੂੰ ਸੋਹਣਾ ਸਥਾਨ ਬਖਸ਼ਿਸ਼ ਕੀਤਾ ਹੈ, ਇਹਦਾ ਨਾਂ ਸੁਣ ਕੇ ਹੀ ਸਾਰੇ ਪ੍ਰਚਾਰਕ ਕਹਿੰਦੇ ਕਿ ਅਸੀਂ ਯੂਬਾ ਸਿਟੀ ਜਾਣਾ। ਤੁਸੀਂ ਯੂਬਾ ਸਿਟੀ ਤੋਂ ਆਏ ਹੋ। ਜਦੋਂ ਦੂਰ ਦੇਸ਼ਾਂ ਦੇ ਵਿੱਚ ਸਤਿਗੁਰਾਂ ਦੀ ਬਾਣੀ ਦੇ ਸਦਕੇ ਜਦੋਂ ਜਾਈਦਾ, ਅਤੇ ਹਮੇਸ਼ਾ ਹੀ ਇਸ ਸਥਾਨ ਦਾ ਜ਼ਿਕਰ ਹੁੰਦਾ ਕਿ ਤੁਸੀਂ ਯੂਬਾ ਸਿਟੀ ਤੋਂ ਆਏ ਹੋ। ਉਸੀ ਗੁਰਦੁਆਰਾ ਸਾਹਿਬ ਜਿੱਥੇ ਨਗਰ ਕੀਰਤਨ ਨਿਕਲਦਾ, ਅਸੀਂ ਬੜੇ ਮਾਣ ਦੇ ਨਾਲ ਕਹਿੰਦੇ ਕਿ ਹਾਂਜੀ ਅਸੀਂ ਉੱਥੋਂ ਆਏ ਹਾਂ। ਅਤੇ ਸਤਿਗੁਰਾਂ ਦੀ ਇਹ ਰਹਿਮਤ ਹੈ, ਇਹ ਬਖਸ਼ਿਸ਼ ਹੈ, ਇਹ ਇੱਕ ਮਹਾਕੁੰਭ ਹੈ। ਅਮਰੀਕਾ ਦੇ ਵਿੱਚ ਇੱਕ ਬਹੁਤ ਸੁਚੱਜੇ ਪ੍ਰਚਾਰਕ ਨੇ, ਉਹ ਐਲਸਬਰਾਂਟੇ ਆਏ ਹੋਏ ਸੀ, ਅਤੇ LA ਤੋਂ ਚੱਲ ਕੇ ਐਲਸਬਰਾਂਟੇ ਤੱਕ ਆ ਗਏ। ਅਤੇ ਉਹ ਕਹਿੰਦੇ ਮੈਂ ਮੱਕੇ ਨਹੀਂ ਗਿਆ, ਮੈਂ ਕੈਲੀਫੋਰਨੀਆ ਦੇ ਮੱਕੇ ਜਾਣਾ, ਤਾਂ ਮੇਰਾ ਹੱਜ ਸਫਲਾ ਹੋਏਗਾ ਅਤੇ ਫਿਰ ਮੈਂ ਇੰਡੀਆ ਜਾਵਾਂ। ਅਤੇ ਉਹ ਗੱਲ ਕਰ ਰਹੇ ਸੀ ਐਸੇ ਗੁਰੂ ਘਰ ਦੀ। ਰਾਤ ਪਈ ਹੋਈ ਸੀ, ਮੈਨੂੰ ਯਾਦ ਹੈ ਕਿ ਉੱਥੇ ਜਿਹੜੇ ਗ੍ਰੰਥੀ ਸਿੰਘ ਹੁੰਦੇ ਸੀ, ਹੈੱਡ ਗ੍ਰੰਥੀ,
ਉਹਨਾਂ ਨੇ ਗੇਟ ਖੁਲਾਇਆ ਤੇ ਉਹਨਾਂ ਨੂੰ ਅੰਦਰ ਬੁਲਾ ਕੇ ਨਾ ਦਰਸ਼ਨ ਕਰਵਾਏ ਨੇ, ਮੱਥਾ ਟੇਕਿਆ। ਕਹਿੰਦੇ ਯੂਬਾ ਸਿਟੀ ਦਾ ਇਹ ਮੱਕਾ ਹੈ, ਕਹਿੰਦੇ ਕੈਲੀਫੋਰਨੀਆ ਦਾ ਇਹ ਮੱਕਾ ਹੈ ਯੂਬਾ ਸਿਟੀ ਦਾ ਪਾਵਨ ਸਥਾਨ। ਤੇ ਆਪਾਂ ਕਿੰਨੇ ਭਾਗਾਂ ਨੇ ਜਿਹੜੇ ਰੋਜ਼ ਇੱਥੇ ਬੈਠ ਕਰਕੇ ਸਤਿਗੁਰਾਂ ਦੀ ਅਗਾਧ ਬੁੱਧ ਬਾਣੀ ਸੁਣਦੇ ਆ। ਤਕੜੇ ਤੋਂ ਤਕੜੇ ਕੀਰਤਨੀਆਂ ਆਣ ਕੇ ਤੁਹਾਨੂੰ ਕੀਰਤਨ ਸੁਣਾਉਂਦੇ ਨੇ। ਪੰਥ ਦੇ ਪ੍ਰਸਿੱਧ ਢਾਡੀ ਅਤੇ ਕਥਾਵਾਚਕ ਸਾਨੂੰ ਸਾਰਿਆਂ ਨੂੰ ਨਿਹਾਲ ਕਰਦੇ ਨੇ। ਅਸੀਂ ਬਹੁਤ ਕਰਮਾਂ ਵਾਲੇ ਹਾਂ, ਬਹੁਤ ਭਾਗਾਂ ਵਾਲੇ ਹਾਂ, ਜਿਨ੍ਹਾਂ ਸਤਿਗੁਰਾਂ ਨੇ ਸੱਚੇ ਪਾਤਸ਼ਾਹ ਜੀ ਸਾਨੂੰ ਇਹ ਸੁੰਦਰ ਥਾਂ ਬਖਸ਼ਿਸ਼ ਕੀਤੀ ਹੈ। ਇਹ ਆਪਣਾ ਘਰ ਸਮਝ ਕੇ ਸੰਗਤ ਜੀ ਆਪਾਂ ਇਸ ਨੂੰ ਸਵਾਰੀਏ, ਅਸੀਂ ਇੱਥੇ ਸੇਵਾ ਕਰੀਏ, ਇੱਕ ਦੂਜੇ ਦੇ ਨਾਲ ਪ੍ਰੇਮ ਮੁਹੱਬਤ ਦੇ ਨਾਲ ਆਪਾਂ ਇੱਕ ਦੂਜੇ ਨਾਲ ਵਿਚਰੀਏ, ਤਾਂ ਕਿ ਕਿਸੇ ਨੂੰ ਇੱਦਾਂ ਨਾ ਲੱਗੇ ਕਿ ਹਾਂ ਵੀ ਇੱਥੇ ਕੋਈ ਵੈਦ ਵਿਰੋਧ ਹੈ ਇੱਕ ਦੂਜੇ ਦੇ ਵਿੱਚ। ਹਾਂਜੀ, ਬਹੁਤ ਹੀ ਇਹ ਤਾਂ ਮੈਂ ਆਪ ਜੀਆਂ ਦਾ ਬੱਚਾ ਹਾਂ ਜੀ, ਬਹੁਤ ਛੋਟਾ ਹਾਂ, ਪਰ ਗੁਰੂ ਨੇ ਸਾਨੂੰ ਡਿਊਟੀ ਲਗਾਈ ਹੈ। ਗੁਰੂ ਦੇ ਕੁੱਕਰ ਹੋਣ ਦੇ ਨਾਤੇ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਸੰਗਤ ਨੂੰ ਪ੍ਰੇਰੀਏ, ਗੁਰਬਾਣੀ ਦੇ ਨਾਲ ਜੁੜੀਏ। ਤੁਸੀਂ ਸਾਰਿਆਂ ਨੇ ਸਾਡੇ ਵਾਸਤੇ ਅਰਦਾਸ ਕਰਨੀ ਹੈ ਜੀ ਕਿ ਸਤਿਗੁਰੂ ਸਾਹਿਬ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਇਸੇ ਤਰ੍ਹਾਂ ਸਾਡੀ ਜਿਹੜੀ ਲਗਨ ਹੈ ਉਹ ਕੀਰਤਨ ਦੇ ਨਾਲ ਲੱਗੀ ਰਵੇ ਤੇ ਇਸੇ ਤਰ੍ਹਾਂ ਅਸੀਂ ਜੁੜੇ ਰਹੀਏ। ਪਿਆਰੇ ਬੱਚੇ ਆ ਜਿਹੜੇ ਕਿੰਨੇ ਮੈਨੂੰ ਲੱਗਦਾ 10 ਦਿਨਾਂ ਤੋਂ ਕੀਰਤਨ ਕਰ ਰਹੇ ਨੇ, ਰੋਜ਼ ਆਣ ਕੇ ਬੈਠ ਕੇ ਕੀਰਤਨ ਸੁਣਦੇ ਨੇ ਬਹੁਤ ਸ਼ਰਧਾ ਤੇ ਭਾਵਨਾ ਦੇ ਨਾਲ। ਭਾਈ ਹਰਜਿੰਦਰ ਸਿੰਘ ਜੀ ਇੱਕ ਸਾਲ ਆਏ ਸੀ, ਜਿਵੇਂ ਛੋਟੇ ਬੱਚੇ ਮੇਰੇ ਪਿਤਾ ਜੀ ਸਾਹਮਣੇ ਬੈਠੇ ਨੇ ਤੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠਾ। ਇਹ ਜਿੰਨੀ ਵੀ ਵਡਿਆਈ ਸਤਿਗੁਰਾਂ ਦੀ ਵਡਿਆਈ ਹੈ। ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ ਕੀਰਤਨ ਕਰ ਰਹੇ ਸਨ ਇਸ ਸਟੇਜ ਦੇ ਉੱਤੇ ਬੈਠ ਕਰਕੇ, ਤੇ ਮੈਂ ਆਪਣੇ ਪਿਤਾ ਜੀ ਦੇ ਗੋਦ ਵਿੱਚ ਬਹਿ ਕੇ ਉਹਨਾਂ ਦਾ ਸ਼ਬਦ ਸੁਣਿਆ ਸੀ। ਤੇ ਉਹਨਾਂ ਦਾ ਸ਼ਬਦ ਸੁਣ ਕੇ, ਉਹਨਾਂ ਦਾ ਕੀਰਤਨ ਸੁਣ ਕੇ ਪ੍ਰੇਰ ਕੇ ਮਹਾਰਾਜ ਜੀ ਨੇ ਕਿਰਪਾ ਕੀਤੀ, ਤਰਸ ਕੀਤਾ ਤੇ ਕੀਰਤਨ ਦੀ ਦਾਤ ਬਖਸ਼ਿਸ਼ ਕੀਤੀ। ਇਵੇਂ ਬੱਚਿਆਂ ਦੇ ਵਿੱਚ ਆਪ ਬਹੁਤ ਸੋਹਣਾ ਕੀਰਤਨ ਕਰਦੇ ਨੇ। ਮੈਨੂੰ ਲੱਗਦਾ ਕੱਲ੍ਹ ਨੂੰ ਕੀਰਤਨ ਬੱਚਿਆਂ ਦਾ ਵੀ ਕੀਰਤਨ ਦਰਬਾਰ ਹੋਵੇਗਾ। ਸੋ ਮੈਂ ਆਪ ਸਾਰਿਆਂ ਨੂੰ ਵੀ ਬੇਨਤੀ ਕਰਾਂਗਾ ਕਿ ਆਣ ਕੇ ਨਾ ਬੱਚਿਆਂ ਦਾ ਹੌਸਲਾ ਅਫਜ਼ਾਈ ਕਰੋ। ਇਹ ਸਾਡਾ ਭਵਿੱਖ ਹੈ, ਸਾਡਾ ਫਿਊਚਰ ਹੈ ਤੇ ਸਾਨੂੰ ਇਹਨਾਂ 'ਤੇ ਬਹੁਤ ਬਹੁਤ ਜ਼ਿਆਦਾ ਮਾਣ ਹੈ। ਆਪ ਸਮੂਹ ਸੰਗਤਾਂ ਜੀਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਵਿਚਰਦੇ ਹਾਂ, ਗੱਲਬਾਤ ਕਰਦੇ ਹਾਂ, ਕੀਰਤਨ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ ਜੀ, ਆਪ ਜੀ ਬਖਸ਼ ਲੈਣਾ। ਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਕਿਰਪਾ ਕਰਨ, ਰਹਿਮਤ ਕਰਨ। ਇਸੇ ਤਰ੍ਹਾਂ ਇਹ ਸੋਹਣੇ ਸਮਾਗਮ ਸੁਖ ਸ਼ਾਂਤੀ ਦੇ ਨਾਲ ਹੋਣ ਜੀ, ਸਾਡੀ ਇਹੋ ਹੀ ਅਰਦਾਸ ਹੈ। ਆਓ ਅਗਲਾ ਪ੍ਰੋਗਰਾਮ ਆਪ ਸਾਰਿਆਂ ਨੇ ਸਰਵਣ ਕਰਨਾ ਜੀ, ਭੁੱਲ ਚੁੱਕ ਦੀ ਖਿਮਾ ਕਰਨੀ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਭਾਈ ਸਾਹਿਬ ਭਾਈ ਆਤਮਜੋਤ ਸਿੰਘ ਜੀ, ਭਾਈ ਸਾਹਿਬ ਭਾਈ ਜੋਤਬੀਰ ਸਿੰਘ ਜੀ, ਭਾਈ ਸਾਹਿਬ ਭਾਈ ਸਤ ਸਿਮਰਨ ਸਿੰਘ ਜੀ, ਪੂਰੇ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਿਛਲੇ ਦਿਨਾਂ ਤੋਂ ਇਸ ਗੁਰੂ ਘਰ ਦੇ ਵਿੱਚ ਸਟੇਜ ਤੋਂ ਆਪ ਸੰਗਤਾਂ ਨੂੰ ਬਹੁਤ ਰਸਪਨਾ ਕੀਰਤਨ ਸਰਵਣ ਕਰਾਇਆ। ਵਾਹਿਗੁਰੂ ਜੀ ਅਰਦਾਸ ਬੇਨਤੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਦਾ ਇਹਨਾਂ ਵੀਰਾਂ ਦੇ ਸਿਰ 'ਤੇ ਆਪਣਾ ਮਿਹਰ ਭਰਿਆ ਤੇ ਇਸ ਤਰ੍ਹਾਂ ਬਣਾਈ ਰੱਖਣ। ਇਸੇ ਤਰ੍ਹਾਂ ਇਹ ਗੁਰੂ ਦੀ ਬਾਣੀ ਨੂੰ ਕੀਰਤਨ ਰੂਪ ਦੇ ਵਿੱਚ ਸੰਗਤਾਂ ਦੇ ਨਾਂ ਸਰਵਣ ਕਰਾਉਂਦੇ ਰਹਿਣ। ਸੋ ਬਹੁਤ ਮਾਣ ਹੈ ਸਾਨੂੰ ਸਾਰਿਆਂ ਨੂੰ ਇਸ ਆਪਣੇ ਛੋਟੇ ਵੀਰ ਦੇ ਉੱਤੇ, ਕਿਉਂਕਿ ਜਦੋਂ ਵੀ ਇਹ ਬਾਹਰ ਹੋਰ ਗੁਰੂ ਘਰਾਂ ਦੀਆਂ ਸਟੇਜਾਂ 'ਤੇ ਜਾਂਦਾ ਉਸ ਦੇ ਨਾਲ ਯੂਬਾ ਸਿਟੀ ਦਾ ਨਾਮ ਰੋਸ਼ਨ ਕਰਦਾ। ਜਦੋਂ ਇਹਨਾਂ ਦੇ ਫਲਾਇਰ ਆਪਾਂ ਸੋਸ਼ਲ ਮੀਡੀਆ 'ਤੇ ਦੇਖਦੇ ਹਾਂ, ਉਹਨਾਂ ਵਿੱਚ ਲਿਖਿਆ ਹੁੰਦਾ ਆਤਮਜੋਤ ਸਿੰਘ ਜੀ ਯੂਬਾ ਸਿਟੀ ਵਾਲੇ, ਤਾਂ ਬੜੇ ਮਾਣ ਦੀ ਗੱਲ ਹੈ ਕਿ ਸਾਡਾ ਇਹ ਨੌਜਵਾਨ ਇਸ ਯੂਬਾ ਸਿਟੀ ਦੀ ਧਰਤੀ ਦੇ ਉੱਤੇ ਜੰਮ ਪਲ ਕੇ ਇਸ ਗੁਰੂ ਘਰ ਦੇ ਵਿੱਚੋਂ ਹੀ ਕੀਰਤਨ ਦੀ ਵਿਦਿਆ ਲੈ ਕੇ ਇਸ ਦੁਨੀਆ ਦੀਆਂ ਵੱਖ-ਵੱਖ ਸਟੇਜਾਂ ਦੇ ਉੱਤੇ ਉਸ ਗੁਰੂ ਦਾ ਜਸ ਗਾਉਂਦਾ। ਵਾਹਿਗੁਰੂ ਸਦਾ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ। ਸੋ ਇਸੇ ਤਰ੍ਹਾਂ ਇਸ ਗੁਰੂ ਘਰ ਦੇ ਵਿੱਚ ਬੱਚਿਆਂ ਦੇ ਲਈ ਵਿਸ਼ੇਸ਼ ਪ੍ਰੋਗਰਾਮ ਲਿਖੇ ਜਾਂਦੇ ਨੇ, ਬੱਚੇ ਕੀਰਤਨ ਦੀ ਦਾਤ ਪ੍ਰਾਪਤ ਕਰਦੇ ਨੇ। ਸੌਣ ਵਾਲੇ 2 ਦਿਨਾਂ ਦੇ ਵਿੱਚ ਕੱਲ੍ਹ ਨੂੰ ਯਾਨੀ ਕਿ ਸ਼ੁੱਕਰਵਾਰ ਅਤੇ ਸ਼ਨੀਚਰਵਾਰ ਸ਼ਾਮ ਨੂੰ ਬੱਚਿਆਂ ਦੇ ਦੀਵਾਨ ਹੋਣਗੇ। ਬੜੀ ਖੁਸ਼ੀ ਦੀ ਗੱਲ ਹੈ ਕਿ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਹੈ ਕਿ ਯੂਬਾ ਸਿਟੀ ਦੇ ਵਿੱਚ 150 ਦੇ ਕਰੀਬ ਜੋ ਸਾਡੇ ਬੱਚੇ ਨੇ ਉਹ ਕੀਰਤਨ ਦੀ ਵਿਦਿਆ ਲੈ ਰਹੇ ਨੇ। ਇਹ ਸਾਡੇ ਸਾਰਿਆਂ ਲਈ ਬੜੀ ਮਾਣ ਵਾਲੀ ਗੱਲ ਹੈ। ਅੱਗੇ ਪਿਛਲੇ ਸਮੇਂ ਦੇ ਵਿੱਚ ਆਪਾਂ ਜਦੋਂ ਬੱਚਿਆਂ ਦਾ ਕੀਰਤਨ ਦਰਬਾਰ ਕਰਵਾਉਂਦੇ ਹੁੰਦੇ ਸੀ, ਨਗਰ ਕੀਰਤਨ ਦਿਨਾਂ ਵਿੱਚ ਆਪਾਂ ਦੇਖਦੇ ਹੁੰਦੇ ਸੀ ਇੱਕ ਦਿਨ ਦੇ ਵਿੱਚ ਆਪਣੇ ਬੱਚੇ ਜੋ ਕੀਰਤਨ ਕਰ ਜਾਂਦੇ ਸੀ। ਪਰ ਪਿਛਲੇ 3 ਸਾਲਾਂ ਤੋਂ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਜਦੋਂ ਬੱਚਿਆਂ ਦਾ ਕੀਰਤਨ ਦਰਬਾਰ ਰੱਖਦੇ ਹਾਂ ਤੇ 100 ਤੋਂ 125 ਦੇ ਕਰੀਬ ਬੱਚਿਆਂ ਦੇ ਨਾਮ ਆ ਜਾਂਦੇ ਨੇ। ਸੋ ਸਾਨੂੰ ਉਹਨਾਂ ਸਾਰੇ ਬੱਚਿਆਂ ਨੂੰ ਸਮਾਂ ਦੇਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਸਾਡਾ ਭਵਿੱਖ ਹੈ। ਇਹਨਾਂ ਨੇ ਅੱਗੇ ਆ ਕੇ ਇਹਨਾਂ ਗੁਰੂ ਘਰਾਂ ਦਾ, ਸਿੱਖ ਕੌਮ ਦਾ ਨਾਮ ਉੱਚਾ ਕਰਨਾ ਹੈ। ਸੋ ਅਸੀਂ ਇਹਨਾਂ ਕਿਸੇ ਵੀ ਬੱਚੇ ਦਾ ਨਾਮ ਕੱਟਣਾ ਨਹੀਂ ਚਾਹੁੰਦੇ ਹੁੰਦੇ। ਇਸ ਕਰਕੇ ਸਾਨੂੰ ਇਹ ਪ੍ਰੋਗਰਾਮ ਇਸ ਵਾਰ ਵੀ, ਪਿਛਲੇ ਸਾਲ ਵੀ 3 ਦਿਨ ਹੋਇਆ ਸੀ ਲਗਾਤਾਰ, ਸ਼ੁੱਕਰਵਾਰ, ਸ਼ਨੀਚਰਵਾਰ ਅਤੇ ਐਤਵਾਰ।
ਐਤਕੀ ਅਸੀਂ ਇੱਕ ਦਿਨ ਪਹਿਲਾਂ ਜੋ ਜਾਰਜ ਵਾਸ਼ਿੰਗਟਨ ਗੁਰੂ ਘਰ ਉੱਥੇ ਬੱਚੇ ਕੀਰਤਨ ਸਿੱਖਦੇ ਨੇ, ਉਹਨਾਂ ਨੇ 5 ਤਰੀਕ ਨੂੰ ਐਤਵਾਰ ਸ਼ਾਮ ਨੂੰ ਦੀਵਾਨ ਸਜਾ ਲਿਆ ਸੀ। ਪਰ ਹੁਣ ਜਿਹੜੇ ਕੱਲ੍ਹ ਦੇ ਦੀਵਾਨ ਦੇ ਵਿੱਚ ਬੱਚੇ ਜਿਹੜੇ ਜੁਬਾ ਸਿਟੀ ਇਸ ਗੁਰੂ ਘਰ ਦੇ ਵਿੱਚ ਭਾਈ ਸਾਹਿਬ ਬਿਕਰਮ ਸਿੰਘ ਦੇ ਪਾਸੋਂ ਕੀਰਤਨ ਦੀ ਵਿੱਦਿਆ ਲੈਂਦੇ ਨੇ, ਉਹ ਬੱਚੇ ਹਾਜ਼ਰੀ ਲਵਾਉਣਗੇ। ਅਤੇ ਉਹਨਾਂ ਦੇ ਨਾਲ ਨਾਲ ਹੀ ਜੁਬਾ ਸਿਟੀ ਦੇ ਬੱਚੇ ਜੋ ਸੈਕਰਾਮੈਂਟੋ ਤਾਂਤੀ ਸਾਜਾਂ ਦੇ ਨਾਲ ਕੀਰਤਨ ਦੀ ਵਿੱਦਿਆ ਪ੍ਰਾਪਤ ਕਰਦੇ ਨੇ, ਉਹ ਹਾਜ਼ਰੀ ਭਰਨਗੇ। ਅਤੇ ਸ਼ਨੀਚਰਵਾਰ ਨੂੰ ਜੋ ਪੰਜਾਬ ਸਿੰਘ ਬਹੁਤ ਲੰਬੇ ਸਮੇਂ ਤੋਂ ਕੀਰਤਨ ਦੀ ਵਿੱਦਿਆ ਬੱਚਿਆਂ ਨੂੰ ਦੇ ਰਿਹਾ ਹੈ, ਉਹ ਆਪਣੇ ਜੋ ਉਹਦੇ ਵਿਦਿਆਰਥੀ ਨੇ ਉਹਨਾਂ ਦੇ ਨਾਲ ਕੀਰਤਨ ਦਰਬਾਰ ਦੇ ਵਿੱਚ ਆਵੇਗਾ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰੀਏ। ਅਸੀਂ ਇਹ ਨਾ ਸੋਚੀਏ ਕਿ ਬੱਚਿਆਂ ਦਾ ਕੀਰਤਨ ਦਰਬਾਰ ਹੈ, ਕਿਸੇ ਜਾ ਕੇ ਕੀ ਲੈਣਾ। ਪਰ ਜੇ ਅਸੀਂ ਆ ਕੇ ਇਹਨਾਂ ਨੂੰ ਸੁਣਾਂਗੇ ਨਾ, ਜੇ ਅਸੀਂ ਇਹਨਾਂ ਨੂੰ ਇਹ ਸਟੇਜਾਂ ਨਾ ਦੇਵਾਂਗੇ, ਤਾਂ ਇਹਨਾਂ ਦੇ ਇੰਨੀ ਮਿਹਨਤ ਕੀਤੀ ਕਿਸ ਅਰਥ ਹੈ। ਸਾਰਾ ਸਾਲ ਇਹਨਾਂ ਦੇ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਵਿਦਿਆਲੇ ਵਿੱਚ ਖੜਦੇ ਨੇ, ਵੀਕ ਦੇ ਵਿੱਚ 3-3 4-4 ਕਲਾਸਾਂ ਹੁੰਦੀਆਂ ਨੇ, ਅਤੇ ਬੱਚੇ ਆਪਣਾ ਸਮਾਂ ਸਕੂਲੋਂ ਕੱਢ ਕੇ ਇਹਨਾਂ ਕੀਰਤਨ ਕਲਾਸਾਂ ਵਿੱਚ ਆਉਂਦੇ ਨੇ, ਕੀਰਤਨ ਦੀ ਦਾਤ ਪ੍ਰਾਪਤ ਕਰਦੇ ਨੇ। ਜੇ ਅਸੀਂ ਇਹਨਾਂ ਨੂੰ ਬੈਠ ਕੇ ਸਰਵਣ ਨਹੀਂ ਕਰਨਾ, ਜੇ ਅਸੀਂ ਇਹਨਾਂ ਨੂੰ ਇਹਨਾਂ ਗੁਰੂ ਘਰਾਂ ਦੀਆਂ ਸਟੇਜਾਂ ਤੋਂ ਸਮਾਂ ਨਹੀਂ ਦੇਣਾ, ਤਾਂ ਫਿਰ ਇਹਨਾਂ ਦੀ ਮਿਹਨਤ ਕੀਤੀ ਕਿਸ ਅਰਥ ਹੈ। ਸੋ ਮੈਂ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ, ਜਿੰਨੇ ਵੀ ਸਾਡੇ ਅੱਜ ਚੈਨਲ ਸੋਸ਼ਲ ਮੀਡੀਆ 'ਤੇ ਚੱਲ ਰਹੇ ਨੇ, ਚਾਹੇ ਉਹ ਗੁਰਦੁਆਰੇ ਸਾਹਿਬ ਦਾ YouTube ਚੈਨਲ ਹੋਵੇ, ਚਾਹੇ ਫੇਸਬੁੱਕ ਚੈਨਲ ਹੋਵੇ, ਜਸ ਪੰਜਾਬੀ ਨਾਲ ਜੁੜੇ ਹੋਏ ਹਨ, ਨਾਲ ਪੰਜਾਬੀ ਰੇਡੀਓ USA ਵਾਲੇ ਜੁੜੇ ਹੋਏ ਨੇ, ਜਿੰਨੇ ਵੀ ਇਸ ਦਾਸ ਦੀ ਆਵਾਜ਼ ਨਾਲ ਮੀਡੀਆ ਰਾਹੀਂ ਵੀ ਸੁਣਦੇ ਹੋ, ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਕੱਲ੍ਹ ਸ਼ਾਮ ਦੇ ਅਤੇ ਸ਼ਨੀਚਰਵਾਰ ਦੇ ਸ਼ਾਮ ਦੇ ਦੀਵਾਨਾਂ ਦੇ ਵਿੱਚ ਹਾਜ਼ਰੀ ਭਰ ਕੇ ਆਪਾਂ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨੀ ਆ। ਸੋ ਪਲੀਜ਼ ਬੇਨਤੀ ਕਬੂਲ ਕਰਨਾ, ਆਪਾਂ ਵੱਧ ਚੜ੍ਹ ਕੇ ਇਹਨਾਂ ਦੀਵਾਨਾਂ ਵਿੱਚ ਪਹੁੰਚੀਏ। ਸੋ ਮੈਂ ਭਾਈ ਸਾਹਿਬ ਨਾਲ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਪਿਛਲੇ ਸਮੇਂ ਤੋਂ ਇਸ ਗੁਰੂ ਘਰ ਦੇ ਵਿੱਚ ਸਮਾਂ ਦੇ ਕੇ ਸੰਗਤਾਂ ਨੂੰ ਕੀਰਤਨ ਨਿਹਾਲ ਕੀਤਾ। ਸੋ ਐਤਵਾਰ ਤੋਂ ਫਿਰ ਆਪਣੇ ਜੋ ਜਥੇ ਨੇ ਉਹ ਪਹੁੰਚ ਜਾਣੇ ਨੇ, ਫਿਰ ਲਗਾਤਾਰ ਨਗਰ ਕੀਰਤਨ ਤੱਕ ਫਿਰ ਆਪਾਂ ਜਥਿਆਂ ਨੂੰ ਸਰਵਣ ਕਰਿਆ ਕਰਾਂਗੇ। ਸੋ ਆਓ ਦਾਸ ਬੇਨਤੀ ਕਰਦਾ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ ਉੱਪਲ ਅਤੇ ਤਰਲੋਚਨ ਸਿੰਘ ਜੀ ਤੀਰ 7:55 ਤੱਕ ਆਪ ਸੰਗਤਾਂ ਨੂੰ ਕਵਿਸ਼ਰੀ ਸਰਵਣ ਕਰਾਉਣਗੇ। ਉਸ ਉਪਰੰਤ ਅਰਦਾਸ ਬੇਨਤੀ ਹੋਵੇਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਵਾਹਿਗੁਰੂ। ਤੂੰ ਦਾਤਾ ਸਰਬੱਤ ਦਾ ਜੋ ਹੈ ਜੀਆ ਜੰਤ, ਆਦ ਮਦ ਔਰ ਅੰਤ ਹੈ, ਇਹ ਤੇਰਾ ਪਰਪੰਚ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਜਬ ਲਾ ਨਹੀਂ ਪਾਗਲ ਲਾਰਿਓ ਦਾ, ਤਬ ਲਾ ਭ੍ਰਮ ਤੇ ਫਿਰਤੇ ਬਹੁਤ ਆਇਆ। कल कोर समुद्र में बूढ़त थे, कल कोर समुद्र में बूढ़त थे, कब हूँ मिट है नहीं रे पुछताया। तत् विचार यह मथुरा, तत् विचार यह मथुरा, जग तारन को अवतारा बनाया।
ਜਪਿਆ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਆ। ਸਤਿਗੁਰਾਂ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀਆਂ ਗੁਰੂ ਕੀਆਂ ਗੁਰਸਿੱਖ ਸੰਗਤਾਂ, ਪਿਆਰ ਵਿੱਚ ਆਓ, ਰਸਨਾ ਕਰੋ ਪਵਿੱਤਰ, ਗੱਜ ਵੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਗੁਰੂ ਕੀਆਂ ਸੰਗਤਾਂ ਜੁੜ ਬੈਠੀਆਂ। ਗੁਰਬਾਣੀ ਦਾ ਰਸ ਭਿੰਨਾ ਕੀਰਤਨ ਭਾਈ ਆਤਮਜੋਤ ਸਿੰਘ ਤੋਂ ਪਿਆਰ ਨਾਲ ਸਰਵਣ ਕੀਤਾ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਸਤਿਗੁਰਾਂ ਦੀ ਬਾਣੀ ਦਾ ਗਾਇਨ ਹੋਇਆ, ਗੁਰੂ ਕੀਆਂ ਸੰਗਤਾਂ ਨੇ ਸਰਵਣ ਕੀਤਾ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੋਂ ਲੈ ਕੇ ਗੁਰੂ ਅੰਗਦ ਦੇਵ ਮਹਾਰਾਜ, ਗੁਰੂ ਅਮਰਦਾਸ ਮਹਾਰਾਜ, ਸੋਢੀ ਸੁਲਤਾਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੇ ਗੁਰੂ ਅਰਜਨ ਦੇਵ ਮਹਾਰਾਜ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ, ਗੁਰੂ ਹਰ ਰਾਏ, ਗੁਰੂ ਹਰ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਜੋ ਸਾਡੇ ਗੁਰੂਆਂ ਨੇ ਬਾਣੀ ਦਾ ਉਪਦੇਸ਼ ਦਿੱਤਾ, ਦੁਨੀਆ ਨੂੰ ਸਿੱਧੇ ਰਾਹੇ ਪਾਇਆ, ਉਹ ਅੱਜ ਤੱਕ ਕੋਈ ਪੀਰ ਪਕੰਬਰ ਨਹੀਂ ਪਾ ਸਕਿਆ। ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਨੇ ਆ ਸਾਨੂੰ ਬਾਣੀ ਦਾ ਜਹਾਜ਼ ਦਿੱਤਾ, ਤੇ 10ਵੇਂ ਪਾਤਸ਼ਾਹ ਨੇ ਇਸ ਗ੍ਰੰਥ ਨੂੰ ਗੁਰੂ ਦਾ ਦਰਜਾ ਦਿੱਤਾ। ਜੋ ਆਪਾਂ 46ਵਾਂ ਮਹਾਨ ਨਗਰ ਕੀਰਤਨ ਮਨਾਉਣਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਗੁਰਗੱਦੀ ਦਿਵਸ, 46 ਸਾਲ ਹੋ ਜਾਣੇ ਆ ਆਪਾਂ ਨੂੰ ਮਨਾਉਂਦਿਆਂ ਨੂੰ। ਗੁਰੂ ਕਿਰਪਾ ਕਰੇ ਪੰਜਾਬ ਦੇ ਕੀ ਦੁਨੀਆ ਦੇ ਉੱਚ ਕੋਟੀ ਦੇ ਜਥੇ ਇਹਨਾਂ ਸਟੇਜਾਂ ਤੇ ਬੋਲ ਗਏ ਨੇ। ਰਾਗੀ ਜਥੇ, ਕਥਾ ਵਾਲੇ ਸਿੰਘ, ਢਾਡੀ ਸਿੰਘ, ਕਵੀਸ਼ਰ ਸਿੰਘ ਇਸ ਸਟੇਜ ਤੋਂ ਬੋਲ ਕੇ ਗਏ ਨੇ। ਗੁਰੂ ਕਿਰਪਾ ਕਰੇ, 5ਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਇਹੋ ਜਿਹਾ ਖਜ਼ਾਨਾ ਦੇ ਦਿੱਤਾ ਕਿ ਰਹਿੰਦੀ ਦੁਨੀਆ ਤੱਕ ਯਾਦ ਰਹੇ। 5ਵੇਂ ਪਾਤਸ਼ਾਹ ਦੀਆਂ ਬੜੀਆਂ ਰਹਿਮਤਾਂ ਨੇ। 5ਵੇਂ ਪਾਤਸ਼ਾਹ ਦੇ ਦਰਬਾਰ ਵਿੱਚ ਸੱਤਾ ਤੇ ਬਲਵੰਡਾ ਕੀਰਤਨ ਕਰਦੇ ਸਨ। ਉਹ ਕਈ ਵਾਰੀ ਬੰਦਾ ਚੁੱਕਤ ਵਿੱਚ ਆ ਜਾਂਦਾ, ਉਹ ਮਹਾਰਾਜ ਦੇ ਨਾਲ ਗੁੱਸਾ ਕਰਕੇ ਘਰ ਨੂੰ ਚਲੇ ਗਏ। ਇਤਿਹਾਸ ਕਹਿੰਦਾ ਭਾਈ ਸੱਤੇ ਤੇ ਬਲਵੰਡ ਦੇ ਸਰੀਰ ਤੇ ਕੋੜ ਪੈ ਗਿਆ, ਕੋੜ। ਤੇ ਉੱਥੇ ਲਾਗੇ ਦਾ ਸੀ ਭਾਈ ਲੱਧਾ, ਉਹਨੇ ਮਹਾਰਾਜ ਦੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਆ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਤੁਹਾਡੇ ਜਿਹੜੇ ਰਾਗੀ ਜਥਾ ਸੀ, ਜਿਹੜਾ ਗੁਰੂ ਕੀ ਬਾਣੀ ਦਾ ਗਿਆਨ ਕਰਦਾ ਸੀ, ਉਹਨਾਂ ਨੂੰ ਕੋੜ ਹੋ ਗਿਆ, ਬੜੇ ਤੰਗ ਨੇ। ਤੇ ਲੱਧੇ ਅਪਕਾਰੀ ਨੇ ਫਿਰ 5ਵੇਂ ਪਾਤਸ਼ਾਹ ਦੇ ਨਾਲ ਭਾਈ ਸੱਤੇ ਨੂੰ ਤੇ ਬਲਵੰਡੇ ਨੂੰ ਜੋੜਿਆ, ਇਸ਼ਨਾਨ ਕੀਤਾ ਸਰੋਵਰ ਵਿੱਚ, ਤੇ ਚੰਦਨ ਵਰਗਾ ਸਰੀਰ ਉਹਨਾਂ ਦਾ ਹੋਇਆ। ਫਿਰ ਸੰਮਣ ਮੂਸਣ ਦਾ ਇਤਿਹਾਸ ਪੜ੍ਹ ਲਓ, ਸੇਵਾ ਨੂੰ ਕਿਵੇਂ ਮੇਵਾ ਲੱਗਦਾ। ਆ ਕਵਿਤਾ ਸੀ 5ਵੇਂ ਪਾਤਸ਼ਾਹ ਦੀ ਕਹਿਣੀ ਹੈ। ਧੰਨ ਅਰਜਨ ਦੇਵ ਗੁਰੂ ਤੇਰੀ ਸ਼ਰਨ ਪੜੇ ਸੋ ਤਰਿਆ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰਹੁ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ,
ਮਾਨਸ ਕੀ ਗਤੇ ਹੀ ਧਨ ਗਗਨ ਨਵ ਖੰਡ ਮਹਿ ਜੋਤ ਸਵੈ ਰੂਪੀ ਰਹਿਓ ਪਰ ਭਨ ਮਥੁਰਾ ਕਛ ਭੇਦ ਨਹੀਂ ਗੁਰ ਅਰਜੁਨ ਪ੍ਰਤੱਖ ਹਰ ਸਿਰ ਤਾਜ ਸ਼ਹੀਦਾਂ ਦੇ ਤੱਕ ਲਈ ਓਟ ਦਾਸ ਨੇ ਤੇਰੀ ਵਿੱਚ ਆ ਕੇ ਸੰਗਤ ਦੇ ਰੱਖਣੀ ਲਾਜ ਮਾਲਕਾ ਮੇਰੀ ਤਾਰਨ ਲਈ ਦੁਖੀਆਂ ਦੇ ਸੋਹਣਾ ਰਚਿਆ ਅੰਮ੍ਰਿਤ ਸਰਿਆ ਧਨ ਅਰਜੁਨ ਦੇਵ ਗੁਰੂ ਤੇਰੀ ਸ਼ਰਨ ਪਿਆ ਸੋ ਤਰਿਆ ਸਿਰ ਤਾਜ ਸ਼ਹੀਦਾਂ ਦੇ ਤੱਕ ਲਈ ਓਟ ਦਾਸ ਨੇ ਤੇਰੀ ਵਿੱਚ ਆ ਕੇ ਸੰਗਤ ਦੇ ਰੱਖਣੀ ਲਾਜ ਮਾਲਕਾ ਮੇਰੀ ਤਾਰਨ ਲਈ ਦੁਖੀਆਂ ਦੇ ਤਾਰਨ ਲਈ ਦੁਖੀਆਂ ਦੇ ਸੋਹਣਾ ਰਚਿਆ ਅੰਮ੍ਰਿਤ ਸਰਿਆ ਧਨ ਅਰਜੁਨ ਦੇਵ ਗੁਰੂ ਤੇਰੀ ਸ਼ਰਨ ਪਿਆ ਸੋ ਤਰਿਆ ਵਿੱਚ ਜਾ ਕੇ ਮੰਡੀ ਦੇ ਕੀਤਾ ਜਾ ਜਦੋਂ ਕਲਿਆਣੇ ਕਹਿੰਦਾ ਸਿੱਖ ਤੇਰੇ ਤੇ ਸਾਹਿਬਾਂ ਅੱਜ ਵਰਤ ਗਏ ਭਾਣੇ ਆ ਡਿੱਗਿਆ ਚਰਨਾਂ ਤੇ ਆ ਡਿੱਗਿਆ ਚਰਨਾਂ ਤੇ ਜੀ ਆ ਡਿੱਗਿਆ ਚਰਨਾਂ ਤੇ ਰਾਜਾ ਜੋ ਹੈਂਕੜ ਦਾ ਭਰਿਆ ਧਨ ਅਰਜੁਨ ਦੇਵ ਗੁਰੂ ਤੇਰੀ ਸ਼ਰਨ ਪਿਆ ਸੋ ਤਰਿਆ ਤੁਸੀਂ ਰਾਜੇ ਹਰੀ ਸੈਨ ਦੀ ਜੀ ਕੱਟਤੀ ਸੁਪਨੇ ਵਿੱਚ 84 ਜੋ ਮੰਦਿਆ ਕਰਮਾਂ ਦੀ ਦਿੱਤੀ ਬਦਲ ਤੁਸਾਂ ਨੇ ਰਾਚੀ ਉਹ ਸੁਪਨੇ ਵਿੱਚ ਰਾਜੇ ਦਾ ਸੁਪਨੇ ਵਿੱਚ ਰਾਜੇ ਦਾ ਬੀਤਿਆ ਜਨਮ ਚੰਡਾਲਾ ਕਰਿਆ ਧਨ ਅਰਜੁਨ ਦੇਵ ਗੁਰੂ ਤੇਰੀ ਸ਼ਰਨ ਪਿਆ ਸੋ ਤਰਿਆ ਸੱਤਾ ਬਲਵੰਡਾ ਵੀ ਬੇਖੁੰਬੇ ਮੁਖ ਹੋ ਗਏ ਕੋੜੇ ਲੱਦੇ ਅਪਕਾਰੀ ਨੇ ਚਰਨੀ ਫੇਰ ਤੁਸਾਂ ਦੇ ਜੋੜੇ ਤਰਲੇ ਕਰਦਿਆਂ ਨੂੰ ਤਰਲੇ ਕਰਦਿਆਂ ਨੂੰ ਤੁਸਾਂ ਤੋਂ ਵੇਖ ਗਿਆ ਨਾ ਜਰਿਆ ਧਨ ਅਰਜੁਨ ਦੇਵ ਗੁਰੂ ਤੇਰੀ ਸ਼ਰਨ ਪਿਆ ਸੋ ਤਰਿਆ ਸੰਮਣ ਤੇ ਮੂਸਣ ਨੇ ਸੇਵਾ ਜਦੋਂ ਤੁਸਾਂ ਦੀ ਕੀਤੀ ਤੁਸੀਂ ਦਿਲ ਦੀ ਜਾਣ ਗਏ ਜਿਹੜੀ ਨਾਲ ਉਹਨਾਂ ਦੇ ਬੀਤੀ ਸੁਣ ਆਵਾਜ਼ ਤੁਸਾਂ ਦੀ ਨੂੰ ਜੀ ਸੁਣ ਆਵਾਜ਼ ਤੁਸਾਂ ਦੀ ਨੂੰ ਪਲ ਵਿੱਚ ਸਿੱਖ ਜੀ ਪਿਆ ਮਰਿਆ ਧਨ ਅਰਜੁਨ ਦੇਵ ਗੁਰੂ ਤੇਰੀ ਸ਼ਰਨ ਪਿਆ ਸੋ ਤਰਿਆ ਪਾਣੀ ਦਾ ਜਹਾਜ਼ ਤੁਸੀਂ ਸੋਨਾ ਗੁਰੂ ਗ੍ਰੰਥ ਬਣਾਇਆ ਜਿਸ ਦੀ ਗੁਰਬਾਣੀ ਨੂੰ ਪੜਦਾ ਸੁਣਦਾ ਗਿਆ ਤਰਾਇਆ ਸੁਣ ਤੁਰ ਕੀ ਬਾਣੀ ਨੂੰ ਸੁਣ ਤੁਰ ਕੀ ਬਾਣੀ ਨੂੰ ਤਪਦੇ ਸੀਨੇ ਜਾਂਦੇ ਠਰਿਆ ਧਨ ਅਰਜੁਨ ਦੇਵ ਗੁਰੂ ਤੇਰੀ ਸ਼ਰਨ ਪਿਆ ਸੋ ਤਰਿਆ ਸ਼ਹੀਦਾਂ ਨੂੰ ਜਨਮ ਦਿੱਤਾ ਤੱਤੀ ਲੋ ਤੇ ਆਸਣ ਲਾ ਕੇ ਮਿੱਠਾ ਮੰਨਿਆ ਭਾਣੇ ਨੂੰ ਤੱਤਾ ਰੇਤਾ ਸੀਸ ਪਵਾ ਕੇ ਜਰਨੈਲ ਕਵੀਸ਼ਰ ਨੇ ਜਰਨੈਲ ਕਵੀਸ਼ਰ ਨੇ ਤਾਈਓ ਜਸ ਤੁਸਾਂ ਦਾ ਕਰਿਆ ਜੀ ਤਾਈਓ ਜਸ ਤੁਸਾਂ ਦਾ ਕਰਿਆ ਧਨ ਅਰਜੁਨ ਦੇਵ ਗੁਰੂ ਤੇਰੀ ਸ਼ਰਨ ਪੜਿਆ ਸੋ ਤਰਿਆ ਪੰਜਵੇਂ ਅਰਜਨ ਸਤਿਗੁਰ ਪਿਆਰੇ ਰਾਮ ਸਰ ਦੇ ਬੈਠ ਕਿਨਾਰੇ ਜਿੱਥੇ ਗੰਮੀ ਬਚਨ ਆਚਾਰੇ ਸਾਰੀ ਲਿਖਤ ਲਿਖਾਉਂਦੇ ਨੇ ਇਹ ਹੈ ਗੁਰੂ ਨਾਨਕ ਦੀ ਬਾਣੀ ਧੁਰ ਤੋਂ ਆਈ ਬਤਾਉਂਦੇ ਨੇ ਇਹ ਹੈ ਗੁਰੂ ਨਾਨਕ ਦੀ ਬਾਣੀ ਧੁਰ ਤੋਂ ਆਈ ਬਤਾਉਂਦੇ ਨੇ ਇਹਨਾਂ ਸ਼ਬਦਾਂ ਦੇ ਨਾਲ ਗੁਰੂ ਕੀਆਂ ਸੰਗਤਾਂ ਦਾ ਪ੍ਰਬੰਧਕਾਂ ਦਾ ਅੱਜ ਮੇਰੇ ਵੀਰ ਰਾਜ ਕਰਨਵੀਰ ਸਿੰਘ ਤੇ ਭਾਈ ਹਰਜੋਤ ਸਿੰਘ ਜਿਹੜੇ ਰੇਡੀਓ ਪ੍ਰੋਗਰਾਮ ਚਲਾਉਂਦੇ ਨੇ USA ਪੰਜਾਬੀ ਰੇਡੀਓ ਅੱਜ ਤੋਂ ਉਹਨਾਂ ਦਾ ਵੀ ਲਾਈਵ ਇਹ ਚੱਲ ਰਿਹਾ ਉਹਨਾਂ ਦਾ ਚੈਨਲ ਗੁਰੂ ਕਿਰਪਾ ਕਰੇ ਗੁਰੂ ਕੀਆਂ ਸੰਗਤਾਂ ਜਿੱਥੇ ਜਿੱਥੇ ਘਰ ਬੈਠ ਕੇ ਵੀ ਸੁਣਦੀਆਂ ਨੇ
ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਜਦੋਂ ਕੋਈ ਕੌਮ ਦੀ ਪੰਥ ਦੀ ਗੱਲ ਹੁੰਦੀ ਹੈ ਤੇ ਸਾਡਾ ਚੈਨਲ ਭਾਈ ਹਰਜੋਤ ਸਿੰਘ, ਰਾਜ ਕਰਨਵੀਰ ਸਿੰਘ, ਇਹ ਪੰਥ ਦੀ ਗੱਲ ਪਹਿਲ ਰੱਖਦੇ ਨੇ। ਕਈ ਚੈਨਲ ਨਹੀਂ ਦਿੰਦੇ ਕੌਮ ਦੀ ਗੱਲ, ਪਰ ਇਹ ਚੈਨਲ, ਇਹ ਰੇਡੀਓ ਪ੍ਰੋਗਰਾਮ ਪੂਰਾ ਸੱਚ ਤੇ ਹੱਕ ਦਾ ਇਹ ਚੱਲਦਾ। ਗੁਰੂ ਕਿਰਪਾ ਕਰੇ। ਗੁਰੂ ਕੀਆਂ ਸੰਗਤਾਂ ਦਾ, ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸੇਵਾ ਵਿੱਚ ਜੁਟੇ ਨੇ। ਮੇਰੀਆਂ ਭੈਣਾਂ ਲੰਗਰ ਦੀ ਸੇਵਾ ਕਰਦੀਆਂ ਨੇ, ਸਾਡੇ ਵੀਰ ਲੰਗਰ ਦੀ ਸੇਵਾ ਕਰਦੇ ਨੇ, ਭਾਈ ਪ੍ਰਤਾਪ ਸਿੰਘ, ਭੁਪਿੰਦਰ ਸਿੰਘ ਮਾਲੜੀ, ਹੋਰ ਜਿੰਨੇ ਮੇਰੇ ਵੀਰ ਨੇ ਨਾਲ। ਸੇਵਾ ਦੇ ਨਾਲ ਮੇਵਾ ਮਿਲਦਾ, ਨਹੀਂ ਤਾਂ ਆਪਾਂ ਇੱਕ ਦੂਜੇ ਦੀ ਭੰਡੀ ਕਰੀ ਜਾਂਦੇ ਹਾਂ। ਆਪਣੀ ਤਾਂ ਇਹ ਗੱਲ ਹੈ, ਛੱਡ ਸੇਵਾ ਸਿਮਰਨ ਨੂੰ, ਕਰਦੇ ਇੱਕ ਦੂਜੇ ਦੀ ਭੰਡੀ। ਪਰ ਸੇਵਾ ਕਰਨੀ ਬੜੀ ਔਖੀ ਹੈ। ਸੇਵਾ ਨੂੰ ਫਿਰ ਮੇਰੇ ਮੇਵਾ ਲੱਗਦਾ ਮੇਰੇ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੇ 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਭਾਗ ਲਾਉਂਦੇ ਨੇ। ਭੁੱਲ ਚੁੱਕ ਦੀ ਖਿਮਾ, ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੂਖ ਕਨੇਰੇ ਕੋਇ ਨ ਜਾਣੈ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰ ਤਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਤੇ ਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜੈ ਡਿਠਾ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਕਰਨਾਉ ਨਿਧ ਆਵੇ ਧਾਏ। ਸਭ ਥਾਈ ਹੋਏ ਸਹਾਇ। 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। 10 ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਕਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ 4 ਸਾਹਿਬਜ਼ਾਦਿਆਂ 40 ਮੁਕਤਿਆਂ ਹਾਟੀਆਂ ਜਪੀਆਂ ਤਪੀਆਂ। ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ ਦੇਖ ਕੇ ਅੰਡਟ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੋਹਾਈਆਂ ਚੜਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਰਵਾਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪ੍ਰਥਮ ਹੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ। ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗਿਆ ਟਲ। ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਾਨੀਵਾ ਮਤ ਉੱਚੀ, ਮਤ ਪਾਦੇ ਰਾਖਿਆ ਆਪ ਅਕਾਲ ਪੁਰਖ ਵਾਹਿਗੁਰੂ। ਆਪਣੇ ਪੰਥ ਦੇ ਸਦਾ ਸਹਾਈ ਦਤਾਰ ਪਿਤਾ ਜੀਓ।
ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਛੋੜਿਆ ਗਿਆ ਜੀ, ਖੁੱਲੇ ਦਰਸ਼ਨ ਦਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸਤਿਗੁਰੂ ਜੀਓ, ਆਪ ਜੀ ਦੇ ਚਰਨ ਕਮਲਾਂ ਅੰਦਰ ਅਰਦਾਸ ਬੇਨਤੀ ਹੈ ਜੀ। ਪਾਤਸ਼ਾਹ ਜੀਓ, ਸੰਧਿਆ ਦੇ ਟਾਈਮ ਆਪ ਜੀ ਦੇ ਹਜੂਰ ਸੋਦਰ ਰਹਿਰਾ ਸਾਹਿਬ ਜੀ ਦੇ ਪਾਠ ਕੀਤੇ ਗਏ, ਰੱਬੀ ਬਾਣੀ ਦੇ ਕੀਰਤਨ ਹੋਏ, ਕਵੀਸ਼ਰੀ ਹੋਈ। ਬਾਣੀ ਪੜ੍ਹਦਿਆਂ ਸੇਵਾ ਕਰਦਿਆਂ ਆਪ ਜੀ ਦੇ ਚਰਨ ਪਰਸਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ, ਸਰਬੱਤ ਸੰਗਤ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਲਾਉਣੇ, ਸਰਬੱਤ ਸੰਗਤ ਦੀਆਂ ਤਿਲ ਫੁੱਲ ਪਟਾਵਾਂ ਦਰ ਤੇ ਪ੍ਰਵਾਨ ਕਰਨੀਆਂ, ਕਾਰੋਬਾਰਾਂ ਵਿੱਚ ਵਾਧੇ ਕਰਨੇ, ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ, ਸਰਬੱਤ ਨੂੰ ਦੇ ਆਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ, ਸ਼ੁਭ ਭਾਵਨਾਵਾਂ ਪੂਰਨ ਕਰਨੀਆਂ ਜੀ। ਨਾਮ ਬਾਣੀ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਕਰੋ ਕਿਰਪਾ ਇਲਾਹੀ ਅਤੇ ਦਰਗਾਹੀ ਫਰਮਾਨ। ਹੁਕਮਨਾਮੇ ਬਖਸ਼ਿਸ਼ ਕਰੋ ਅਤੇ ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰੋ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈਆ ਕਾਲ ਕੀ, ਤਬੈ ਚਲਾਇਓ। ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲਬੋ ਚਾਹੇ, ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ। ਖੁਆਰ ਹੋਏ ਸਾ ਮਿਲेंगे, ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੇ। ਜੋ ਸ਼ਰਦਾ ਕਰ ਸੇਵੰਦੇ, ਗੁਰ ਪਾਰੀ ਉਤਾਰਨ। ਖੰਡਾ ਜਾਂ ਕੇ ਹਾਥ ਮੈਂ, ਕਲਗੀ ਸੋ ਹੈ। ਸੋ ਹਮਾਰੀ ਰਛਿਆ ਕਰੇ, ਗੁਰ ਕਲਗੀ ਧਾਰ ਜਗ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕਾਉ, ਸਾਸ ਸਾਸ ਪ੍ਰਤ ਪਾਲੇ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕਾਉ, ਸਾਸ ਸਾਸ ਪ੍ਰਤ ਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ। ਧਨ ਹਮਾਰਾ ਮੀਤ ਰਹਾਉ, ਮਨ ਵਿਲਾਸ ਪਏ। ਸਾਹਿਬ ਕੇ ਅਚਰਜ ਦੇਖ ਵਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ।
ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹਿਲਾ ਰਾਗ ਗੌੜੀ ਦੀਪਕੀ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੈ ਘਰ ਕੀ ਰਤਾਖੀਐ ਕਰਤੇ ਕਾ ਹੋਏ ਵਿਚਾਰੋ ਤਿਤ ਕਰ ਗਾਵੋ। ਸੋਹਿਲਾ ਸੁਰ ਸਿਰਜਣਹਾਰੋ ਤੁਮ ਗਾਵੋ ਮਿਲ ਨਿਰਭਉ ਕਾ। ਸੋਹਿਲਾ ਹਉ ਵਾਰੀ ਜਿਤ ਸੋਹਿਲਾ ਸਦਾ ਸੁਖ ਹੋਇ ਰਹਾਓ। ਨਿਤ ਨਿਤ ਜੀਅੜੇ ਸੰਭਾਲਿਅਨ ਦੇਖੇਗਾ ਦੇਵਨਹਾਰ। ਤੇਰੇ ਦਾਨ ਕੀਮਤ ਨਾ ਪਵੈ ਤਿਸ ਦਾਤੇ ਕਵਣ ਸੁਮਾਰ। ਸੰਬਤ ਸਾਹਾ ਲਿਖਿਆ ਮਿਲ ਕਰ ਪਾਓ ਤੇਲ। ਦੇਹੁ ਸੱਜਣਾ ਸੀਸੜਿਆ ਜਿਉ ਹੋਵੈ ਸਾਹਿਬ ਸਿਉ ਮੇਲ। ਘਰ ਘਰ ਇਹੋ ਪਾਉ ਚਾ ਸਦੜੇ ਨਿਤ ਪਵਨ। ਸਦਣਹਾਰਾ ਸਿਮਰਿਐ ਨਾਨਕ ਸੇ ਦੇ ਆਵਣ। ਰਾਗ ਆਸਾ ਮਹੱਲਾ ਪਹਿਲਾ। ਛੇ ਕਾਰ ਛੇ ਗੁਰ ਛੇ ਉਦੇਸ। ਗੁਰ ਗੁਰੇ ਕੋ ਵੇਸਨੇ ਕੋਈ ਬਾਬਾ। ਜੈ ਕਰ ਕਰਤੇ ਕੀਰਤ ਹੋਏ ਸੋ ਕਰ ਰਾਖ ਉਡਾਈ ਤੋਇ ਰਹਾਓ। ਵਿਸਵੇ ਚਸਿਆ ਕੜਿਆ ਪੈਰਾ ਥਿਤੀ ਵਾਰੀ ਮਾਹੋ। ਆਸੁਰ ਜੇ ਕੋ ਰੁਤ ਅਨੇਕ ਨਾਨਕ ਕਰਤੇ ਕੇ ਕੇਤੇ ਵੇਸ। ਰਾਗ ਤਨਾਸਰੀ ਮਹੱਲਾ ਪਹਿਲਾ। ਗਗਨ ਮੈਂ ਥਾਲ ਰਵ ਚੰਦੀ ਪਕ ਬਨੇ ਤਾਰਕਾ ਮੰਡਲ ਜਨਕ ਮੋਤੀ। ਧੂਪ ਮਲ ਆਨ ਲੋ ਪਵਨ ਚਵਰੋ ਕਰੇ। ਸਗਲ ਬਨ ਰਾਏ ਫੂਲੰਤ ਜੋਤੀ। ਕੈਸੀ ਆਰਤੀ ਹੋਏ ਭਾਵ ਖੰਡ ਨਾ ਤੇਰੀ ਆਰਤੀ। ਅਨਹਤਾ ਸ਼ਬਦ ਵਾਜੰਤ ਪਹਿਰੀ ਰਹਾਓ। ਸਹਸ ਤਵ ਨੈਨ ਨਨ ਨੈਨ ਹੈ ਤੋਹਿ ਕਾਓ। ਸਹਸ ਮੂਰਤ ਨਨਾ ਏਕ ਤੋਹੀ। ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ। ਸਹਸ ਤਵ ਗੰਧੇ ਵਿਚਲਤ ਮੋਹੀ। ਸਭ ਮੈਂ ਜੋਤ ਜੋਤ ਹੈ ਸੋਏ। ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ। ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਹਿਤ ਮਨਵੰਤ। ਦਿਨੋ ਮੋਹਿ ਆਹੇ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰੰਕਾ। ਹੋਏ ਜਾਤੇ ਤੇਰੇ ਨਾਏ ਵਾਸਾ। ਰਾਗ ਗੌੜੀ ਪੂਰਵੀ ਮਹੱਲਾ ਚੌਥਾ। ਕਾਮ ਕਰੋਧ ਨਗਰ ਬਹੁ ਪਰਿਆ ਮਿਲ। ਸਾਧੂ ਖੰਡਲ ਖੰਡਾ ਹੈ। ਪੂਰਬ ਲਿਖਤ ਲਿਖੇ ਗੁਰ ਪਾਇਆ। ਹਰ ਮੰਡਲ ਮੁੰਡਾ ਹੈ। ਕਰ ਸਾਧੂ ਅੰਜਲੀ ਪੁਨ ਵੱਡਾ ਹੈ। ਕਰ ਡੰਡਾਉਤ ਪੁਨ ਵੱਡਾ ਹੈ ਰਹਾਓ। ਸਾਕਤ ਹਰ ਸਾਧਨਾ ਜਾਣਿਆ। ਤਿਨ ਅੰਤਰ ਹਉ ਮੈਂ ਕੰਡਾ ਹੈ। ਜਿਉ ਜਿਉ ਚਲਹਿ ਚੁਵੈ ਦੁਖ ਪਾਵੈ। ਜਮ ਕਾਲ ਸਹਿ ਹੈ ਸਿਰ ਡੰਡਾ ਹੈ। ਹਰ ਜਨ ਹਰ ਹਰ ਨਾਮ ਸਮਾਣੇ। ਦੁਖ ਜਨਮ ਮਰਨ ਭਵ ਖੰਡਾ ਹੈ। ਅਵਿਨਾਸੀ ਪੁਰਖ ਪਾਇਆ ਪਰਮੇਸ਼ਰ। ਬਹੁ ਸੋਭ ਖੰਡ ਬ੍ਰਹਮੰਡਾ ਹੈ। ਹਮ ਗਰੀਬ ਮਸਕੀਨ ਪ੍ਰਭ ਤੇਰੇ। ਹਰ ਰਾਖ ਰਾਖ ਵਡ ਵੱਡਾ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ। ਹਰ ਨਾਮੇ ਹੀ ਸੁਖ ਮੰਡਾ ਹੈ। ਰਾਗ ਗੌੜੀ ਪੂਰਵੀ ਮਹੱਲਾ ਪੰਜਵਾਂ। ਕਰੋ ਬੇਨੰਤੀ ਸੁਣੋ ਮੇਰੇ ਮੀਤਾ। ਸੰਤ ਟਹਿਲ ਕੀ ਬੇਲਾ। ਇਹਾਂ ਖਾਟ ਚਲੋ ਹਰ ਲਾਹਾ। ਆਗੇ ਵਸਨ ਸੁਹੇਲਾ। ਆਉਦ ਘਟੈ ਦਿਨ ਸੁਰੈਣਾ ਰੇ। ਮਨ ਗੁਰੂ ਮਿਲ ਕਾਰ ਸਵਾਰੇ ਰਹਾਓ। ਇਹੋ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ। ਜਿਸਹਿ ਜਗਾਏ ਪੀ ਆਵੈ ਇਹੋ ਰਸ ਅਕਥ ਕਥਾ ਤਿਨ ਜਾਨੀ। ਜਾਂ ਕੋ ਆਏ ਸੋਈ ਬਿਹਾਜੋ। ਹਰ ਗੁਰ ਤੇ ਮਨਹਿ ਬਸੇਰਾ। ਨਿਜ ਘਰ ਮਹਿਲ ਪਾਓ ਸੁਖ ਸਹਿਜੇ। ਬਾਹੁਰ ਨਾ ਹੋਏ ਗੋ ਫੇਰਾ। ਅੰਤਰ ਜਾਮੀ ਪੁਰਖ ਵਿਧਾਤੇ। ਸਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ। ਮੁਕੁ ਕਰ ਸੰਤਨ ਕੀ ਤੂਰੇ। ਅੰਤਰ ਜਾਮੀ ਪੁਰਖ ਵਿਧਾਤੇ। ਸਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ। ਮੁਕੁ ਕਰ ਸੰਤਨ ਕੀ ਤੂਰੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
यो पिंड सब तेरा, कहो नानक सब तेरी वडियाई, कोई नाउ ना जाने मेरा। बोलो जी वाहिगुरु वाहिगुरु। एक ओंकार। श्री वाहिगुरु जी की फतेह। श्री भगवती जी सहाय। वार श्री भगवती जी की पातशाही दसवीं। प्रथम भगवती सिमर कै गुरु नानक लई ते आए। फिर अंगद गुर ते अमरदास रामदासे होए सहाय। अर्जन हर गोबिंद नूं सिमरो श्री हराय। श्री हर कृष्ण ध्याइया जे डिठा सब दुख जाए। तेग बहादुर सिमरै करना निधि आवे धाई। सब थाई होए सहाय। दसवें पातशाह गुरु गोबिंद सिंह साहिब जी सब थाई होए सहाय। दसां पातशाहियां दी जोत श्री गुरु ग्रंथ साहिब जी दे पाठ दिदार का ध्यान धर के बोलो जी। हे नमाणियां दे मान, निताणियां दे तान, निओटियां दी ओट सतगुरु जी। आप जी दे चरण कमलां अंदर अरदास बेनती है जी। आप जी दे हजूर सोला साहिब दी बाणी दे पाठ कीते गए। आप जी दे सरूप दी टहल सेवा की गई। बाणी पढ़दियां सेवा करदियां होइयां भुल्लां गलतियां दी खिमा करनी। आप जी दे सुखासन तैयार हन। सुखासनां ते विराजमान होवो जी। संगतां नूं खुशियां बख्शिश करो। ਅੰਮ੍ਰਿਤ ਵੇਲੇ ਫਿਰ ਦਰਸ਼ਨ ਦਿਦਾਰੇ ਦੇ ਕੇ ਨਿਹਾਲ ਕਰਨਾ। ਸਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿੱਤੇ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਮਾਰੂ ਮਹੱਲਾ ਤੀਜਾ। ਨਿਰੰਕਾਰ ਆਕਾਰ ਉਪਾਇਆ, ਮਾਇਆ ਮੋਹ ਹੁਕਮ ਬਣਾਇਆ। ਆਪੇ ਖੇਲ ਕਰੇ ਸਭ ਕਰਤਾ, ਸੁਣ ਸਾਚਾ ਮਨ ਵਸਾਏ ਦਾ। ਮਾਇਆ ਮਾਈ ਤ੍ਰੈ ਗੁਣ ਪ੍ਰਸੂਤ ਜਮਾਇਆ, ਚਾਰੇ ਬੇਦ ਬ੍ਰਹਮੇ ਨੋ ਫਰਮਾਇਆ। ਵਰੇ ਮਾਹ ਵਾਰ ਥਿਤੀ ਕਰ, ਇਸ ਜਗ ਮਹਿ ਸੋਝੀ ਪਾਏ ਦਾ। ਗੁਰ ਸੇਵਾ ਤੇ ਕਰਨੀ ਸਾਰ, RAM ਨਾਮ ਰਾਖਾ ਔਰ ਧਾਰ। ਗੁਰਬਾਣੀ ਵਰਤੀ ਜਗ ਅੰਤਰ, ਇਸ ਬਾਣੀ ਤੇ ਹਰ ਨਾਮ ਪਾਏ ਦਾ।
ਵੇਦ ਪੜੈ ਅਨ ਦਿਨ ਬਾਦ ਸੰਭਾਲੇ, ਨਾਮ ਨ ਚੇਤੈ ਬੱਦਾ ਜਮ ਕਾਲੇ। ਦੂਜੈ ਪਾਏ ਸਦਾ ਦੁਖ ਪਾਏ, ਤ੍ਰੈ ਗੁਣ ਭਰਮ ਭੁਲਾਏ ਦਾ। ਗੁਰਮੁਖ ਏਕ ਸਿਉ ਲਿਵ ਲਾਏ, ਤ੍ਰਿਬਦ ਮਨਸਾ ਮਨਹਿ ਸਮਾਏ। ਸਾਚੈ ਸ਼ਬਦ ਸਦਾ ਹੈ ਮੁਕਤਾ, ਮਾਇਆ ਮੋਹ ਚੁਕਾਏ ਦਾ। ਜੋ ਧੁਰ ਰਾਤੀ ਸੇ ਹੁਣ ਰਾਤੀ, ਗੁਰ ਪ੍ਰਸਾਦੀ ਸਹਜੇ ਮਾਤੀ। ਸਤਿਗੁਰ ਸੇਵ ਸਦਾ ਪ੍ਰਭ ਪਾਇਆ, ਆਪੈ ਆਪ ਮਿਲਾਏ ਦਾ। ਮਾਇਆ ਮੋਹੇ ਭਰਮ ਨਾ ਪਾਏ, ਦੂਜੈ ਭਾਏ ਲੱਗਾ ਦੁਖ ਪਾਏ। ਸੂਹਾ ਰੰਗ ਦਿਨ ਥੋੜੇ ਹੋਵੈ, ਇਸ ਜਾਂਦੇ ਬਿਲਮ ਨ ਲਾਏ ਦਾ। ਇਹੋ ਮਨ ਭੈ ਭਾਏ ਰੰਗਾਈ, ਇਤ ਰੰਗ ਸਾਚੀ ਮਾਹੇ ਸਮਾਏ। ਪੂਰੇ ਭਾਗ ਕੋ ਇਹੋ ਰੰਗ ਪਾਏ, ਗੁਰਮਤੀ ਰੰਗ ਚੜਾਏ ਦਾ। ਮਨਮੁਖ ਬਹੁਤ ਕਰੇ ਅਭਮਾਨ, ਦਰਗਹ ਕਬਹੀ ਨਾ ਪਾਵੈ ਮਾਨ। ਦੂਜੈ ਲਾਗੇ ਜਨਮ ਗਵਾਇਆ, ਬਿਨ ਬੂਝੇ ਦੁਖ ਪਾਏ ਦਾ। ਮੇਰੇ ਪ੍ਰਭ ਅੰਦਰ ਆਪ ਲੁਕਾਇਆ, ਗੁਰ ਪ੍ਰਸਾਦੀ ਹਰ ਮਿਲੈ ਮਿਲਾਇਆ। ਸੱਚਾ ਪ੍ਰਭ ਸੱਚਾ ਵਾਪਾਰਾ, ਨਾਮ ਅਮੋਲਕ ਪਾਏ ਦਾ। ਇਸ ਕਾਇਆ ਕੀ ਕੀਮਤ ਕਨੈ ਨਾ ਪਾਈ, ਮੇਰਾ ਠਾਕੁਰ ਇਹ ਬਣਤ ਬਣਾਈ। ਗੁਰਮੁਖ ਹੋਵੈ ਸੋ ਕਾਇਆ ਸੋਧੈ, ਆਪੇ ਆਪ ਮਿਲਾਏ ਦਾ। ਕਾਇਆ ਵਿੱਚ ਤੋਟਾ ਕਾਇਆ ਵਿੱਚ ਲਾਹਾ, ਗੁਰਮੁਖ ਖੋਜੇ ਵੇ ਪ੍ਰਵਾਹਾ। ਗੁਰਮੁਖ ਵਣਜ ਸਦਾ ਸੁਖ ਪਾਏ, ਸਹਜੇ ਸਹਜ ਮਿਲਾਏ ਦਾ। ਸੱਚਾ ਮਹਿਲ ਸੱਚੇ ਭੰਡਾਰਾ, ਆਪੇ ਦੇਵੈ ਦੇਵਨਹਾਰਾ। ਗੁਰਮੁਖ ਸਾਲਾਹੇ ਸੁਖ ਦਾਤੇ, ਮਨ ਮੇਲੇ ਕੀਮਤ ਪਾਏ ਦਾ। ਕਾਇਆ ਵਿੱਚ ਵਸਤ ਕੀਮਤ ਨਹੀਂ ਪਾਈ, ਗੁਰਮੁਖ ਆਪੇ ਦੇ ਵਡਿਆਈ। ਜਿਸ ਦਾ ਹਟ ਸੋਈ ਵਥ ਜਾਣੈ, ਗੁਰਮੁਖ ਦੇ ਨ ਪਛੋਤਾਏ ਦਾ। ਹਰ ਜੀਉ ਸਭ ਮਹਿ ਰਹਿਆ ਸਮਾਈ, ਗੁਰ ਪ੍ਰਸਾਦੀ ਪਾਇਆ ਜਾਈ। ਆਪੇ ਮੇਲ ਮਿਲਾਏ ਆਪੇ, ਸਭ ਦੇ ਸਹਜ ਸਮਾਏ ਦਾ। ਆਪੇ ਸੱਚਾ ਸ਼ਬਦ ਮਿਲਾਏ, ਸਭ ਦੇ ਵਿੱਚੋਂ ਭਰਮ ਚੁਕਾਏ। ਨਾਨਕ ਨਾਮ ਮਿਲੈ ਵਡਿਆਈ, ਨਾਮੇ ਹੀ ਸੁਖ ਪਾਏ ਦਾ। ਮਾਰੂ ਮਹੱਲਾ ਤੀਜਾ। ਅਗਮ ਅਗੋਚਰ ਵੇ ਪਰਵਾਹੀ, ਆਪੇ ਮਿਹਰਵਾਨ ਅਗਮ ਅਥਾਹੀ। ਅਪੜ ਕੋਇ ਨਾ ਸਕੈ ਤਿਸਨੋ, ਗੁਰ ਸਬਦੀ ਮਿਲਾਇਆ। ਤੁਧ ਨਉ ਸੇਵਹਿ ਜੋ ਤੁਧ ਭਾਵਹਿ, ਗੁਰ ਕੈ ਸਬਦੀ ਸਚ ਸਮਾਵਹਿ। ਅਨ ਦਿਨ ਗੁਣ ਰਵਹਿ ਦਿਨ ਰਾਤੀ, ਰਸਨਾ ਹਰ ਰਸ ਪਾਇਆ। ਸ਼ਬਦ ਮਰਹਿ ਸੇ ਮਰਨ ਸਵਾਰ ਹੈ, ਹਰ ਕੇ ਗੁਣ ਹਿਰਦੈ ਉਰ ਧਾਰ ਹੈ। ਜਨਮ ਸਫਲ ਹਰ ਚਰਣੀ ਲਾਗੇ, ਦੂਜਾ ਭਉ ਚੁਕਾਇਆ। ਹਰ ਜੀਉ ਮੇਲੇ ਆਪ ਮਿਲਾਏ, ਗੁਰ ਕੈ ਸਬਦੀ ਆਪ ਗਵਾਏ। ਅਨ ਦਿਨ ਸਦਾ ਹਰ ਭਗਤੀ ਰਾਤੀ, ਇਸ ਜਗ ਮਹਿ ਲਾਹਾ ਪਾਇਆ। ਤੇਰੇ ਗੁਣ ਕਹਾ ਮੈਂ ਕਹਿਣ ਨ ਜਾਈ, ਅੰਤ ਨ ਪਾਰਾ ਕੀਮਤ ਨਹੀਂ ਪਾਈ। ਆਪੇ ਦਇਆ ਕਰੇ ਸੁਖ ਦਾਤਾ, ਗੁਣ ਮਹਿ ਗੁਣੀ ਸਮਾਇਆ। ਇਸ ਜਗ ਮਹਿ ਮੋਹ ਹੈ ਪਾਸਾਰਾ, ਮਨਮੁਖ ਅਗਿਆਨੀ ਅੰਧ ਅੰਧਾਰਾ।
ਧੰਦਾ ਧਾਵਤ ਜਨਮ ਗਵਾਇਆ, ਬਿਨ ਨਾਵੈ ਦੁਖ ਪਾਇਆ। ਕਰਮ ਹੋਵੇ ਤਾਂ ਸਤਿਗੁਰ ਪਾਈ, ਹਉਮੈ ਮੈਲ ਸ਼ਬਦ ਜਲਾਈ। ਮਨ ਨਿਰਮਲ ਗਿਆਨ ਰਤਨ ਚਾਨਣ, ਅਗਿਆਨ ਅੰਧੇਰ ਗਵਾਇਆ। ਤੇਰੇ ਨਾਮ ਅਨੇਕ ਕੀਮਤ ਨਹੀਂ ਪਾਈ, ਸਚ ਨਾਮ ਹਰ ਹਿਰਦੈ ਵਸਾਈ। ਕੀਮਤ ਕੌਣ ਕਰੇ ਪ੍ਰਭ ਤੇਰੀ, ਤੂੰ ਆਪੇ ਸਹਿਜ ਸਮਾਇਆ। ਨਾਮ ਅਮੋਲਕ ਅਗਮ ਅਪਾਰਾ, ਨਾ ਕੋਹ ਤੋਲਣ ਹਾਰਾ। ਆਪੇ ਤੋਲੇ ਤੋਲ ਤੋਲਾਏ, ਗੁਰ ਸਬਦੀ ਮੇਲ ਤੋਲਾਇਆ। ਸੇਵਕ ਸੇਵਹਿ ਕਰਹਿ ਅਰਦਾਸ, ਤੂੰ ਆਪੇ ਮੇਲ ਬਹਾਲਹਿ ਪਾਸ। ਸਭਨਾ ਜੀਆ ਕਾ ਸੁਖ ਦਾਤਾ, ਪੂਰੇ ਕਰਮ ਧਿਆਇਆ। ਜਤ ਸਤ ਸੰਜਮ ਜੇ ਸੱਚ ਕਮਾਵੈ, ਇਹੋ ਮਨ ਨਿਰਮਲ ਜੇ ਹਰ ਗੁਣ ਗਾਵੈ। ਇਸ ਬਿਖ ਮਹਿ ਅੰਮ੍ਰਿਤ ਪ੍ਰਾਪਤ ਹੋਵੈ, ਹਰ ਜੀਉ ਮੇਰੇ ਭਾਇਆ। ਜਿਸਨੂੰ ਬੁਝਾਏ ਸੋਈ ਬੂਝੈ, ਹਰ ਗੁਣ ਗਾਵੈ ਅੰਦਰ ਸੂਝੈ। ਹਉਮੈ ਮੇਰਾ ਠਾਕ ਰਹਾਈ, ਸਹਜੇ ਹੀ ਸਚ ਪਾਇਆ। ਬਿਨ ਕਰਮਾ ਹੋਰ ਫਿਰੈ ਕਨੇਰੀ, ਮਰ ਮਰ ਜੰਮੈ ਚੁਕੈ ਨਾ ਫੇਰੀ। ਬਿਖ ਕਾ ਰਾਤਾ ਬਿਖ ਕਮਾਵੈ, ਸੁਖ ਨ ਕਬਹੂ ਪਾਇਆ। ਬਹੁਤੇ ਭੇਖ ਕਰੇ ਭੇਖ ਧਾਰੀ, ਬਿਨ ਸਬਦੈ ਹਉਮੈ ਕਨੈ ਨ ਮਾਰੀ। ਜੀਵਤ ਮਰੈ ਤਾਂ ਮੁਕਤ ਪਾਏ, ਸਚੈ ਨਾਏ ਸਮਾਇਆ। ਅਗਿਆਨ ਤ੍ਰਿਸ਼ਨਾ ਇਸ ਤਨਹਿ ਜਲਾਏ, ਤਿਸ ਦੀ ਬੂਝੈ ਜੇ ਗੁਰ ਸ਼ਬਦ ਕਮਾਏ। ਤਨ ਮਨ ਸੀਤਲ ਕ੍ਰੋਧ ਨਵਾਰੇ, ਹਉਮੈ ਮਾਰ ਸਮਾਇਆ। ਸੱਚਾ ਸਾਹਿਬ ਸੱਚੀ ਵਡਿਆਈ, ਗੁਰ ਪ੍ਰਸਾਦੀ ਵਿਰਲੈ ਪਾਈ। ਨਾਨਕ ਏਕ ਕਹੈ ਬੇਨੰਤੀ, ਨਾਮੇ ਨਾਮ ਸਮਾਇਆ। ਮਾਰੂ ਮਹੱਲਾ ਤੀਜਾ। ਨਦਰੀ ਭਗਤਾਂ ਲਹੋ ਮਿਲਾਏ, ਭਗਤ ਸਲਾਹਨ ਸਦਾ ਲਿਵ ਲਾਏ। ਤਉ ਸਰਨਾਈ ਉਬਰਹਿ ਕਰਤੇ, ਆਪੇ ਮੇਲ ਮਿਲਾਇਆ। ਪੂਰੈ ਸ਼ਬਦ ਭਗਤ ਸੁਹਾਈ, ਅੰਤਰ ਸੁਖ ਤੇਰੇ ਮਨ ਭਾਈ। ਮਨ ਤਨ ਸੱਚੀ ਭਗਤੀ ਰਾਤਾ, ਸੱਚੇ ਸਿਉ ਚਿਤ ਲਾਇਆ। ਹਉਮੈ ਵਿੱਚ ਸਦ ਜਲੈ ਸਰੀਰਾ, ਕਰਮ ਹੋਵੈ ਭੇਟੇ ਗੁਰ ਪੂਰਾ। ਅੰਤਰ ਅਗਿਆਨ ਸ਼ਬਦ 부ਝਾਏ, ਸਤਿਗੁਰ ਤੇ ਸੁਖ ਪਾਇਆ। ਮਨਮੁਖ ਅੰਧਾ ਅੰਧ ਕਮਾਏ, ਬਹੁ ਸੰਕਟ ਜੋਨੀ ਪਰਮਾਏ। ਜਮ ਕਾ ਜੀਵੜਾ ਕਦੇ ਨਾ ਕਾਟੈ, ਅੰਤੇ ਬਹੁ ਦੁਖ ਪਾਇਆ। ਆਵਣ ਜਾਣਾ ਸ਼ਬਦ ਨਵਾਰੇ, ਸਚ ਨਾਮ ਰਖੈ ਉਰ ਧਾਰੇ। ਗੁਰ ਕੈ ਸ਼ਬਦ ਮਰੈ ਮਨ ਮਾਰੇ, ਹਉਮੈ ਜਾਏ ਸਮਾਇਆ। ਆਵਣ ਜਾਣੈ ਪਰਜਿਵ ਗੋਈ, ਬਿਨ ਸਤਿਗੁਰ ਥਿਰ ਕੋਇ ਨ ਹੋਈ। ਅੰਤਰ ਜੋਤ ਸ਼ਬਦ ਸੁਖ ਵਸਿਆ, ਜੋਤੀ ਜੋਤ ਮਿਲਾਇਆ। ਪੰਚ ਦੂਤ ਚਿਤ ਵਹਿ ਵਿਕਾਰਾ, ਮਾਇਆ ਮੋਹ ਕਾ ਇਹੋ ਪਸਾਰਾ। ਸਤਿਗੁਰ ਸੇਵੇ ਤਾਂ ਮੁਕਤ ਹੋਵੈ, ਪੰਚ ਦੂਤ ਵਸ ਆਇਆ। ਬਾਜ ਗੁਰੂ ਹੈ ਮੋਹ ਗੁਬਾਰਾ, ਫਿਰ ਡੁੱਬੈ ਵਾਰੋ ਵਾਰਾ।